ਨਾਵ ਭੂਲਾ ਜਗ ਫਿਰੈ ਬੇਤਾਲਿਆ। ਮੈਂ ਭੈ ਮਰੈ ਪੀ ਭਉ ਮਨ ਮਹਿ ਹੋਏ। ਨਾਨਕ ਭੈ ਵਿੱਚ ਜੀ ਮਰੈ ਸਹਿਲਾ ਆਇਆ ਸੋਏ। ਮਹੱਲਾ ਤੀਜਾ। ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇਕ ਓੰਕਾਰ ਸਤਿਗੁਰ ਪ੍ਰਸਾਦ, ਸਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋਂ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ। ਲਖਿਆ ਰਹਾਉ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ। ਜਿਨ ਕੀਤੀ ਸੋ ਪਾਰ ਪਿਆ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ। ਜਿਤ ਬੈ ਸਰਬ ਸੰਭਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ। ਕੇਤੇ ਤੇਰੇ ਬਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸੋ ਕਹੀਐ। ਕੇਤੇ ਤੇਰੇ ਗਾਵਣ ਹਾਰੇ, ਗਾਵਣ ਤੁਧਨੋ ਪਵਨ ਪਾਣੀ ਬੈ ਸੰਤਰ। ਗਾਵੈ ਰਾਜਾ ਧਰਮ ਦੁਆਰੇ, ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ। ਸੋਹਣ ਤੇਰੇ ਸਦਾ ਸਵਾਰੇ, ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ। ਦੇਵਤਿਆਂ ਦਰਨਾਲੇ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ। ਗਾਵਣ ਤੁਧਨੋ ਸਾਧ ਵਿਚਾਰੇ, ਗਾਵਣ ਤੁਧਨੋ ਜਤੀ ਸਤੀ ਸੰਤੋਖੀ। ਗਾਵਣ ਤੁਧਨੋ ਵੀਰ ਕਰਾਰੇ, ਗਾਵਣ ਤੁਧਨੋ ਪੰਡਤ ਪੜਨ ਰਖੀਸਰ। ਜੁਗ ਜੁਗ ਵੇਦਾਂ ਨਾਲੇ, ਗਾਵਣ ਤੁਧਨੋ ਮੋਹਣੀਆਂ ਮਨਮੋਹਣ। ਸੁਰਗ ਮਛ ਪਿਆਲੇ, ਗਾਵਣ ਤੁਧਨੋ ਰਤਨੋ ਪਾਏ ਤੇਰੇ। 68 ਤੀਰਥ ਨਾਲੇ, ਗਾਵਣ ਤੁਧਨੋ ਜੋਧ ਮਹਾਬਲ ਸੂਰਾ। ਗਾਵਣ ਤੁਧਨੋ ਖਾਣੀ ਚਾਰੇ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰੱਖੇ ਤੇਰੇ ਧਾਰੇ, ਸੇ ਤੁਧਨੋ ਗਾਵਣ ਜੋ ਤੁਧ ਭਾਵਣ। ਰੱਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਣ। ਸੇ ਮੈਂ ਚਿਤਨ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ, ਕਰ ਕਰ ਜਿਨਸੀ ਮਾਇਆ। ਜਿਨ ਉਪਾਈ ਕਰ ਕਰ, ਦੇਖਿਆ ਕੀਤਾ ਆਪਣਾ। ਜਿਉ ਤਿਸ ਦੀ ਵਡਿਆਈ,
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤ ਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਨ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਏ ਨਾ ਜਾਣੈ ਤੇਰਾ ਕੀਤਾ, ਕੇਵਡ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਰਹਾਉ ਸਾਚੇ ਨਾਮ ਕੀ ਤਿਲ ਵਡਿਆਈ, ਆਖਤ ਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹਿ ਨ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜਿਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰਹਿ ਤਿਕ ਮਜਾਤ, ਨਾਨਕ ਨਾਵੈ ਬਾਝ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤ ਗੁਰ ਸਤ ਪੁਰਖਾ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ, RAM ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਨ ਜਮ ਪਾਸ। ਜੋ ਸਤ ਗੁਰ ਸਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵਹਿ ਉਦਮ, ਜਾ ਆ ਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤਿਉ ਪਾਏ, ਤਾ ਕਾਰਿਜ ਕਾ ਆਗਿਆ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊੜਾ ਵੈਸੈ ਕੋਸਾ, ਤਿਸ ਪਾਛੈ ਬਚਰੇ ਸ਼ਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ 10 ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਰੰਜਣ ਹਰ ਪੁਰਖ ਨਰੰਜਣ, ਹਰਿ ਅਗਮਾ ਅਗਮ ਅਪਾਰਾ। ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਨਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਾ, ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਤੁਧ ਜੀ, ਜਨ ਨਾਨਕ ਤਨ ਕੁਰਬਾਨਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ।
ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਬ ਤਾਪੈ ਜਪੈ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਕਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵੜੇ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰਹਿ ਸੋ ਹੋਈ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ। ਤੁਧ ਆਪੇ ਸਿਰਜ ਸਭ ਗੋਈ, ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਜੋ ਸਭ ਸਹਿ ਕਾ ਜਾਣੋਈ, ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਮ ਪਾਈ ਰਹਾਉ, ਸਭ ਤੇਰੀ ਤੂੰ ਸਭਨੀ ਧਿਆਇਆ। ਜਿਸਨੂੰ ਕਿਰਪਾ ਕਰਹਿ ਤਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵੈ ਤਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਪ ਕਿਤਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀ ਅਲੇ। ਮਨ ਏਕ ਨਾ ਚੇਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪੁਰਾਵਤ ਮਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਇਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਪੁਨ ਰਸ ਕਾ ਕਾਟਾ ਸੀਸਾ, ਸ੍ਰੀ ਅਸਕੇਤ ਜਗਤ ਕੇ ਈਸਾ। ਪਹਪਨ ਬ੍ਰਿਸ਼ਟ ਗਗਨ ਤੇ ਭਈ, ਸਭਨ ਆਣ ਬਧਾਈ ਦਈ। ਧਨ ਧਨ ਲੋਗਨ ਕੇ ਰਾਜਾ, ਦੁਸ਼ਟਨ ਦਾ ਗਰੀਬ ਨਵਾਜਾ। ਅਖਲ ਭਵਨ ਕੇ ਸਿਰਜਨਹਾਰੇ, ਦਾ ਜਾਣ ਮੋਹਿ ਲਿਓ ਉਬਾਰੇ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚरणन मन रहे हमारा, अपना जान करो प्रतपारा। हमरे दुष्ट सबै तुम कावो, आपाद मोहि बचावो। सुखी बसै मोर परवारा, सेवक सिख सबै करतारा। मोर अच्छा निज कर दे करियै, सब बैरन को आज संघरियै। पूर्ण होए हमारी आसा, तौर भजन की रह प्यासा। तुम्हें छाड़ कोई अवर ना त्याऊँ, जो बर चाहूँ सो तुम ते पाऊँ। सेवक सिख हमारे तारी है, चुन चुन सत्र हमारे मारी है। आप हाथ दे मुझे बरियै, मरण काल का त्रास न वरियै। हो जो सदा हमारे पच्छा, श्रिया तुझो करी हो रच्छा। राख लियो मैं राखण हारे, साहिब संत साहिब प्यारे। दीन बंद दुष्टन के हंता, तुम हो पुरी चतुर्दश कंता।
ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ। ਜਮਨ ਕਾਲ ਜੋਗੀ ਸਭ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਮਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਮਨ ਕਾਲ ਸਭ ਜਗਤ ਬਣਾਇਓ, ਦੇਵ ਦਾਤ ਜਸ਼ਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਨੇ ਆਪ ਸਵਾਰੀ। ਸਿਵਕਣ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋਬਦ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਸਥੂਲਾ, ਸਭ ਪਰ ਕਿਰਪਾ ਦ੍ਰਿੜ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪੜ ਪੜ ਕੀ ਜਾਣੈ। ਜਬ ਬੁਧ ਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਉਪਾਰਾ। ਜਬ या कर करत हो कब हूँ, तुम मैं मिलत देह धर सब हूँ। जेते बदन सृढ़ सब धारै, आप अपनी बूझो चारै। तुम सब ही ते रहत निरालम, जानत वेद भेद अर आलम। निरंकार निर्विकार निर्लंब, आद नील नाद संभ। ताका मूढ़ चात भेदा, जाको भेव न पावत बेदा। ताको कर पाहन अनुमानत, महामूढ़ कश भेद न जानत। महादेव को कहत सदा शिव, निरंकार का चीनत न भेव। आप अपनी बुध है जेती, बरनत भिन्न भिन्न तुह तेती। तुमरा लखन जाय पसारा, किह बिद सजा प्रथम संसारा। एक रूप अनूप स्वरूपा, रंग प्यो राव कई भूपा। अंड जे रसे तजकीनी, उत बरिखान बहु रच दीनी। कहूँ फूल राजा हुए बैठा, कहूँ सिमट प्यो शंकर कैठा। सिगरी सिट दिखाए चंग भाव, आजुगा स्वरूप से अंग भाव। अब रक्षा मेरी तुम करो, सिख उबारा सिख संघरो। दुष्ट जिते उठवा तुद पाता, सकल मलेश करो रण घाता। जे अस तुझ तव सरनी परे, तिनके दुष्ट दुख तवै मरे। पुरख जमन पग परे तिहारे, तिनके तुम संकट सब टारे। जो कल को एक बार ध्याय है, ताके काल निकट न है। रक्षा होए ताहे सब काला, दुष्ट अरिष्ट टरै तत्काला। कृपा दृष्ट तन जाहे ने हर हो, ताके ताप तन कम है हर हो। रिद्ध सिद्ध कर्मो सब होई, दुष्ट शास व सके न कोई। एक बार जन तुम्हें संभारा, काल फांस ते ताहे उबारा। जिन नर नाम ते हारो कहा, दारद दुष्ट दोग ते रहा। खड़ग केत मैं सरन तिहारी, आपा दे लिहो बारी। सर्ब ठौर मोह सहाई, दुष्ट दोग ते लिहो बचाई। कृपा करी हम पर जग माता, ग्रंथ करा पूर्ण समराता। किल बिग सकल देह को हरता, दुष्ट दोखिन को शह करता। श्री अस तुझा भय दयाला, पूर्ण करा ग्रंथ तत् काला। मन बांझ बल पावै सोई, दुख नत सह ब्यावत कोई अड़िल। सुनै गुंग जो जाहे सो रस न पावई, सुनै मूढ़ चितलाए चतुरता आवई। दुख दर्द भव निकट नत नर के रहै, हो जो जाकी एक बार। चौपई को कह चौपई, संबत सतरै सहस पनिजै। अर्ध सहस पुनतीन कहजै, भाद्रव सुदेष्ट मेरा वारा। तीरस तद्रव ग्रंथ सुधारा। हित श्री चरित्रो पखियाने, त्रिया चरित्र मंत्री भूप संवादे। 405 चरित्र समापत, मस्त शुभ मस्त अफजुंग दोहरा। दा जान कर दास पर, की जय कृपा अपार। आप हाथ राख मोहे, मन क्रम बचन विचार। चौपाई, मैं ना गणेशै प्रथम मनाऊँ, किसन बिसन कब हूँ न ध्याऊँ। कान सुनै पहचान न तिन सो, लिव लागी मोरी पागे न सो। महाकाल रखवार हमारो, महालो मैं किंकर थारो। अपना जान करो रखवार, बाहि गए की लाज विचार। अपना जान मुझे प्रत परियै, चुन चुन सतर हमारे मरियै। देग तेग जग में दो चलै, राखा मोह और ना दलै। तुम मम करो सदा प्रतपारा, तुम साहिब मैं दास तिहारा। जान अपना मुझे निवाज, आप करो हमरे सब काज। तुम हो सब राजन के राजा, आपे आप गरीब नवाजा। दा जान कर कृपा करो मोहे, हार परा मैं आन द्वार तोहे। अपना जान करो प्रतपारा, तुम साहिब मैं किंकर थारा। दा जान दे हाथों बारो, हमरे सब बैरियन संघारो।
ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਤਾ ਵਿਦ ਨਾਨਾ। ਕ੍ਰਿਸ਼ਨ ਜਥਾ ਮਤ ਚਰਿਤ੍ਰ ਉਚਾਰੋ, ਚੂ ਕੋਇ ਕਬ ਲਿਓ ਸੁਧਾਰੋ। ਕਬਿਓ ਬਾਚ ਦੋਹਰਾ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹੇ। ਜੋ ਤੈ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਦੋਹਰਾ, ਹਰ ਹਰ ਜਨ ਦੋਈ ਇਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੇ। ਦੋਹਰਾ, ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਸੇਬਤੇ, ਸਭੂ ਕਹਿਤ ਸੁਨਾਏ। ਕਬ ਬਾਚ ਦੋਹਰਾ, ਠਾੜ ਭਇਓ ਮੈਂ ਜੋਰ ਕਰ, ਬਚਨ ਕਹਾਂ ਸਰਣਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਦੋਹਰਾ, ਜੇ ਜੇ ਤੁਮਰੇ ਧਿਆਨ ਕੋ, ਨਿਤ ਉਠ ਧਿਆਹੈ ਸੰਤ। ਅੰਤ ਲਹਿੰਗੇ ਮੁਕਤ ਫਲ, ਪਾਵਹਿੰਗੇ ਭਗਵੰਤ। ਦੋਹਰਾ, ਕਾਲ ਪੁਰਖ ਕੀ ਦੇਹ ਮੋਹ, ਕੋਟਿਕ ਬਿਸ਼ਨ ਮਹੇਸ਼। ਕੋਟ ਇੰਦਰ ਬ੍ਰਹਮਾ ਕਿਤੇ, ਰਵ ਸਸ ਕਰੋਰ ਜਲੇਸ। ਦੋਹਰਾ, ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਗਤ ਨੇਤ। ਸੁਰਗ ਬਾਸ ਰਗਬਰ ਕਰਾ, ਸਗਰੀ ਪੁਰੀ ਸਮੇਤ। ਚਉਪਈ, ਜੋ ਇਹ ਕਥਾ ਸੁਨੈ ਅਰ ਗਾਵੈ, ਦੁਖ ਪਾਪ ਤੈ ਨਿਕਟ ਨ ਆਵੈ। ਬਿਸ਼ਨ ਭਗਤ ਕੀਏ ਫਲ ਹੋਈ, ਆਦ ਬਿਆਦ ਸਵੈ ਸਕੈ ਨ ਕੋਈ। ਸੰਮਤ 17 ਸਹਿਜ ਪਜਾਵਣ, ਹਾੜਵਦੀ ਪ੍ਰਥਮ ਸੁਖਦਾਵਣ। ਤਵੈ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੋ ਲਿਹੋ ਸੁਧਾਰਾ। ਦੋਹਰਾ, ਨੇਤਰ ਤੁੰਗ ਕੇ ਚਰਨ ਤਾਰ, ਸਤਦਰਵ ਤੀਰਤ ਰੰਗ। ਸ਼੍ਰੀ ਭਗਵਤ ਪੂਰਨ ਕੀਓ, ਰਗਬਰ ਕਥਾ ਪ੍ਰਸੰਗ। ਸਾਧ ਅਸਾਧ ਜਾਨੋ ਨਹੀਂ, ਬਾਦ ਸੁਬਾਦ ਵਿਵਾਦ। ਗ੍ਰੰਥ ਸਕਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ। ਸਵਈਆ, ਪਾਏ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਣ ਕੁਰਾਨ, ਅਨੇਕ ਕਹਿ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਬੈ, ਬਹੁ ਭੇਦ ਕਹਿ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਦੋਹਰਾ, ਸਗਲ ਦੁਆਰ ਕਉ ਛਾੜ ਕੈ, ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾੜ ਕੈ, ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਇਹੋ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ। ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਬਿਟਹੁ। ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹਿ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਸ ਆਧਾਰੋ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰੱਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਾਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ। ਉਥੈ ਤੇਰੀ ਰਖ, ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ, ਨਾਏ ਤੇਰੇ ਛੱਡ ਜਾਹੇ। ਭਉਜਲ ਬਿਖਮਸ ਗਾਹੋ, ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਵਿੰਦ ਗਾਹੇ। ਸਭ ਸੈਨੋ ਕਿਰਪਾਲ, ਸੰਭਾਲੇ ਸਾਹੇ ਸਾਹੇ। ਬਿਰਥਾ ਕੋਏ ਨਾ ਜਾਏ, ਜੇ ਆਵੈ ਤੁਧ ਆਹੇ। ਸਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਥ ਦੇ। ਜਗ ਮੈਂ ਉਤਮ ਕਾਢੀਐ, ਵਿਰਲੇ ਕੇਈ ਕੇ। ਮਹੱਲਾ ਪੰਜਵਾ। ਰੱਖੇ ਰੱਖਣ ਹਾਰ, ਆਪ ਉਬਾਰਿਆਨ। ਗੁਰ ਕੀ ਪੈਰੀ ਪਾਏ, ਕਾਜ ਸਵਾਰਿਆਨ। ਹੋਆ ਆਪ ਦਇਆਲ, ਮਨੋ ਨਾ ਵਿਸਾਰਿਆਨ। ਸਾਧ ਜਨਾ ਕੈ ਸੰਗ, ਭਵਜਲ ਤਾਰਿਆਨ। ਸਾਖਤ ਨਿੰਦਕ ਦੁਸ਼ਟ, ਖਿਨ ਮਾਹੇ ਬਿਦਾਰਿਆਨ। ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ।
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੰਨਾ ਆਇਆ ਵਾਹਿਗੁਰੂ। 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 ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ। ਤੂੰ ठाकुर ऊच भगवाना। ठाकुर गाये आत्म रंग, ठाकुर गाये आत्म
ठाकुर गाये आत्म रंग। ठाकुर गाये आत्म रंग। ठाकुर गाये आत्म रंग। शरणी पावन नाम ध्यावन। शरणी पावन नाम ध्यावन। सहज समावन संग। ठाकुर गाये आत्म रंग। ठाकुर गाये आत्म रंग। जाको हर रंग लागो इस जुग में। जाको हर रंग लागो इस जुग में। सो कहियत में सूरा। सो कहियत में सूरा। आत्म जिणे सगल बसता कहे। आत्म जिणे सगल बसता कहे। जाका सतगुर पूरा। जाका सतगुर पूरा। ठाकुर गाये आत्म रंग। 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 ठाकुर गाये ठाकुर गाये गाये आत्म रंग। गाये गाये आत्म रंग। आत्म रंग आत्म रंग। ठाकुर गाये आत्म रंग। ठाकुर गाये आत्म रंग। जन के चरण बसे मेरा हीर। जन के चरण जन के चरण जन के चरण
चरण बसै मेरे ही रे मेरे ही रे जन के चरण बसै मेरे ही रे जन के चरण बसै मेरे ही रे जन के चरण बसै मेरे ही जन के चरण बसै मेरे ही रे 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 जन के चरण बसै चरण बसै मेरा ही रे जन के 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 चरण बसै जन के चरण बसै मेरे ही रे जन के चरण बसै मेरे जन के चरण बसै मेरे ही रे जन के चरण संग पुनीता देही संग पुनीता देही जन की दूर ते हो कृपा निध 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 जन की दूर ते हो निध जन की दूर देहो कृपा निध जन की दूर देहो कृपा निध जन की दूर देहो कृपा निध नानक के सुख नानक के सुख नानक के सुख नानक कै सुख ठाकुर गाये आत्म रंग ठाकुर गाये आत्म रंग ठाकुर गाये आत्म रंग ठाकुर गाये आत्म रंग ठाकुर गाये ठाकुर गाये ठाकुर गाये आत्म रंग
ਕਿਰਪਾ ਕਰੋ, ਕਿਰਪਾ ਕਰੋ। दीन के दाते कृपा करो, दीन के दाते कृपा करो। कृपा करो, कृपा करो, कृपा करो, कृपा करो। दीन के दाते कृपा करो, दीन के दाते कृपा करो। मेरा गुण अवगण विचारो कोई, मेरा गुण अवगण विचारो कोई। कृपा करो, कृपा करो, कृपा करो, कृपा करो, कृपा करो, कृपा करो, कृपा करो। दीन के दाते कृपा करो, कृपा करो। माटी का क्या थोपे स्वामी, माटी का क्या थोपे स्वामी। मानस की गत एही, मानस की गत एही, मानस की गत एही, मानस की गत एही, मानस की गत एही। कृपा करो, कृपा करो, कृपा करो। दीन के दाते कृपा करो, दीन के दाते कृपा करो। कृपा करो, कृपा करो, कृपा करो। दीन के दाते कृपा करो, दीन के दाते कृपा करो। मेरे मन सतगुर सेव सुख होई, मेरे मन सतगुर सेव सुख होई। जो इच्छो सोई फल पावो, जो इच्छो सोई फल पावो। फिर दुख न व्यापे कोई, फिर दुख न व्यापे कोई, फिर दुख न व्यापे कोई, फिर दुख न व्यापे कोई।
ਜਾਪੈ ਕੋਈ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਗੁਣ ਅਵਗਣ ਨਾ ਵਿਚਾਰੋ ਕੋਈ, ਗੁਣ ਅਵਗਣ ਨਾ ਵਿਚਾਰੋ ਕੋਈ। ਕਿਰਪਾ ਕਰੋ, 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 ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਕਾਚੇ ਭਾਂਡੇ ਸਾਜ ਨਿਵਾਜੇ, ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ, ਅੰਤਰ ਜੋਤ ਸਮਾਈ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਤੁਧ ਕਰਤੇ, ਜੈਸਾ ਲਿਖਤ ਲਿਖਿਆ ਤੁਧ ਕਰਤੇ। ਹਮ ਤੈਸੀ ਕਿਰਤ ਕਮਾਈ, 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 ਹਮ ਤੈਸੀ ਕਿਰਤ ਕਮਾਈ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਮਨ ਤਨ ਥਾਪ ਕੀਆ ਸਭ ਆਪਣਾ, ਮਨ ਤਨ ਥਾਪ ਕੀਆ ਸਭ ਆਪਣਾ। ਇਹੋ ਆਵਣ ਜਾਣਾ, ਇਹੋ ਆਵਣ ਜਾਣਾ, ਇਹੋ ਆਵਣ ਜਾਣਾ, ਇਹੋ ਆਵਣ ਜਾਣਾ,
ਜਾਣਾ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਗੁਣ ਅਵਗਣ ਨਾ ਵਿਚਾਰੋ ਕੋਈ, ਗੁਣ ਅਵਗਣ ਨਾ ਵਿਚਾਰੋ ਕੋਈ। ਕਿਰਪਾ ਕਰੋ, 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 ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਜਿਨ ਕੀਆ ਸੋਈ ਪ੍ਰਭ ਜਾਣੈ, ਜਿਨ ਕੀਆ ਸੋਈ ਪ੍ਰਭ ਜਾਣੈ। ਹਰ ਕਾ ਮਹਿਲ ਅਪਾਰਾ, ਹਰ ਕਾ ਮਹਿਲ ਅਪਾਰਾ, ਹਰ ਕਾ ਮਹਿਲ ਅਪਾਰਾ, ਹਰ ਕਾ ਮਹਿਲ ਅਪਾਰਾ। ਭਗਤ ਕਰੀ ਹਰ ਕੇ ਗੁਣ ਗਾਵਾ, ਭਗਤ ਕਰੀ ਹਰ ਕੇ ਗੁਣ ਗਾਵਾ। ਨਾਨਕ ਦਾਸ ਤੁਮਾਰਾ, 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 ਨਾਨਕ ਦਾਸ ਤੁਮਾਰਾ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ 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 ਕਿਰਪਾ ਕਰੋ। ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਫਤਿਹ। ਜੀ ਕੀ ਫਤਿਹ। ਆਪ ਸੰਗਤ ਨੂੰ ਸਤਿਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾ ਰਹੇ ਸਨ ਭਾਈ ਸਾਹਿਬ ਭਾਈ ਸ੍ਰੀ ਪਾਲ ਸਿੰਘ ਜੀ, ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਆਓ ਹੁਣ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਪੰਥ ਦੇ ਨਾਮਵਰ ਵਿਦਵਾਨ ਕੀਰਤਨੀਏ, ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ 7 ਵਜੇ ਤੱਕ ਆਪ ਸੰਗਤ ਨੂੰ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾਉਣਗੇ। ਸੋ 7 ਵਜੇ ਤੱਕ ਭਾਈ ਸਾਹਿਬ ਜੀ ਦੇ ਪਾਸੋਂ ਕੀਰਤਨ ਸਰਵਣ ਕਰੀਏ ਜੀ। ਜੋ 5 ਤਰੀਕ ਨੂੰ ਸਪੋਰਟਸ ਡੇ ਹੈ, ਉਸ ਦੇ ਸਬੰਧ ਦੇ ਵਿੱਚ ਬੇਨਤੀ ਹੈ ਕਿ ਸਵੇਰੇ 9 ਤੋਂ 10 ਹਾਕੀ ਦੇ ਮੈਚ ਹੋਣਗੇ, ਬੱਚਿਆਂ ਦੇ 2 ਸ਼ੋਅ ਮੈਚ ਹੋਣਗੇ ਹਾਕੀ ਦੇ। ਉਸ ਤੋਂ ਉਪਰੰਤ ਜੋ ਵੱਖ-ਵੱਖ ਖੇਡਾਂ ਹਨ ਉਹ ਹੋਣਗੀਆਂ। 5 ਤਰੀਕ ਨੂੰ 10 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਗੁਰੂ ਘਰ ਵਿਖੇ ਤਿਆਰ ਹੋਵੇਗਾ। ਅੰਮ੍ਰਿਤ ਭਲਾਖੀ ਕਿਰਪਾ ਕਰਕੇ 10 ਵਜੇ ਦੇ ਸਮੇਂ ਅਨੁਸਾਰ 5 ਤਰੀਕ ਸ਼ਨੀਚਰਵਾਰ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਜੋ ਵੱਖ-ਵੱਖ ਸੇਵਾਵਾਂ ਹਨ ਉਹਨਾਂ ਵਾਸਤੇ, ਪਾਰਕਿੰਗ ਵਾਸਤੇ, ਕੜਾਹ ਪ੍ਰਸ਼ਾਦ ਵਰਤਾਉਣ ਵਾਸਤੇ, ਗੁਰੂ ਕੇ ਲੰਗਰ ਦੀਆਂ ਸੇਵਾਵਾਂ ਵਾਸਤੇ
ਡੈਕੋਰੇਸ਼ਨ ਵਾਸਤੇ ਕੁਝ ਵਲੰਟੀਅਰਸ ਦੀ ਲੋੜ ਹੈ, ਸੋ ਕਿਰਪਾ ਕਰਕੇ ਵਲੰਟੀਅਰਸ ਨੇ ਆਪਣੇ ਨਾਮ ਨੋਟ ਕਰਵਾਉਣ ਦੀ ਕਿਰਪਾਲਤਾ ਕਰਨੀ ਜੀ। ਆਓ 7 ਵਜੇ ਤੱਕ ਭਾਈ ਸਾਹਿਬ ਜੀ ਦੇ ਪਾਸੋਂ ਕੀਰਤਨ ਸਰਵਣ ਕਰੀਏ। ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਉਹ ਹਾਜ਼ਰੀ ਭਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਕੇ ਲੰਗਰਾਂ ਦੀ ਸੇਵਾ ਹੋਲੇ ਮਹੱਲੇ ਨੂੰ ਸਮਰਪਿਤ ਭਾਈ ਗੁਰਦਿਆਲ ਸਿੰਘ ਜੀ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਔਰ ਭਾਈ ਅਸ਼ਵਨਜੀਤ ਸਿੰਘ ਬੀਬੀ ਮਨਪ੍ਰੀਤ ਕੌਰ ਜੀ ਉਹਨਾਂ ਨੂੰ ਸਪੁੱਤਰ ਦੀ ਦਾਤ ਪ੍ਰਾਪਤੀ ਵਾਸਤੇ ਜਾਚਨਾ ਕਰਦਿਆਂ ਇਹ ਸੇਵਾਵਾਂ ਕੀਤੀਆਂ ਗਈਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨੇ ਵਾਜ ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਤੇ ਕਰ ਹੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਐ ਮੇਰੇ ਮਨ ਮੇਰੇ ਮਨ ਮੇਰੇ ਮਨ
ਮੇਰੇ ਮਨ ਮੁਖ ਹਰ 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 ਬੋਲੀਏ ਮੁਖ ਹਰ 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 ਬੋਲੀਏ ਗੁਰਮੁਖ ਰੰਗ ਚਲੂ ਲੈ ਰਾਤੀ ਗੁਰਮੁਖ ਰੰਗ ਚਲੂ ਲੈ ਰਾਤੀ ਹਰ ਪ੍ਰੇਮ ਭੀਨੀ ਚੋਲੀਏ ਹਰ ਪ੍ਰੇਮ ਭੀਨੀ ਚੋਲੀਏ ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਏ ਮੁਖ ਹਰ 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 ਬੋਲੀਏ ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਏ ਮੁਖ ਹਰ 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 ਬੋਲੀਏ ਹਉ ਫਿਰੋ ਦੀਵਾਨੀ ਆਵਲ ਬਾਵਲ ਹਉ ਫਿਰੋ ਦੀਵਾਨੀ ਆਵਲ ਬਾਵਲ ਤਿਸ ਕਾਰਣ ਹਰ ਢੋਲੀਐ ਤਿਸ ਕਾਰਣ ਹਰ ਢੋਲੀਐ ਹਉ ਫਿਰੋ ਦੀਵਾਨੀ ਆਵਲ ਬਾਵਲ ਤਿਸ ਕਾਰਣ ਹਰ ਢੋਲੀਐ ਤਿਸ ਕਾਰਣ ਹਰ ਢੋਲੀਐ ਕੋਈ ਮਿਲੇ ਮੇਰਾ ਪ੍ਰੀਤਮ ਪਿਆਰਾ ਕੋਈ ਮਿਲੇ ਮੇਰਾ ਪ੍ਰੀਤਮ ਪਿਆਰਾ ਹਮ ਤਿਸ ਕੀ ਗੁਲ ਗੋਲੀਐ हम तिसकी गुल गोली है मेरे मन मेरे मन मेरे मन मेरे मन मुख हर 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 बोली है मुख हर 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 बोली है मेरे मन ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਏ ਮੁਖ ਹਰ ਹਰ ਹਰ
ਸਤਿਗੁਰ ਪੁਰਖ ਮਨਾਵੋ ਆਪਣਾ। ਸਤਿਗੁਰ ਪੁਰਖ ਮਨਾਵੋ ਆਪਣਾ। ਹਰ ਅੰਮ੍ਰਿਤ ਪੀ ਝੋਲੀਐ। ਹਰ ਅੰਮ੍ਰਿਤ ਪੀ ਝੋਲੀਐ। ਗੁਰ ਪ੍ਰਸਾਦ ਜਨ ਨਾਨਕ ਪਾਇਆ। ਗੁਰ ਪ੍ਰਸਾਦ ਜਨ ਨਾਨਕ ਪਾਇਆ। ਹਰ ਲਾਗਾ ਦੇਹ ਟੋਲੀਐ। ਹਰ ਲਾਗਾ ਦੇਹ ਟੋਲੀਐ। ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਐ। ਮੁਖ ਹਰ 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 ਬੋਲੀਐ। ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਐ। ਮੁਖ ਹਰ ਹਰ ਬੋਲੀਐ। ਗੁਰਮੁਖ ਰੰਗ ਚਲੂ ਲੈ ਰਾਤੀ। ਗੁਰਮੁਖ ਰੰਗ ਚਲੂ ਲੈ ਰਾਤੀ। ਹਰ ਪ੍ਰੇਮ ਭੀਨੀ ਝੋਲੀਐ। ਹਰ ਪ੍ਰੇਮ ਭੀਨੀ ਝੋਲੀਐ। ਮੇਰੇ ਮਨ ਮੇਰੇ ਮਨ ਮੇਰੇ ਮਨ ਮੁਖ ਹਰ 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 ਬੋਲੀਐ। ਮੁਖ ਹਰ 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 ਬੋਲੀਐ। ਮੁਖ ਹਰ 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 ਮੁਖ ਹਰ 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 ਮੁਖ ਹਰ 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 ਬੋਲੀਐ। ਪਾਤਸ਼ਾਹ ਪਾਤਸ਼ਾਹ ਅਡੋਲਾ। ਪਾਤਸ਼ਾਹ ਪਾਤਸ਼ਾਹ ਅਡੋਲਾ। ਪਾਤਸ਼ਾਹ ਪਾਤਸ਼ਾਹ ਅਡੋਲਾ। ਪਾਤਸ਼ਾਹ ਪਾਤਸ਼ਾਹ ਅਡੋਲਾ। ਦੀਨ ਦੁਨੀ ਦਾ ਪਾਤਸ਼ਾਹ। ਪਾਤਸ਼ਾਹ ਪਾਤਸ਼ਾਹ ਅਡੋਲਾ।
ਪਾਤਸ਼ਾਹ ਅਡੋਲਾ ਪਾਤਸ਼ਾਹ ਅਡੋਲਾ ਪਾਤਸ਼ਾਹ ਅਡੋਲਾ ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਅਡੋਲਾ ਪਾਤਸ਼ਾਹ ਦਸਤਗੀਰ ਹੋਏ ਪੰਜ ਪੀਰ ਹਰ ਗੁਰ ਹਰ ਗੋਬਿੰਦ ਅਤੋਲਾ ਦਸਤਗੀਰ ਹੋਏ ਪੰਜ ਪੀਰ ਹਰ ਗੁਰ ਹਰ ਗੋਬਿੰਦ ਅਤੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪੰਜ ਪਿਆਲੇ ਅਜਰ ਜਰ ਹੋਏ ਮਸਤਾਨ ਸੁਜਾਨ ਵਿਚੋਲਾ ਪੰਜ ਪਿਆਲੇ ਅਜਰ ਜਰ ਹੋਏ ਮਸਤਾਨ ਸੁਜਾਨ ਵਿਚੋਲਾ ਛੇ ਦਰਸ਼ਨ ਛੇ ਪੀੜੀਆਂ ਇੱਕ ਦਰਸ਼ਨ ਅੰਦਰ ਗੋਲਾ ਛੇ ਦਰਸ਼ਨ ਛੇ ਪੀੜੀਆਂ ਇੱਕ ਦਰਸ਼ਨ ਅੰਦਰ ਗੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ
ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਜਤੀ ਸਤੀ ਸੰਤੋਖੀਆ ਸਿਧਨਾਥ ਅਵਤਾਰ ਬਿਰੋਲਾ ਜਤੀ ਸਤੀ ਸੰਤੋਖੀਆ ਸਿਧਨਾਥ ਅਵਤਾਰ ਬਿਰੋਲਾ ਗਿਆਰਾਂ ਰੁਦਰ ਸਮੁੰਦਰ ਵਿੱਚ ਮਰ ਜੀਵੇ ਤਿਸ ਰਤਨ ਅਮੋਲਾ ਗਿਆਰਾਂ ਰੁਦਰ ਸਮੁੰਦਰ ਵਿੱਚ ਮਰ ਜੀਵੇ ਤਿਸ ਰਤਨ ਅਮੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਦੀਨ ਦੁਨੀਆ ਪਾਤਸ਼ਾਹ ਦੀਨ ਦੁਨੀਆ ਪਾਤਸ਼ਾਹ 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 ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ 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 ਡੋਲਾ ਬਾਰਾਂ ਸੋਲਾਂ ਮੇਲ ਕਰ ਵੀ ਕੀ ਚੜਾਓ ਹਿੰਡੋਲਾ ਬਾਰਾਂ ਸੋਲਾਂ ਮੇਲ ਕਰ ਵੀ ਕੀ ਚੜਾਓ ਹਿੰਡੋਲਾ ਅੰਤਰਜਾਮੀ ਬਾਲਾ ਭੋਲਾ ਅੰਤਰਜਾਮੀ ਬਾਲਾ ਭੋਲਾ ਅੰਤਰਜਾਮੀ ਬਾਲਾ ਭੋਲਾ ਅੰਤਰਜਾਮੀ ਬਾਲਾ ਭੋਲਾ ਪਾਤਸ਼ਾਹ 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 ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਪਾਤਸ਼ਾਹ ਪਾਤਸ਼ਾਹ ਡੋਲਾ ਦੀਨ ਦੁਨੀਆ ਪਾਤਸ਼ਾਹ
ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ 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 ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪਾਤਸ਼ਾਹ ਪਾਤਸ਼ਾਹ ਅਡੋਲਾ ਪ੍ਰੀਤ ਬਿਨਾ ਪ੍ਰੀਤ ਬਿਨਾ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਪ੍ਰੀਤ ਬਿਨਾ ਪ੍ਰੀਤ ਬਿਨਾ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਪ੍ਰੀਤ ਬਿਨਾ ਪ੍ਰੀਤ ਬਿਨਾ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਪ੍ਰੀਤ ਬਿਨਾ ਕੈਸੇ ਬਧੈ ਸਨੇਹ ਜਬ ਲਗ ਰਸ तब लग नहीं ले हो जब लग रस तब लग नहीं ले हो प्रीत बिना कैसे बधै स्नेह प्रीत बिना कैसे बधै स्नेह प्रीत बिना प्रीत बिना प्रीत बिना कैसे बधै स्नेह प्रीत बिना कैसे बधै स्नेह बिन सत सती होए कैसे नार पंडित देखो हृदय विचार बिन सत सती होए कैसे नार पंडित देखो हृदय विचार जब लग रस तब लग नहीं ले हो जब लग रस तब लग नहीं ले हो प्रीत बिना कैसे बधै स्नेह प्रीत बिना कैसे बधै स्नेह प्रीत बिना
शाहन सत करे जी अपने सो रमैये को मिले न सुपने शाहन सत करे जी अपने जी अपने शाहन सत करे जी अपने सो रमैये को मिले न सुपने जब लग रस तब लग नहीं ने हो जब लग रस तब लग नहीं ने हो प्रीत बिना कैसे बदे सुनिए प्रीत बिना कैसे बदे सुनिए प्रीत बिना प्रीत बिना प्रीत बिना कैसे बदे सुनिए प्रीत बिना कैसे बदे सने हो तन मन धन ग्रह सौंप शरीर सोई सुहागन कहे कबीर तन मन धन ग्रह सौंप शरीर सोई सुहागन कहे कबीर जब लग रस तब लग नहीं रे हो जब लग रस तब लग नहीं रे हो प्रीत बिना कैसे बदे सुनिए प्रीत बिना कैसे बदे सुने हो प्रीत बिना प्रीत बिना कैसे बदे सुने प्रीत बिना कैसे बदे सुने हो जब लग रस तब लग नहीं रे हो जब लग रस तब लग नहीं रे हो प्रीत बिना कैसे बदे प्रीत बिना कैसे बदे सने प्रीत बिना प्रीत बिना कैसे बदे सने प्रीत बिना कैसे प्रीत बिना कैसे प्रीत बिना कैसे बदे सने हो
ਕੀਰਤਨ ਦੁਆਰਾ ਸਮੇਂ ਅਨੁਸਾਰ ਸਮਾਪਤੀ ਹੈ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਬਹੁਤ ਬਹੁਤ ਧੰਨਵਾਦ ਹੈ ਪ੍ਰਬੰਧਕ ਸੱਜਣਾ ਦਾ। ਔਰ ਅਗਲਾ ਪ੍ਰੋਗਰਾਮ ਬੜਾ ਸੁਹਾਵਣਾ ਆ ਰਿਹਾ ਹੈ, ਬੜੇ ਪਿਆਰ ਨਾਲ ਸ਼ਰਵਣ ਕਰੋ ਜੀ। ਦਾਸਰਿਆਂ ਨੂੰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਗੁਰੂ ਦਰਬਾਰ ਅੰਦਰ ਜੁੜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, 14ਵੇਂ ਸਾਲਾਨਾ ਨਗਰ ਕੀਰਤਨ ਜੋ ਕਲਗੀਆਂ ਵਾਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਜਾਹੋ ਜਲਾਲ ਦਾ ਪ੍ਰਤੀਕ, ਇਹ ਪੁਰਬ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਇਆ। ਹੋਲਾ ਮਹੱਲਾ ਆਪ ਸੰਗਤ ਨੂੰ ਕੀਰਤਨ ਸਰਵਣ ਕਰਵਾ ਰਹੇ ਸਨ ਸਿੱਖ ਪੰਥ ਦੇ ਵਿਦਵਾਨ ਕੀਰਤਨੀਏ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਆਓ ਹੁਣ ਪੰਥ ਦੇ ਸ਼੍ਰੋਮਣੀ ਕੀਰਤਨੀਏ ਪਦਮ ਸ਼੍ਰੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹ 8 ਵਜੇ ਤੱਕ ਸਤਿਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਆਪ ਸੰਗਤ ਨੂੰ ਸਰਵਣ ਕਰਵਾਉਣਗੇ ਜੀ। ਕੱਲ ਦੇ ਦੀਵਾਨ ਦੇ ਵਿੱਚ ਵੀ ਜੋ ਸਮਾਂ ਸੂਚੀ ਹੈ 4:30 ਤੋਂ 5:30 ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਹੋਣਗੇ। 5:30 ਤੋਂ 4:30 ਤੋਂ 5:30 ਸਿਮਰਨ ਹੋਵੇਗਾ। 5:30 ਤੋਂ 6 ਸ੍ਰੀ ਰਹਿਰਾਸ ਸਾਹਿਬ ਜੀ ਦਾ ਨਿਤਨੇਮ ਹੋਵੇਗਾ। 6 ਵਜੇ ਤੋਂ 6:15 ਵਜੇ ਤੱਕ ਭਾਈ ਸ੍ਰੀ ਪਾਲ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ। 6:15 ਵਜੇ ਤੋਂ ਲੈ ਕੇ 7 ਵਜੇ ਤੱਕ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ। 7 ਵਜੇ ਤੋਂ 8 ਵਜੇ ਤੱਕ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ। ਔਰ 8 ਵਜੇ ਤੋਂ 9 ਵਜੇ ਤੱਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਹ ਗੁਰਮਤਿ ਵਿਚਾਰਾਂ ਰਾਹੀਂ ਆਪ ਸੰਗਤ ਦੇ ਨਾਲ ਸਾਂਝ ਪਾਉਣਗੇ ਜੀ। ਸੋ ਦੋਨੇ ਹੀ ਪਾਸੇ ਜਗ੍ਹਾ ਬਣਾਉਣ ਦੀ ਥੋੜੀ ਬੇਨਤੀ ਹੈ ਕਿ ਕੰਧ ਵਾਲੇ ਪਾਸੇ ਨੂੰ, ਇੱਧਰਲੇ ਪਾਸੇ ਵੀ, ਬੀਬੀਆਂ ਵਾਲੇ ਪਾਸੇ ਵੀ, ਕੰਧ ਵਾਲੇ ਪਾਸੇ ਨੂੰ ਥੋੜਾ ਮੂਵ ਹੋ ਜਾਓ ਤਾਂ ਕਿ ਸੰਗਤ ਨੂੰ ਹੋਰ ਜਗ੍ਹਾ ਮਿਲ ਸਕੇ। ਇੱਧਰਲੇ ਪਾਸੇ ਵੀ, ਸਿੰਘਾਂ ਵਾਲੇ ਪਾਸੇ ਵੀ ਬੇਨਤੀ ਹੈ ਕਿ ਥੋੜਾ ਕੰਧ ਵਾਲੇ ਪਾਸੇ ਨੂੰ ਜਗ੍ਹਾ ਅਜੇ ਹੈਗੀ ਆ। ਸੋ ਕਿਰਪਾ ਕਰਕੇ ਤਾਂ ਕਿ ਹੋਰ ਸੰਗਤ ਬਹਿ ਕੇ ਕੀਰਤਨ ਦਾ ਆਨੰਦ ਮਾਣ ਸਕੇ, ਉਹਨਾਂ ਵਾਸਤੇ ਜਗ੍ਹਾ ਹੋਰ ਕ੍ਰੀਏਟ ਕਰ ਦਿਓ ਜੀ। ਜੋ ਅੱਜ ਦੇ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਕੇ ਲੰਗਰਾਂ ਦੀ ਸੇਵਾ ਭਾਈ ਗੁਰਦਿਆਲ ਸਿੰਘ ਜੀ ਸਮੂਹ ਪਰਿਵਾਰ ਵੱਲੋਂ ਕੀਤੀ ਗਈ ਹੈ। ਜੋ ਗੁਰੂ ਕੇ ਲੰਗਰਾਂ ਦੀਆਂ ਸਟਾਲਾਂ ਦੀਆਂ ਸੇਵਾਵਾਂ ਵੱਖ-ਵੱਖ ਪਰਿਵਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਹਨ। ਸ਼ਨੀਚਰਵਾਰ 8 ਪਰਿਵਾਰਾਂ ਦੇ ਵੱਲੋਂ ਵੱਖਰੇ ਲੰਗਰ ਸਟਾਲਾਂ ਦੀ ਸੇਵਾ ਹੈ। ਐਤਵਾਰ ਨੂੰ 32-33 ਪਰਿਵਾਰਾਂ ਦੇ ਵੱਲੋਂ ਵੱਖਰੇ ਲੰਗਰ ਸਟਾਲਾਂ ਦੀ ਸੇਵਾ ਹੈ। ਜੋੜਾ ਘਰ ਦੀ ਸੇਵਾ ਹੈ, ਰੈਸਟ ਰੂਮਸ ਦੀ ਸੇਵਾ ਹੈ, ਡੈਕੋਰੇਸ਼ਨ ਦੀ ਸੇਵਾ ਹੈ, ਹੈਲੀਕਾਪਟਰ ਦੀ ਸੇਵਾ ਹੈ। ਸਾਰਿਆਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਸਤਿਗੁਰੂ ਜੀ ਨਾਮ ਜਾਣਦੇ ਹਨ, ਸਤਿਗੁਰੂ ਜੀ ਥਾਏ ਪਾਉਣ। ਸੋ ਆਓ ਜੈਕਾਰੇ ਦੇ ਨਾਲ ਕੀਰਤਨ ਦੀ ਰਮਤਾ ਹੈ ਜੀ। ਭਾਈ ਸਾਹਿਬ ਜੀ ਦੇ ਪਾਸੋਂ 8 ਵਜੇ ਤੱਕ ਕੀਰਤਨ ਸਰਵਣ ਕਰੀਏ। ਉਪਰੰਤ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਹ ਆਪ ਸੰਗਤ ਨਾਲ ਸਾਂਝ ਪਾਉਣਗੇ ਗੁਰਮਤਿ ਵਿਚਾਰਾਂ ਦੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਏਕ ਨ ਪਰਿਆ ਗੁਣ ਕਰ ਤੋਵਾ ਏਕ ਨ ਪਰਿਆ ਗੁਣ ਕਰ ਤੋਵਾ ਮੇਰਾ ਸੋ ਜਾਗੈ ਅਨਿਸ ਪਰ ਸੋਵਾ ਮੇਰਾ ਸੋ ਜਾਗੈ ਅਨਿਸ ਪਰ ਸੋਆ ਕਿਉਂ ਕੰਠ ਪਿਆਰੀ ਹੋਆ ਕਿਉਂ ਕੰਠ ਪਿਆਰੀ ਹੋਆ ਸੋ ਜਾਗੈ
ਨਿਸ ਪਾਰ ਸੋਆ ਸੋ ਜਾਗੈ ਹਉ ਨਿਸ ਪਾਰ ਸੋਆ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਆਸ ਪਿਆਸੀ ਸੇਜੇ ਆਵਾਂ ਆਸ ਪਿਆਸੀ ਸੇਜੇ ਆਵਾਂ ਆਗੇ ਸ਼ਪਾਵਾਂ ਕੇ ਨਾ ਪਾਵਾਂ ਆਗੇ ਸ਼ਪਾਵਾਂ ਕੇ ਨਾ ਪਾਵਾਂ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਹਰ ਦਰਸ਼ਨ ਬਿਨ ਪ੍ਰੇਮ ਨ ਚਾਖਿਆ ਮੇਰੀ ਤ੍ਰਿਸ਼ਨਾ ਬੁਝਾਈ ਪ੍ਰੇਮ ਨ ਚਾਖਿਆ ਮੇਰੀ ਤ੍ਰਿਸ਼ਨਾ ਬੁਝਾਈ ਗਿਆ ਸੋ ਜੋਬਨ ਤਨ ਪਛਤਾਨੀ ਗਿਆ ਸੋ ਜੋਬਨ ਤਨ ਪਛਤਾਨੀ ਅਜੈ ਸੋ ਜਾਗ ਆਸ ਪਿਆਸੀ ਅਜੈ ਸੋ ਜਾਗ ਆਸ ਪਿਆਸੀ ਪਹਿਲੇ ਉਦਾਸੀ ਰਹੋ ਨਿਰਾਸੀ ਪਹਿਲੇ ਉਦਾਸੀ ਰਹੋ ਨਿਰਾਸੀ ਉਹ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ ਹਰ ਦਰ
सेज रवै पतार, तो कामन सेज रवै पतार, तो नानक कंत मन पावै, तो नानक कंत मन पावै, छोड़ बढ़ाई अपने खसम समावै, छोड़ बढ़ाई अपने खसम समावै, क्या जाना क्या होएगा री माई, क्या जाना क्या होएगा री माई, हर दर्शन बिन रह ना जाई, हर दर्शन बिन रहन ना जाई, हर दर्शन बिन। क्या जाना क्या होएगा री माई, क्या जाना क्या होएगा री माई, हर दर्शन बिन रहन ना जाई, हर दर्शन बिन रहन ना जाई, हर दर्शन बिन रहन ना जाई, हर दर्शन बिन वाहिगुरु। दर्शन की मन आस कनेरी। सन्मानयोग सत्संगी जन, आप जी के सामने स्क्रीन है, शब्द विच सुरत जुड़ी रहे, ध्यान नाल शब्द नूं सुनना,
ਸ਼ਬਦਾਂ ਦੇ ਅਰਥ ਨੂੰ ਸਮਝਣਾ। ਜੋ ਮੈਂ ਵਿਸ਼ਾ ਲਿਆ ਹੈ ਬਹੁਤ ਹੀ ਗੰਭੀਰ ਹੈ। ਇਸ ਵਿਸ਼ੇ ਵਿੱਚ ਉਡੀਕ ਹੈ, ਬੇਬਲਤਾ ਹੈ, ਪਿਆਸ ਹੈ, ਤਾਂਘ ਹੈ, ਉਮੀਦ ਹੈ। ਉਸ ਪ੍ਰੀਤਮ ਨੂੰ ਮਿਲਣ ਦੀ, ਉਸ ਪਿਆਰੇ ਨੂੰ ਮਿਲਣ ਦੀ। ਬਿਰਹਾ ਹੈ, ਵਿਛੋੜੇ ਦਾ ਅਹਿਸਾਸ ਹੈ। ਸਤਿਗੁਰ ਬਖਸ਼ਿਸ਼ ਕਰੇ, ਗੁਰੂ ਦੀ ਗੱਲ ਸਾਨੂੰ ਸਮਝ ਪਵੇ, ਮਿਲ ਕੇ ਗਾਇਨ ਕਰਾਂਗੇ। ਦਰਸ਼ਨ ਕੀ ਮਨ ਆਸ ਕਨੇਰੀ, दर्शन की मन आस कनेरी, दर्शन की मन आस कनेरी। कोई ऐसा संत मोको बिरह मिलावे, कोई ऐसा संत मोको बिरह मिलावे। दर्शन की दर्शन की मन आस कनेरी। कोई ऐसा संत मोको बिरह मिलावे, कोई ऐसा संत मोको बिरह मिलावे। दर्शन की मन आस कनेरी, दर्शन की मन आस कनेरी। एक पल दिनस मोको कबहू न बिहार। एक पल दिनस मोको कबहू न बिहार। दर्शन की मन आस कनेरी, दर्शन की मन आस कनेरी।
ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ मन ना रहे कैसे मिलो प्यारे मन ना रहे कैसे मिलो प्यारे दर्शन की मन आस कनेरी दर्शन की मन आस कनेरी कोई ऐसा संत मोको पिरह मिलावे कोई ऐसा संत मोको पिरह मिलावे दर्शन की मन आस कनेरी दर्शन की मन आस कनेरी चार पहर चौह जुग समाने चार पहर चौह जुग समाने रैन पई तब अंत न जाए रैन पई तब अंत न जाए दर्शन की मन आस कनेरी दर्शन की मन आस कनेरी
पंचदूत मेल पेरा बिछोड़ी भ्रम भ्रम रोवे हाथ पछोड़ी भ्रम भ्रम रोवे हाथ पछोड़ी दर्शन की मन आस कनेरी दर्शन की मन आस कनेरी जन नानक को हर दर्श दिखाया जन नानक को हर दर्श दिखाया आत्म चीन परम सुख पाया आत्म चीन परम सुख पाया दर्शन की मन आस कनेरी दर्शन की मन आस कनेरी कोई ऐसा संत मोको गृह मिलावे कोई ऐसा संत मोको गृह मिलावे दर्शन की मन आस कनेरी दर्शन की मन आस कनेरी दर्शन की मन आस कनेरी एक पल दिनस मोको कबहू न बिहावे एक पल दिनस मोको कबहू न बिहावे दर्शन की मन आस कनेरी दर्शन की मन आस कनेरी
ਉਡੀਨੀ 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 ਕਬ ਕਰ ਆਵਰੀ ਕਬ ਕਰ ਆਵਰੀ ਉਡੀਨੀ ਕਬ ਕਰ ਆਵਰੀ ਕਬ ਕਰ ਆਵਰੀ ਉਡੀਨੀ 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 ਮੋਹਨ ਨੀਂਦ ਨ ਆਵੇ ਆਵੇ ਮੋਹਨ ਨੀਂਦ ਨ ਆਵੇ ਆਵੇ ਹਰ ਕੰਜਰ ਬਸਤਰ ਆਭਰਨ ਕੀਨੇ ਹਰ ਕੰਜਰ ਬਸਤਰ ਆਭਰਨ ਕੀਨੇ ਕਬ ਕਰ ਆਵਰੀ ਕਬ ਕਰ ਆਵਰੀ ਉਡੀਨੀ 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 ਕਬ ਕਰ ਆਵਰੀ ਕਬ ਕਰ ਆਵਰੀ ਉਡੀਨੀ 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 ਸ਼ਰਨ ਸੁਹਾਗਨ ਚਰਨ ਸੀਸ ਤਾਰ ਸ਼ਰਨ ਸੁਹਾਗਨ ਚਰਨ ਸੀਸ ਤਾਰ ਲਾਲਨ ਮੋਹੇ ਵਿਗਾਵੋ ਲਾਲਨ ਕਬ ਕਰ ਆਵਰੀ ਕਬ ਕਰ ਆਵਰੀ ਉਡੀਨੀ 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 ਉਡੀਨੀ
सहेरी मिलन बात कहो, सुनो सहेरी मिलन बात कहो, सगरो अहम मिटावो, सगरो अहम मिटावो, तो करी लालन पावो, तो करी लालन पावो, तब रस मंगल गावो, तब रस मंगल गुण गावो, आनंद रूप सुहावो, आनंद रूप सुहावो, नानक द्वार आयो, नानक द्वार तो मैं लालन पायो री, तो मैं लालन पायो री, कब कार आवे री, कब कार आवे री, उडीनी उडीनी, हाँ, उडीनी उडीनी उडीनी, कब कार आवे री, कब कार आवे री, उडीनी उडीनी उडीनी, उडीनी उडीनी उडीनी। मोहन रूप दिखावे, अब मोहे नींद सुहावे, सब मेरी तिखा बुझानी, अब मैं सहज समानी, सर है मिर है कहानी, मोहन लालन पारी, मोहन लालन पारी, मीठी प्रिय है कहानी, मीठी प्रिय है कहानी, मोहन लालन पायो, मोहन लालन पायो री, मीठी प्रिय है कहानी, मीठी प्रिय कहानी, मोहन लालन पायो री, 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 पायो।
ਉਡੋ ਨਾ ਕਾਗਾ ਕਾਰੇ। ਉਡੋ ਨਾ ਕਾਗਾ ਕਾਰੇ। ਉਡੋ ਨਾ ਕਾਗਾ ਕਾਰੇ। ਉਡੋ ਨਾ ਕਾਗਾ ਕਾਰੇ। बेग मिली जय अपने राम प्यारे। उडो ना कागा कारे। उडो ना कागा कारे। बेग मिली जय अपने राम प्यारे। उडो ना कागा कारे। उडो ना कागा कारे। पंचनिहारै कामनी लोचन परिले सासा। लोचन परिले सासा। पंचनिहारै कामनी लोचन परिले सासा। लोचन परिले सासा। उर न पीछे पग न घिसै हर दर्शन की आसा। हर दर्शन की आसा। उर न पीछे पग न घिसै। उर न पीछे पग न घिसै हर दर्शन की आसा। उडो ना कागा कारे। उडो ना कागा कारे। बेग मिली जय अपने राम प्यारे। उडो ना कागा कारे। उडो ना कागा कारे। कबीर जीवन पद कारण हर की भगत करी जय। हर की भगत करी जय। कह कबीर जीवन पद कारण हर की भगत करी जय। हर की भगत करी जय। एक अंधार नारायण रसना राम रवि जय। रसना राम रवि जय। एक आधार नाम नारायण। एक आधार नाम नारायण। रसना राम रवि जय। उडो ना कागा कारे। उडो ना कागा कारे। बेग मिली जय अपने राम प्यारे। उडो ना कागा कारे। उडो ना कागा कारे। बेग मिली जय अपने राम प्यारे। उडो ना कागा
ਨਾ ਕਾਕਾ ਕਾਰੇ, ਉੱਡੋ ਨਾ ਕਾਕਾ ਕਾਰੇ। ਮੈਂ ਜਿਸ ਪਿੰਡ ਦਾ ਰਹਿਣ ਵਾਲਾ, ਮੇਰਾ ਪਿੰਡ ਸਾਰਾ ਹੀ ਫੌਜੀਆਂ ਦਾ ਜੀ। ਤਕਰੀਬਨ ਮੇਰੇ ਪਿੰਡ ਦੇ ਵਿੱਚ 90% ਲੋਕ ਫੌਜ ਵਿੱਚ। ਹੁਣ ਥੋੜਾ ਜਿਹਾ ਫਰਕ ਪੈ ਗਿਆ। ਤੇ ਛੋਟੇ ਹੁੰਦਿਆਂ ਮੈਂ ਆਪਣੀਆਂ ਚਾਚੀਆਂ ਤਾਈਆਂ ਨੂੰ, ਜਿਨ੍ਹਾਂ ਦੇ ਘਰ ਵਾਲੇ ਫੌਜ ਵਿੱਚ ਸਨ, ਕਿਉਂਕਿ ਫੌਜੀ 6-6 ਮਹੀਨਿਆਂ ਬਾਅਦ, ਸਾਲ ਬਾਅਦ ਛੁੱਟੀ ਆਉਂਦੇ ਸੀ, ਕਾਂ ਉਡਾਉਂਦਿਆਂ ਦੇਖਦਾ ਸੀ ਉਹਨਾਂ ਨੂੰ। ਇੱਕ ਹੁੰਦਾ ਸੀ ਕਾਂ ਉਡਾਉਣੇ ਹੁੰਦੇ ਸੀ, ਤੇ ਔਂਸੀਆਂ ਪਾਉਣੀਆਂ ਹੁੰਦੀਆਂ ਸੀ, ਸ਼ਾਇਦ ਬੀਬੀਆਂ ਜਾਣਦੀਆਂ ਇਸ ਗੱਲ ਨੂੰ। ਕੰਧਾਂ ਤੇ ਲਕੀਰਾਂ ਮਾਰ ਛੱਡਦੀਆਂ ਸੀ, ਕੰਧ ਤੇ ਲਕੀਰ ਮਾਰਨੀ, ਉਹਦੀ ਵੀ ਕੋਈ ਗਿਣਤੀ ਮਿਣਤੀ ਹੁੰਦੀ ਸੀ। ਤੇ ਕਾਂ ਨੂੰ ਤਾਂ ਰੋਜ਼ ਹੀ ਉਡਾਉਣਾ ਨਾ ਸੀ। ਉਸ ਉਡੀਕ ਵਿੱਚ ਕਿ ਸ਼ਾਇਦ ਅੱਜ ਆ ਜਾਵੇ। ਜੇ ਕਾਂ ਨੇ ਉੱਡ ਜਾਣਾ ਤੇ ਇੱਕ ਉਮੀਦ ਬਣ ਜਾਣੀ, ਕਾਂ ਉੱਡਿਆ, ਅੱਜ ਆਊ ਕੋਈ ਨਾ ਕੋਈ ਆਏਗਾ। ਸੋ ਕਬੀਰ ਸਾਹਿਬ ਨੇ ਉਸੇ ਖਿਆਲ ਨੂੰ ਸਤਿਗੁਰਾਂ ਦੀ ਬਾਣੀ ਵਿੱਚ, ਆਪਣੀ ਬਾਣੀ ਵਿੱਚ ਦਰਜ ਕਰ ਦਿੱਤਾ। ਅੱਜ ਦਾ ਜੋ ਵਿਸ਼ਾ ਮੈਂ ਪਹਿਲਾਂ ਆਪ ਜੀ ਨੂੰ ਕਿਹਾ ਸੀ, ਬੜਾ ਗੰਭੀਰ ਹੈ, ਪਰ ਸਤਿਗੁਰ ਬਖਸ਼ਿਸ਼ ਕਰੇ ਅਸੀਂ ਸਾਰੇ ਇਸ ਵਿਸ਼ੇ ਦੇ ਨਾਲ ਜੁੜ ਜਾਈਏ। ਜੀਵਨ ਦਾ ਜੋ ਮਨੋਰਥ ਹੈ ਪੂਰਾ ਹੋ ਜਾਏ। ਇਸੇ ਵਿਸ਼ੇ ਨੂੰ ਅੱਗੇ ਭਾਈ ਸਾਹਿਬ ਜੀ ਆਪਣੇ ਵਿਚਾਰਾਂ ਵਿੱਚ ਆਪ ਜੀ ਨਾਲ ਸਾਂਝ ਪਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਿੱਖ ਪੰਥ ਦੇ ਸ਼੍ਰੋਮਣੀ ਕੀਰਤਨੀਏ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਵਾਜੇ ਹੋਏ, ਆਪ ਗੁਰੂ ਕੀਆਂ ਸੰਗਤਾਂ ਵੱਲੋਂ ਨਵਾਜੇ ਹੋਏ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਔਰ ਉਹਨਾਂ ਦੇ ਕੀਰਤਨੀ ਜਥੇ ਨੇ ਆਪ ਸੰਗਤ ਨੂੰ ਸਤਿਗੁਰੂ ਜੀ ਦੀ ਬਾਣੀ ਦੇ ਕੀਰਤਨ ਨਾਲ ਨਿਹਾਲ ਕੀਤਾ ਹੈ। ਭਾਈ ਸਾਹਿਬ ਜੀ ਦਾ ਸਮੂਹ ਜਥੇ ਦਾ ਧੰਨਵਾਦ ਹੈ। ਆਓ ਹੁਣ ਪੰਥ ਦੇ ਸ਼੍ਰੋਮਣੀ ਵਿਦਵਾਨ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਸ ਸਮਾਪਤੀ ਦੇ ਸਮੇਂ ਤੱਕ ਆਪ ਸੰਗਤ ਨੂੰ ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਦੇ ਨਾਲ ਨਿਹਾਲ ਕਰਨਗੇ। ਜੋ ਸੰਗਤ ਦੇ ਬੈਠਣ ਦੇ ਵਾਸਤੇ ਕੱਲ੍ਹ ਨੂੰ ਬਾਹਰ ਟੈਂਟ ਲਗਾ ਕੇ ਕੁਝ ਹੋਰ ਵਿਛਾਈ ਕੀਤੀ ਜਾਵੇਗੀ, ਬਾਹਰ ਸਕਰੀਨ ਲੱਗੀ ਹੋਵੇਗੀ। ਸੋ ਅੱਜ ਵਾਸਤੇ ਜਿਨ੍ਹਾਂ ਗੁਰੂ ਕੀਆਂ ਸੰਗਤਾਂ ਨੂੰ ਵਾਪਸ ਜਾਣਾ ਪਿਆ, ਉਹਨਾਂ ਤੋਂ ਖਿਮਾ ਦੀ ਜਾਚਨਾ ਹੈ ਜੀ। ਨਵੇਂ ਗੁਰੂ ਦਰਬਾਰ ਦੀ ਬਿਲਡਿੰਗ ਜੋ ਹੈ ਉਹ ਸਾਰੀ ਅਧੀਨ ਹੈ। ਸਤਿਗੁਰੂ ਜੀ ਕਿਰਪਾ ਕਰਨ ਆਉਣ ਵਾਲੇ ਸਮੇਂ ਤੱਕ ਮਿਹਰ ਦੇ ਨਾਲ ਉਹ ਰੈਡੀ ਹੋ ਜਾਵੇਗੀ। ਆਓ ਹੁਣ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਪਾਸੋਂ ਸਮਾਪਤੀ ਦੇ ਸਮੇਂ ਤੱਕ ਗੁਰਮਤਿ ਵਿਚਾਰਾਂ ਦੀ ਸਾਂਝ ਸਰਵਣ ਕਰੀਏ ਜੀ। ਕੱਲ੍ਹ ਦੇ ਜੋ ਦੀਵਾਨ ਹਨ ਉਹਨਾਂ ਦੇ ਵਿੱਚ 6 ਵਜੇ ਕੀਰਤਨ ਦੀ ਆਰੰਭਤਾ ਹੋਵੇਗੀ। ਭਾਈ ਸ੍ਰੀਪਾਲ ਸਿੰਘ ਜੀ 15 ਮਿੰਟ ਵਾਸਤੇ ਕੀਰਤਨ ਕਰਨਗੇ। 6:15 ਤੋਂ 7 ਵਜੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਦੀ ਕੀਰਤਨ ਦੀ ਹਾਜ਼ਰੀ ਭਰਨਗੇ। 7 ਵਜੇ ਤੋਂ 8 ਵਜੇ ਤੱਕ ਭਾਈ ਹਰਜਿੰਦਰ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ, ਔਰ 8 ਵਜੇ ਤੋਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਉਹ ਗੁਰਮਤਿ ਵਿਚਾਰਾਂ ਦੀ ਸਾਂਝ ਆਪ ਸੰਗਤ ਦੇ ਨਾਲ ਪਾਉਣਗੇ। ਸੋ ਆਓ ਜੈਕਾਰੇ ਦੇ ਨਾਲ ਕਥਾ ਦੀ ਆਰੰਭਤਾ ਹੈ ਜੀ। ਬੋਲੇ ਸੋ ਨਿਹਾਲ। ਸਤਨਾਮ। ਧੰਨ ਵਾਖੇ ਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ, ਮੇਰੇ ਸਤਿਗੁਰਾ ਜਬ ਗੁਰ ਬੋਲਹਿ ਤਬ ਬਿਸਮ ਹੋਏ ਜਾਏ। ਤੁਮਰੇ ਗੁਣ ਕਿਆ ਕਹਾ,
ਮੇਰੇ ਸਤਿਗੁਰਾ ਜਬ ਗੁਰ ਬੋਲਹਿ ਤਬ ਵਿਸ਼ਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਦਪ ਮੇਰਾ ਸਖਾ ਸਖਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਿਛਲੇ ਕਈ ਸਾਲਾਂ ਤੋਂ ਹੋਲੇ ਮਹੱਲੇ ਦੇ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਗੁਰਮਤਿ ਸਮਾਗਮ ਇਸ ਅਸਥਾਨ ਤੇ ਆਯੋਜਿਤ ਕੀਤੇ ਜਾਂਦੇ ਨੇ ਔਰ ਸਮਾਗਮਾਂ ਦੀ ਸੰਪੰਨਤਾ ਐਤਵਾਰ ਨੂੰ ਨਗਰ ਕੀਰਤਨ ਮਹੱਲਾ ਕੱਢਿਆ ਜਾਂਦਾ ਹੈ। ਪਿਛਲੇ ਕਈ ਦਿਨਾਂ ਤੋਂ ਆਪ ਜੀ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਹੋ। ਹੁਣੇ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹਨਾਂ ਤੋਂ ਸਤਿਗੁਰਾਂ ਜੀ ਦੀ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕੀਤਾ। ਆਪ ਸਭ ਨੂੰ ਪਤਾ ਹੈ ਕਿ ਸਨਮਾਨਯੋਗ ਭਾਈ ਸਾਹਿਬ ਜੀ ਯਤਨ ਕਰਦੇ ਨੇ ਕਿ ਇੱਕ ਪ੍ਰਕਰਨ, ਇੱਕ ਵਿਸ਼ਾ, ਇੱਕ ਸਬਜੈਕਟ ਉੱਪਰ ਹੀ ਕੀਰਤਨ ਕੀਤਾ ਜਾਏ। ਅੱਜ ਦਾ ਉਹਨਾਂ ਦਾ ਜੋ ਕੀਰਤਨ ਦਾ ਸਤਿਗੁਰਾਂ ਦੀ ਬਾਣੀ ਵਿੱਚੋਂ ਪ੍ਰਕਰਨ ਸੀ, ਉਹ ਹੈ ਦਰਸ਼ਨਾਂ ਦੀ ਤਾਂਘ, ਦਰਸ਼ਨ ਪਿਆਸ, ਧੁਰ ਅੰਦਰ ਪਿਆਰੇ ਨੂੰ ਮਿਲਣ ਦੀ ਬੇਬਲਤਾ। ਅੰਤ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਆਪ ਸਭ ਨੇ ਗਾਇਨ ਕੀਤਾ ਹੈ। ਆਓ ਸਾਧ ਸੰਗਤ ਇਸ ਵਰੇ ਦੇ ਇਸ ਸਮਾਗਮ ਦੇ ਪਹਿਲੇ ਦੀਵਾਨ ਦੀ ਹਾਜ਼ਰੀ ਹੈ ਅੱਜ, ਤੇ ਚਿੱਤ ਸੀ ਜੋ ਭਾਈ ਸਾਹਿਬ ਜੀ ਗਾਇਨ ਕਰਨਗੇ ਉਸੇ ਦੀ ਵਿਚਾਰ ਆਪਾਂ ਕਰਾਂਗੇ। ਉਂਝ ਦਾਸ ਲੜੀਵਾਰ ਜੋ ਕਥਾ ਕਰਦਾ ਆ ਰਿਹਾ ਹੈ ਉਹ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਨੇ। ਕੱਲ ਨੂੰ ਉਹਨਾਂ ਦੀ ਵਿਚਾਰ ਆਪਾਂ ਕਰਾਂਗੇ। ਆਪ ਜਿਤਨੇ ਗੁਰਦੇਵ ਦੇ ਚਰਨਾਂ ਵਿੱਚ ਹਾਜ਼ਰ ਹੋ, ਅਸੀਸ ਬਖਸ਼ੋ, ਗੁਰੂ ਬਖਸ਼ੀ ਫਤਿਹ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਆਪ ਜੀ ਨੇ ਥੋੜੀ ਜਿਹੀ ਆਵਾਜ਼ ਕਰਿਓ, ਠੀਕ ਗੂੰਜਦੀ, ਸਰਵਣ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ। ਇਸ ਵਿੱਚ ਉਦਾਹਰਨ ਉਹਨਾਂ ਨੇ ਇੱਕ ਉਸ ਬਿਰਹਣੀ ਔਰਤ ਦੀ ਦਿੱਤੀ ਹੈ। ਬਿਰਹਣੀ ਤੋਂ ਮਤਲਬ ਜਿਸ ਦੇ ਅੰਦਰ ਬੈਰਾਗ ਹੈ, ਬਿਰਹਾ ਹੈ, ਆਪਣੇ ਨੂੰ ਪਤੀ ਦੇ ਦੀਦਾਰ ਵਾਸਤੇ ਤਲਬ ਹੈ, ਤਾਂਘ ਹੈ, ਪਿਆਸ ਹੈ, ਤੇ ਉਸ ਵਿੱਚ ਉਹ ਬਿਰਹਣੀ
ਉਹ ਦਰਸ਼ਨ ਪਿਆਸ ਵਾਲੀ ਜੋ ਔਰਤ ਹੈ, ਇਸਤਰੀ ਹੈ, ਇੱਕ ਤਾਂ ਉਸ ਦੇ ਅੰਦਰ ਦੀ ਇਕਾਗਰਤਾ ਨੂੰ, ਦ੍ਰਿੜਤਾ ਨੂੰ ਬਿਆਨ ਕੀਤਾ ਹੈ, ਤੇ ਦੂਸਰਾ ਜਿਵੇਂ ਭਾਈ ਸਾਹਿਬ ਜੀ ਦੱਸ ਰਹੇ ਸਨ ਸਾਨੂੰ ਕਿ ਕਾਂ ਦਾ ਉੱਡਣਾ ਸਾਡੀ ਲੋਕ ਮਨੌਤ ਹੈ ਕਿ ਜਿਸ ਘਰ ਵਿੱਚ ਬਨੇਰੇ ਤੇ ਕਾਂ ਲਾਉਂਦਾ ਹੋਵੇ ਤੇ ਉਹ ਉੱਡ ਜਾਏ। ਇਹਦਾ ਮਤਲਬ ਇਹ ਵੇ ਕਿ ਅੱਜ ਅਤਿਥੀ, ਅੱਜ ਪ੍ਰਾਹੁਣਾ, ਅੱਜ ਮਹਿਮਾਨ ਘਰ ਆਉਣਾ ਹੈ। ਥੋੜੇ ਜਿਹਾ ਸ਼ਬਦ ਦੇ ਸੀ ਆਰੰਭਕ ਅਰਥ ਦੇਖ ਲਈਏ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ। ਕਿਉਂਕਿ ਇਸ ਦਾ ਦੋ ਤਰ੍ਹਾਂ ਨਾਲ ਪਾਠ ਕੀਤਾ ਗਿਆ। ਆਮ ਤੌਰ ਤੇ ਭਰੀ ਲੈ ਪਾਠ ਇਕੱਠਾ ਕੀਤਾ ਜਾਂਦਾ ਹੈ, ਪਰ ਪੁਰਾਤਨ ਪਾਠ ਭਰੀ ਵੱਖਰਾ ਹੈ ਤੇ ਲੈ ਉਸਾਸਾ ਵੱਖਰਾ ਕਰਦੇ ਸਨ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ। ਅਰਥ ਬੜੇ ਸਰਲ ਨੇ। ਪੰਥ ਦਾ ਅਰਥ ਹੈ ਰਸਤਾ, ਮਾਰਗ। ਨਿਹਾਰੈ ਦਾ ਅਰਥ ਹੈ ਵੇਖਣਾ। ਕਾਮਣੀ ਦਾ ਲਫ਼ਜ਼ੀ ਅਰਥ ਹੈ ਇਸਤਰੀ। ਪੰਥ ਨਿਹਾਰੈ ਕਾਮਨੀ, ਇਸਤਰੀ ਰਸਤਾ ਵੇਖ ਰਹੀ ਹੈ, ਰਾਹ ਵੇਖ ਰਹੀ ਹੈ। ਲੋਚਨ ਭਰੀ, ਉਹਦੇ ਜਿਹੜੇ ਨੇਤਰ ਨੇ ਉਹ ਪਾਣੀ ਨਾਲ, ਜਲ ਨਾਲ ਪੂਰਤ ਨੇ। ਲੈ ਉਸਾਸਾ, ਉਹ ਠੰਡੇ ਖੌਕੇ ਲੈ ਰਹੀ ਹੈ ਤੇ ਛੱਤ ਤੇ ਖਲੋ ਕੇ ਰਾਹ ਵੇਖਦੀ ਪਈ ਹੈ। ਜਿਨ੍ਹਾਂ ਨੇ ਪੁਰਾਣੇ ਸਮੇਂ 'ਚ ਇਸ ਗੱਲ ਨੂੰ ਮਾਣਿਆ ਹੈ, ਦੇਖਿਆ ਹੈ, ਉਹ ਇਸ ਸ਼ਬਦ ਦੇ ਅਰਥ ਬੜੀ ਛੇਤੀ ਸਮਝ ਜਾਣਗੇ। ਕਈ ਵਾਰੀ ਛੋਟੇ ਬੱਚੇ ਘਰ ਵਿੱਚ ਹੁੰਦੇ ਸਨ ਤੇ ਮਾਂ ਕਈ ਜਦੋਂ ਪੇਕੇ ਚਲੀ ਜਾਣਾ ਤੇ ਛੋਟੇ ਛੋਟੇ ਨਿਆਣੇ ਵੀ 8-8 9-9 ਮਹੀਨੇ ਦੇ ਬੱਚੇ ਵੀ ਮਕਾਨ ਦੀ ਛੱਤ ਤੇ ਦੇਖਦੇ ਸਨ, ਸ਼ਾਇਦ ਦੂਰੋਂ ਰਸਤੇ ਵਿੱਚ ਮਾਂ ਤੁਰੀ ਆਉਂਦੀ ਦਿਸਦੀ ਹੋਵੇ। ਤੇ ਕਈ ਵਾਰੀ ਉਹ ਜਦੋਂ ਝੋਲਾ ਜਿਹਾ ਪੈਂਦਾ ਸੀ ਕਿਸੇ ਹੋਰ ਦਾ ਤੇ ਮਾਂ ਨੇ ਕਹਿੰਦਾ ਸੀ ਮੇਰੀ ਮਾਂ ਤੁਰੀ ਆਉਂਦੀ ਏ, ਬਾਪੂ ਚੱਲਿਆ ਆਉਂਦਾ ਹੈ। ਜਦੋਂ ਨਜ਼ਦੀਕ ਆਉਂਦੇ ਸਨ ਕਈ ਵਾਰੀ ਨਿਰਾਸ਼ਤਾ ਪੱਲੇ ਪੈਂਦੀ ਸੀ ਤੇ ਜਦੋਂ ਉਹ ਸਹੀ ਅਰਥਾਂ ਵਿੱਚ ਉਹ ਆਪ ਆ ਜਾਂਦੇ ਸਨ ਉਦੋਂ ਬੱਚੇ ਦੌੜ ਕੇ ਉਹਨਾਂ ਦੇ ਰਸਤੇ ਵਿੱਚ ਪਹਿਲਾਂ ਹੀ ਜਾ ਕੇ ਉਹਨਾਂ ਨੂੰ ਗਲਵਕੜੀ ਪਾ ਲੈਂਦੇ ਸਨ। ਮੈਂ ਫਿਰ ਬੇਨਤੀ ਕਰਾਂਗਾ, ਇਹ ਜਿਹੜਾ ਸ਼ਬਦ ਹੈ ਇਸ ਧੁਰ ਅੰਦਰੋਂ ਜਿਨ੍ਹਾਂ ਨੇ ਦੁਨਿਆਵੀ ਤੌਰ ਤੇ ਮਹਿਸੂਸ ਕੀਤਾ ਹੈ, ਸਹੀ ਅਰਥਾਂ ਵਿੱਚ ਉਹ ਹੀ ਇਸ ਸ਼ਬਦ ਨੂੰ ਅੰਦਰੋਂ ਮਹਿਸੂਸ ਕਰ ਸਕਦੇ। ਹੁਣ ਅਰਥ ਤਾਂ ਦੁਨਿਆਵੀ ਨੇ ਨਾ। ਪਹਿਲਾਂ ਆਪਾਂ ਅਰਥ ਵੇਖ ਲਈਏ। ਪੰਥ ਨਿਹਾਰੈ ਕਾਮਨੀ, ਇਸਤਰੀ। ਚਲੋ ਲਫ਼ਜ਼ ਅਸੀਂ ਪਤਨੀ ਨਹੀਂ ਵਰਤਾਂਗੇ, ਲਫ਼ਜ਼ ਹੈ ਕਾਮਨੀ, ਇਸਤਰੀ। ਪੰਥ ਨਿਖਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ। ਅੱਖਾਂ ਭੁੱਜੀਆਂ ਨੇ ਤੇ ਖੌਕੇ ਲੈ ਰਹੀ ਹੈ। ਉਰ ਨਾ ਭਿੱਜੈ, ਪੱਗ ਨਾ ਖਿਸੈ। ਉਹਦਾ ਜਿਹੜਾ ਹਿਰਦਾ ਹੈ ਉਹ ਕਿਸੇ ਹੋਰ ਚੀਜ਼ ਤੇ ਨਹੀਂ ਪਤੀਜਦਾ। ਫਿਰ ਇਸ ਨੂੰ ਸੁਣਿਓ, ਮੈਂ ਇਹ ਅਰਥ ਨਹੀਂ ਕਰ ਰਿਹਾ ਕਿ ਉਹਦਾ ਹਿਰਦਾ ਭਿੱਜਾ ਨਹੀਂ, ਸੁੱਕਾ ਹੈ, ਕਿਉਂਕਿ ਭਿੱਜਾ ਹੋਇਆ ਹਿਰਦਾ ਹੀ ਅੱਖਾਂ 'ਚ ਪਾਣੀ ਲੈ ਕੇ ਆਉਂਦਾ ਹੈ। ਸੁੱਕੇ ਹੋਏ ਹਿਰਦੇ ਵਿੱਚੋਂ ਕਦੀ ਅੱਖਾਂ 'ਚੋਂ ਪਾਣੀ ਨਹੀਂ ਆਉਂਦਾ। ਇਸ ਅਰਥ ਨੂੰ ਫਿਰ ਪਲੀਜ਼ ਧਿਆਨ ਨਾਲ ਸੁਣਿਓ। ਉਰ ਨਾ ਭਿੱਜੈ, ਇਹਦਾ ਅਰਥ ਹੈ ਕਿ ਉਸ ਦਾ ਹਿਰਦਾ ਕਿਸੇ ਹੋਰ ਚੀਜ਼ 'ਚ ਨਹੀਂ ਭਿੱਜਦਾ। ਉਹਨੂੰ ਕਹੀਏ ਖਸਮ ਤੋਂ ਬਿਨਾ, ਸਾਈਂ ਤੋਂ ਬਿਨਾ, ਮਾਲਕ ਤੋਂ ਬਿਨਾ, ਕੁਝ ਖਾ ਲੈ, ਕੁਝ ਪਾ ਲੈ, ਕੁਝ ਗਹਿਣੇ ਲੈ ਲੈ, ਉਹਦਾ ਅੰਦਰ ਕਿਸੇ ਚੀਜ਼ ਤੇ ਪਤੀਜਦਾ ਨਹੀਂ ਮੰਨਦਾ। ਸਿਰਫ ਉਹਦਾ ਅੰਦਰ ਆਪਣੇ ਸਾਈਂ ਦੇ ਦੀਦਾਰ ਦੀ ਤਾਂਘ ਵਿੱਚ ਹੈ। ਉਰ ਨਾ ਭਿੱਜੈ। ਅੱਗੇ ਹੈ ਪੱਗ ਨਾ ਖਿਸੈ। ਪੱਗ ਦਾ ਅਰਥ ਇੱਥੇ, ਪੱਗ ਦਾ ਲਫ਼ਜ਼ੀ ਅਰਥ ਹੈ ਪੈਰ। ਉਂਝ ਗੁਰਬਾਣੀ ਵਿੱਚ ਪੱਗ ਦਾ ਪੰਜਾਬੀ ਲਫ਼ਜ਼ ਵੀ ਅਰਥ ਆਇਆ ਹੈ, ਪੱਗ ਫਲੀਦਾ ਮੈਂ ਭੁਲਾਵਾ ਪੱਗ ਦਾ। ਮਹਾਰਾਜ ਨੇ ਇੱਥੇ ਕਿਹਾ ਉਰ ਨਾ ਭਿੱਜੈ, ਉਹਦਾ ਮਨ ਨਹੀਂ ਭਿੱਜਦਾ। ਪੱਗ ਨਾ ਖਿਸੈ, ਉਹਦੇ ਪੈਰ ਵੀ ਥੱਕਦੇ ਨਹੀਂ, ਥਿੜਕਦੇ ਨਹੀਂ। ਕਿੰਨੀ ਦੇਰ ਦੀ ਮਕਾਨ ਦੀ ਛੱਤ ਤੇ ਇੱਕੋ ਟਿਕ ਲਾ ਕੇ ਖਲੋਤੀ ਹੈ। ਅੱਗੇ ਸਤਿਗੁਰਾਂ ਨੇ, ਬਾਬਾ ਜੀ ਨੇ ਫਰਮਾਇਆ, ਭਗਤ ਜੀ ਨੇ, ਉਰ ਨਾ ਭਿੱਜੈ ਪੱਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਇਸ ਤੇ ਹੈ ਨਾ ਇਹ ਬਚਨ। ਹੁਣ ਫਿਰ ਬੇਨਤੀ ਸੁਣਿਓ। ਸਾਡੇ ਇੱਕ ਗੁਰਮੁਖ ਵਿਦਵਾਨ ਕਹਿੰਦੇ ਨੇ ਜਿਹੜਾ ਉਰ ਨਾ ਭਿੱਜੈ ਪੱਗ ਨਾ ਖਿਸੈ, ਇਹ ਉਦਾਹਰਨ ਹੈ ਦੁਨਿਆਵੀ,
ਪਰ ਇਹਦੇ ਅਰਥ ਰੂਹਾਨੀ ਉਦੋਂ ਬਣਦੇ ਨੇ ਜਦੋਂ ਅਗਲੀ ਤੁਕ ਆ ਜਾਂਦੀ ਹੈ, ਖਰ ਦਰਸ਼ਨ ਕੀ ਆਸਾ। ਪਰਮਾਤਮਾ ਦੇ ਦਰਸ਼ਨ ਦੀ ਇੱਕ ਆਸ ਹੈ। ਮੈਂ ਸਿਰਫ ਪਹਿਲਾਂ ਅੱਖਰੀ ਅਰਥ ਜੇ ਕਰ ਰਿਹਾ। ਅੱਗੇ ਹੈ ਉਡੋ ਉਡੋ, ਕਿਉਂਕਿ ਭਾਈ ਸਾਹਿਬ ਜਦੋਂ ਕੀਰਤਨ ਕਰਦੇ ਨੇ, ਮੈਂ ਵੇਖਣਾ ਹੁੰਨਾ ਔਂਕੜ ਤੱਕ ਵੀ ਇਹ ਕੀਰਤਨ ਵਿੱਚ ਬੁਲਾਉਂਦੇ ਪਏ। ਉਡੋ ਨਾ ਕਾਗਾ ਕਾਰੇ, ਬੇਗ ਮਲੀਜੈ ਆਪਣੇ ਰਾਮ ਪਿਆਰੇ ਰਹਾਓ। ਹੁਣ ਇੱਥੇ ਇੱਕ ਬੇਨਤੀ ਹੈ ਜੀ, ਉਡੋ ਨਾ ਉਂਝ ਵੈਸੇ ਸਾਡੇ ਪੁਰਾਣੇ ਇੱਕ ਪਾਠ ਕਰਦੇ ਹੁੰਦੇ ਸਨ, ਜਿਹੜਾ ਨਹੀਂ ਪ੍ਰਚਲਿਤ ਤੇ ਹੈ ਵੀ ਨਹੀਂ। ਉਹ ਭਾਈ ਕਾਹਨ ਸਿੰਘ ਨਾਭਾ ਜੀ ਨੇ ਇਹਦਾ ਪਾਠ ਕੀਤਾ ਸੀ ਜੀ। ਉੱਡ ਹੁਣ ਜਿਹੜਾ ਹਾਏ ਨੂੰ ਔਂਕੜ ਲੱਗੀ ਹੈ ਨਾ, ਉਹਨੂੰ ਨੰਨੇ ਨਾਲ ਜੋੜ ਕੇ ਅਰਥ ਉਚਾਰਨ ਹੁੰਦਾ ਰਿਹਾ। ਪਰ ਜਿਹੜਾ ਅਰਥ ਸ਼ਬਦ ਪਾਠ ਪ੍ਰਚਲਿਤ ਹੈ ਉਹ ਇਹ ਹੈ, ਉਡੋ ਨਾ ਕਾਗਾ ਕਾਰੇ। ਇਹਦਾ ਅਰਥ ਹੈ ਕਾਲੇ ਕਾਂ, ਤੇ ਨੰਨਾ ਤਾਂ ਨਾਵਾਚਕ ਹੁੰਦਾ ਹੈ, ਨਾਵਾਚਕ ਹੈ ਨਾ। ਪਰ ਆਪਾਂ ਕਿਵੇਂ ਕਹਿ ਦਿੰਦੇ ਕਾਂ ਤੂੰ ਉੱਡ। ਉੱਥੇ ਭਗਤ ਜੀ ਕਹਿ ਰਹੇ ਨੇ ਉਡੋ ਨਾ ਕਾਗਾ ਕਾਰੇ, ਤੇ ਬੰਦਾ ਕਹੇਗਾ ਉਹ ਤੇ ਕਹਿ ਰਹੇ ਨਾ ਉਡੋ ਕਾਲੇ ਕਾਂ। ਪਰ ਸਾਰੇ ਟੀਕਾਕਾਰ ਗੁਰਮੁਖ ਵਿਦਵਾਨ ਇਹੀ ਅਰਥ ਕਰਦੇ ਨੇ, ਕਾਲੇ ਕਾਂ ਤੂੰ ਉੱਡ, ਤੇ ਨੰਨਾ ਕਿੱਥੇ ਗਿਆ? ਉਡੋ ਨਾ ਕਾਗਾ ਕਾਰੇ। ਯਾਦ ਰੱਖਿਓ ਸਾਡੀ ਬੋਲੀ 'ਚ ਨਾ ਇਹ ਸ਼ਬਦ ਇੰਨਾ ਮਿੱਠਾ ਤੇ ਇੰਨੀ ਨੇੜਤਾ ਲੈ ਕੇ ਆਉਂਦਾ ਹੈ। ਕਈ ਵਾਰੀ ਇਹ ਨੰਨਾ ਅੱਖਰ ਜਿਹੜਾ ਇਹ ਸਕਾਰਾਤਮਕ ਸੋਚ ਦੇ ਅਰਥ ਕਰਦਾ ਹੈ। ਜਿਵੇਂ ਹੁਣ ਸ਼ਬਦ ਨੇ ਉਡੋ ਨਾ ਕਾਗਾ ਕਾਰੇ, ਨੰਨਾ ਵਿੱਚ ਹੈ ਜੀ। ਇਹਦਾ ਜੇ ਲਫ਼ਜ਼ੀ ਅਰਥ ਕਰਾਂਗੇ ਕਾਲੇ ਕਾਂ ਤੂੰ ਨਾ ਉੱਡ, ਨਹੀਂ। ਸਾਡੇ ਪੰਜਾਬੀ ਵਿੱਚ ਵੀ ਤੇ ਭਾਰਤ ਵਿੱਚ ਇੱਕ ਸ਼ਬਦ ਹੈ, ਆਪਾਂ ਕਿਸੇ ਨੂੰ ਕਹੀਏ ਨਾ ਬਹਿ ਜਾ, ਆਪਾਂ ਕਹਿੰਦੇ ਬੈਠੋ ਨਾ। ਇਹ ਕਹਿੰਦੇ ਬੈਠੋ ਨਾ। ਅਸੀਂ ਕਹਿੰਦੇ ਆ ਖਾਓ ਨਾ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕਹਿ ਰਹੇ ਨੇ ਕਿ ਖਾ ਨਾ। ਇਹ ਬੜਾ ਡੂੰਘਾ ਸ਼ਬਦ ਹੈ ਜੀ। ਇੱਥੇ ਨੰਨੇ ਦੇ ਅਰਥ ਜੇ ਕੋਈ ਕਹੇ ਵੀ ਜੀ ਨਾ ਵਾਚਕ ਨਹੀਂ, ਉਡੋ ਇੱਥੇ ਬਚਨ ਜਿਵੇਂ ਖਾਓ ਨਾ, ਪੀਓ ਨਾ, ਆਪਾਂ ਕਹਿੰਦੇ ਬੋਲੋ ਨਾ। ਹੁਣ ਹਾਲਾਂਕਿ ਉਹਨੂੰ ਬੋਲਣ ਲਈ ਪ੍ਰੇਰ ਰਹੇ ਆ, ਪਰ ਇਹਦਾ ਮਤਲਬ ਹੁੰਦਾ ਹੈ ਤੁਸੀਂ ਬੋਲੋ, ਤੁਸੀਂ ਖਾਓ, ਤੁਸੀਂ ਬੈਠੋ। ਸੌ ਨਾ, ਇਹਦਾ ਮਤਲਬ ਤੁਸੀਂ ਸੌਂ ਜਾਓ। ਇੱਥੇ ਜਿਹੜਾ ਸ਼ਬਦ ਹੈ ਉਹ ਸਾਡਾ ਏਡਾ ਪਿਆਰਾ ਲਫ਼ਜ਼ ਹੈ ਜਿਹੜਾ ਬਹੁਤ ਲਾਭ ਦੇਣ ਵਾਲਾ ਹੈ। ਉਹ ਹੈ ਉਡੋ ਨਾ ਕਾਗਾ ਕਾਰੇ, ਹੇ ਕਾਲੇ ਕਾਂ ਤੂੰ ਉੱਡ, ਬੇਗ ਬਲੀਜੈ ਆਪਣੇ ਰਾਮ ਪਿਆਰੇ। ਹੁਣ ਭਾਈ ਸਾਹਿਬ ਉਹਨੇ ਤੁਹਾਨੂੰ ਦੱਸ ਕੇ ਗਏ ਕਿ ਜਦੋਂ ਬਨੇਰੇ ਤੇ ਕਾਂ ਲਾਉਂਦਾ ਸੀ, ਇਹਨੂੰ ਪਿਆਰਿਓ ਯਾਦ ਰੱਖਿਓ, ਜਦੋਂ ਸਾਡੇ ਘਰਾਂ 'ਚ ਵੀ ਭਾਈ ਸਾਹਿਬ ਨੂੰ ਦੱਸ ਕੇ ਨਾ ਬੀਬੀਆਂ ਇੰਤਜ਼ਾਰ ਕਰਦੀਆਂ ਸਨ ਪਤੀ ਦੀ। ਹੁਣ ਜਦੋਂ ਬਨੇਰੇ ਤੇ ਕਾਂ ਲਾਉਂਦਾ ਸੀ, ਕਿਉਂਕਿ ਕਾਂ ਬੋਲਦਾ ਨਹੀਂ, ਕਾਂ ਲਾਉਂਦਾ ਹੈ। ਕੋਇਲ ਕੂਕਦੀ ਹੈ, ਕਾਂ ਕੂਕਦਾ ਨਹੀਂ। ਹੁਣ ਕਾਂ ਜਦੋਂ ਲਾਉਂਦਾ ਸੀ ਤੇ ਉਸ ਵਕਤ ਘਰ ਕਹਿੰਦੇ ਸਨ ਜੀ ਘੜੀ ਪਿੱਛੋਂ ਕਾਂ ਬਨੇਰੇ ਤੇ ਲਾਉਂਦਾ ਪਿਆ, ਜੇ ਕੋਈ ਪ੍ਰਾਹੁਣਾ ਆਵੇਗਾ। ਤੇ ਜਦੋਂ ਬੀਬੀਆਂ ਆਟਾ ਪਕਾਣਾ, ਇਹ ਰੋਟੀ ਪਕਾਣੀ, ਤੇ ਪੇੜਾ ਗੁੰਨ ਕੇ ਜਦੋਂ ਉਹ ਰੋਟੀ ਨੂੰ ਚੰਗੀ ਤਰ੍ਹਾਂ ਵੇਲ ਕੇ ਪਕਾਉਣ ਲੱਗਦੀਆਂ ਸਨ, ਇੱਕੋ ਦਮ ਆਟਾ ਭੁੜ ਕੇ ਬਾਹਰ ਜਾਂਦਾ ਸੀ। ਕਹਿੰਦੀਆਂ ਸਨ ਅੱਜ ਕੋਈ ਨਾ ਕੋਈ ਪ੍ਰਾਹੁਣਾ ਆਉਣ ਵਾਲਾ ਹੈ। ਸ਼ਾਇਦ ਪੁਰਾਣੀਆਂ ਬੀਬੀਆਂ ਨੂੰ ਇਹ ਗੱਲ ਚੇਤੇ ਹੋਣੀ ਹੈ। ਆਟੇ ਦਾ ਭੁੜਕਣਾ ਤੇ ਕਾਂ ਦਾ ਬਨੇਰੇ ਤੇ ਲਾਉਣਾ, ਉਹ ਇਸ ਗੱਲ ਦਾ ਪ੍ਰਤੀਕ ਸੀ ਕਿ ਅੱਜ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕੋਈ ਪ੍ਰਾਹੁਣਾ ਆਉਣ ਵਾਲਾ ਹੈ। ਜਦੋਂ ਕਾਂ ਲਾਉ ਕੇ ਬੋਲ ਕੇ ਉੱਡ ਜਾਏ। ਤੇ ਦੂਜਾ ਭਾਈ ਸਾਹਿਬ ਨੇ ਇੱਕ ਸ਼ਬਦ ਵਰਤਿਆ, ਲਕੀਰਾਂ ਪਾਣੀਆਂ। ਉਹਨੂੰ ਕਹਿੰਦੇ ਸਨ ਔਂਸੀਆਂ ਪਾਣੀਆਂ। ਆਪ ਨੂੰ ਸ਼ਾਇਦ ਪਤਾ ਹੋਣਾ ਕਿ ਸਾਡੇ ਜਦੋਂ ਅਸੀਂ ਪੜ੍ਹਦੇ ਹੁੰਦੇ ਸਾਂ, ਛੋਟੇ ਹੁੰਦੇ, ਤੇ ਉਦੋਂ ਨਾ ਤਿਆਰੀ ਤੇ ਹੁੰਦੀ ਨਹੀਂ ਸੀ, ਤੇ ਔਂਸੀਆਂ ਪਾ ਕੇ ਕਹਿੰਦੇ ਸਾਂ ਪੇਪਰ 'ਚੋਂ ਪਾਸ ਹੋ ਜਾਾਂਗੇ ਕਿ ਨਹੀਂ। ਔਂਸੀਆਂ ਪਾਣੀਆਂ ਸੀ। ਔਂਸੀਆਂ ਪਾਣਾ ਪਤਾ ਨਾ ਤੁਹਾਨੂੰ ਜੀ। ਲਕੀਰਾਂ ਖਿੱਚੀ ਜਾਣੀਆਂ ਪਰ ਗਿਣ ਕੇ ਨਹੀਂ, ਸਿੱਧੀਆਂ ਖਿੱਚੀ ਜਾਣੀਆਂ, ਫਿਰ ਇੱਕ ਇੱਕ ਜੋਟਾ ਬਣਾਈ ਜਾਣਾ। ਜੇ ਇੱਕ ਲਕੀਰ ਵੱਧ ਜਾਏ ਤੇ ਸਮਝੋ ਕਾਮਯਾਬੀ, ਤੇ ਜੇ ਘਟ ਗਏ ਤੇ ਫੇਰ। ਇਹਨੂੰ ਔਂਸੀਆਂ ਪਾਣੀਆਂ ਕਹਿੰਦੇ ਸਨ। ਮੈਂ ਬੇਨਤੀ ਕਰਾਂਗੇ, ਸ਼ਬਦ ਬੜੇ ਪੁਰਾਣੇ ਨੇ। ਉਡੋ ਨਾ ਕਾਗਾ ਕਾਰੇ, ਬੇਗ ਮਲੀਜੈ, ਹੇ ਕਾਲੇ ਕਾਂ ਤੂੰ ਉੱਡ। ਮੈਂ ਸਿਰਫ ਅਜੇ ਅੱਖਰੀ ਅਰਥ ਕਰ ਰਿਹਾ, ਭਾਵ ਅਰਥ ਨਹੀਂ। ਉਡੋ ਨਾ ਕਾਗਾ ਕਾਰੇ, ਬੇਗ ਮਲੀਜੈ, ਉੱਡ ਕਾਲਿਆ ਕਾਵਾਂ, ਛੇਤੀ ਜਾ ਮੈਨੂੰ ਮੇਰੇ ਪਿਆਰੇ ਤੱਕ ਮਿਲਣ ਦੀ ਤਾਂਘ ਹੈ। ਬੇਗ ਮਲੀਜੈ ਆਪਣੇ ਰਾਮ ਪਿਆਰੇ ਰਹਾਓ। ਅਸੀਂ ਇਹ ਸ਼ਬਦ ਸੁਣਿਆ, ਕਹਿ ਕਬੀਰ ਜੀਵਨ ਪਦ ਕਾਰਨ ਖਰ ਕੀ ਭਗਤ ਕਰੀਜੈ। ਅੰਤ ਤੇ ਕਹਿ ਰਹੇ ਨੇ
ਕਿ ਜੀਵਨ ਪਦਵੀ ਲਈ, ਅਮਰ ਪਦ ਪਾਉਣ ਲਈ, ਆਪਣੇ ਮੁਕਾਮ ਤੇ ਪਹੁੰਚਣ ਲਈ ਸਿਰਫ ਇੱਕੋ ਤਰੀਕਾ ਉਸ ਪਿਆਰੇ ਨੂੰ ਮਿਲਦਾ, ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਕਰ, ਉਹਦਾ ਸਿਮਰਨ ਕਰ। ਦੇਖੋ ਸਮਝਾਉਂਦੇ ਪਏ, ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ, ਇੱਕ ਪ੍ਰਮਾਤਮਾ ਦੀ ਭਗਤੀ ਕਰ। ਤੇ ਮਹਾਰਾਜ ਅਗਲਾ ਬਚਨ ਕਰ ਰਹੇ ਸਨ, ਕੇਵਲ ਨਾਰਾਇਣ ਦਾ ਨਾਮ ਹੀ ਜ਼ਿੰਦਗੀ ਦਾ ਆਧਾਰ ਬਣਾ ਤੇ ਆਪਣੀ ਰਸਨਾ ਨਾਲ ਰੋਜ਼ ਨੂੰ ਬੋਲਿਆ ਕਰ। ਤਰੀਕਾ ਦੱਸ ਗਏ ਜੀ ਕਿੱਡਾ ਕਮਾਲ ਦਾ। ਇੱਕ ਨਾਮ, ਇੱਕ ਨਾਰਾਇਣ ਨਾਮ ਆਧਾਰ। ਹਾਂ, ਜਿਹੜਾ ਇੱਕ ਨਾਮ ਹੈ ਉਹ ਆਧਾਰ ਹੈ। ਰਸਨਾ ਰਾਮ ਰਵੀਜੈ, ਤੂੰ ਰਸਨਾ ਤੋਂ ਪ੍ਰਮਾਤਮਾ ਨੂੰ, ਕਰਤਾਰ ਨੂੰ ਬੋਲ। ਉਹ ਨਾਲ ਦੱਸ ਵੀ ਗਏ ਤਰੀਕਾ, ਪਰ ਇਸ ਦਾ ਭਾਵ ਅਰਥ ਕੀ ਹੈ? ਥੋੜੀ ਜਿਹੀ ਬੇਨਤੀ ਹੈ ਜੀ। ਗੁਰਬਾਣੀ ਵਿੱਚ ਇਹ ਕੋਈ ਕਵੀਆਂ ਦੀ ਸ਼ਾਇਰੀ ਨਹੀਂ ਕਿ ਤੂੰ ਦਰਸ਼ਨ ਬਖਸ਼ ਦੇ, ਤੂੰ ਦੀਦਾਰ ਬਖਸ਼ ਦੇ। ਸੱਚ ਇਹ ਵੇ ਹਕੀਕਤ ਹੈ, ਜਿਨ੍ਹਾਂ ਨੇ ਦੀਦਾਰ ਦੀ ਤਾਂਗ ਰੱਖੀ, ਜਿਨ੍ਹਾਂ ਨੇ ਦੀਦਾਰ ਪਾਏ, ਸੱਚਮੁੱਚ ਉਹਨਾਂ ਨੇ ਦੀਦਾਰ ਤੋਂ ਪਹਿਲਾਂ ਜਿਹੜੀ ਬਿਰਹਾ ਦੀ ਅਵਸਥਾ ਸੀ ਜੀ, ਉਹਨੂੰ ਸਤਿਗੁਰੂ ਦੀ ਬਾਣੀ ਵਿੱਚ ਦਰਜ ਕਰ ਦਿੱਤਾ। ਆਪਣਾ ਉਹਨਾਂ ਦਾ ਅਨੁਭਵ ਹੈ। ਜਦੋਂ ਅਸੀਂ ਦਰਸ਼ਨ ਦੀ ਗੱਲ ਕਰਨੇ ਆ ਜੀ, ਦੀਦਾਰ ਦੀ ਗੱਲ ਕਰਦੇ ਹਾਂ। ਪਿਛਲੇ ਸਾਲਾਂ 'ਚ ਇੱਕ ਵਾਰ ਕਿਹਾ ਸੀ, ਇੱਥੇ ਸਬਜੈਕਟ ਚੱਲਿਆ ਸੀ ਕਿ ਦਰਸ਼ਨਾਂ ਵਿੱਚ ਬੜੀ ਵੱਡੀ ਸਮਰੱਥਾ ਹੈ। ਉਂਝ ਵੈਸੇ ਸਾਡੇ ਪੁਰਾਣੇ ਸ਼ਾਸਤਰਕਾਰ 4 ਤਰ੍ਹਾਂ ਦੇ ਦਰਸ਼ਨ ਮੰਨਦੇ ਸਨ ਜੀ, ਦੀਦਾਰ ਮੰਨਦੇ ਸਨ। ਪਹਿਲਾ ਦੀਦਾਰ ਹੁੰਦਾ ਸੀ ਕਿ ਪ੍ਰਤੱਖ ਦਰਸ਼ਨ। ਦਰਸ਼ਨ ਦਾ ਲਫ਼ਜ਼ੀ ਅਰਥ ਆਪਾਂ ਸਮਝ ਰਹੇ ਨਾ, ਦੇਖਣਾ, ਪ੍ਰਤੱਖ ਦਰਸ਼ਨ। ਦੂਸਰਾ ਹੁੰਦਾ ਸੀ ਸਰਵਣ ਦਰਸ਼ਨ। ਤੀਸਰਾ ਹੁੰਦਾ ਹੈ ਚਿੱਤਰ ਦਰਸ਼ਨ। ਸਰਵਣ ਦਰਸ਼ਨ, ਪ੍ਰਤੱਖ ਦਰਸ਼ਨ, ਚਿੱਤਰ ਦਰਸ਼ਨ ਤੇ ਚੌਥਾ ਹੁੰਦਾ ਹੈ ਜੀ ਸੁਪਨ ਦਰਸ਼ਨ। ਇਹ 4 ਦਰਸ਼ਨ ਨੇ। ਥੋੜਾ ਜਿਹਾ ਦੀ ਆਪਾਂ ਵਿਆਖਿਆ ਕਰ ਲੈਨੇ ਆ, ਹੋ ਸਕਦਾ ਹੈ ਦੁਨਿਆਵੀ ਤੌਰ ਤੇ ਸਭ ਨਾਲ ਵਾਪਰਦਾ ਹੋਵੇ। ਉਹ ਇਹ ਹੈ ਕਿ ਜਿਸ ਨੂੰ ਆਪਾਂ ਮਿਲਣਾ ਚਾਹੁੰਦੇ ਆ, ਜਿਸ ਨੂੰ ਆਪਾਂ ਮੁਹੱਬਤ ਕਰਨੇ ਆ, ਉਹ ਸਾਨੂੰ ਮਿਲਿਆ ਵੀ ਨਹੀਂ, ਪਰ ਜਦੋਂ ਉਹਦੀ ਆਵਾਜ਼ ਸਾਡੇ ਕੰਨਾਂ 'ਚ ਪੈ ਜਾਏ ਜਾਂ ਕੋਈ ਉਹਦਾ ਸੁਨੇਹਾ ਸਾਨੂੰ ਲਿਆ ਕੇ ਸੁਣਾਉਣਾ ਸ਼ੁਰੂ ਕਰਦਾ, ਗੁਰਮੁਖੋ ਅਸੀਂ ਕੰਨਾਂ ਨਾਲ ਸੁਣਦੇ ਹੋਏ ਉਹਦੇ ਆਕਾਰ ਨੂੰ, ਉਹਦੀ ਤਸਵੀਰ ਨੂੰ, ਉਹਦੇ ਫੇਸ ਨੂੰ ਆਪਣੇ ਜ਼ਿਹਨ ਵਿੱਚ ਵੇਖਣ ਲੱਗ ਪੈਂਦੇ। ਫਿਰ ਅਰਜ਼ ਹੈ, ਇਸ ਨੂੰ ਬੇਨਤੀ ਨੂੰ ਫਿਰ ਸੁਣਿਓ। ਸਰਵਣ ਦਰਸ਼ਨ ਦਾ ਮਤਲਬ ਕਿ ਜਿਸ ਨੂੰ ਆਪਾਂ ਮਿਲਣਾ ਚਾਹੁੰਦੇ, ਉਹਦੇ ਬਾਰੇ ਸਾਨੂੰ ਗੁਣ ਦੱਸੇ ਜਾ ਰਹੇ ਆ, ਉਹਦੇ ਬਾਰੇ ਸਾਨੂੰ ਦੱਸਿਆ ਜਾ ਰਿਹਾ ਹੈ। ਹਾਲਾਂਕਿ ਕਈ ਵਾਰੀ ਨਾ ਵੀ ਵੇਖਿਆ ਹੋਵੇ, ਪਰ ਸੁਣ ਸੁਣ ਕੇ ਆਪਣੇ ਅੰਦਰ ਉਹਦਾ ਤਸਵੀਰ, ਉਹਦੀ ਮੂਰਤ ਆਪਣੇ ਆਪ ਹੀ ਬਣ ਲੱਗ ਪੈਂਦੀ ਹੈ। ਇਹਨੂੰ ਕਹਿੰਦੇ ਸਰਵਣ ਦਰਸ਼ਨ। ਸੁਣਨਾ ਤੇ ਆਪਣੇ ਆਪ ਅੰਦਰ ਉਹਦੇ ਬਾਰੇ, ਉਹਦਾ ਫੇਸ, ਉਹਦਾ ਚਿਹਰਾ, ਉਹਦਾ ਰੂਪ ਜਾਂ ਉਹਦਾ ਢਾਂਚਾ ਬਣਾ ਲੈਣਾ, ਇਹਨੂੰ ਸਰਵਣ ਦਰਸ਼ਨ ਆਪਾਂ ਕਹਿੰਦੇ ਆ। ਪੁਰਾਤਨ ਸਮੇਂ ਸੀ। ਅਗਲਾ ਸ਼ਬਦ ਹੈ ਜੀ ਚਿੱਤਰ ਦਰਸ਼ਨ। ਚਿੱਤਰ ਦਰਸ਼ਨ ਦਾ ਭਾਵ ਸਿੱਧਾ ਹੈ ਕਿ ਬੋਲ ਨਹੀਂ ਰਿਹਾ, ਪਰ ਉਹਦੀ ਤਸਵੀਰ, ਉਹਦਾ ਚਿੱਤਰ, ਉਹਦੀ ਫੋਟੋ ਸਾਡੇ ਕੋਲ ਹੈ। ਅਸੀਂ ਉਹਦੀ ਫੋਟੋ ਵਿੱਚ ਉਹਦੀ ਝਲਕ ਪਾ ਰਹੇ ਹਾਂ, ਉਹਦੇ ਦੀਦਾਰ ਪਾ ਰਹੇ ਹਾਂ। ਉਂਝ ਮੈਂ ਆਪ ਨੂੰ ਬੇਨਤੀ ਕਰਦੇ ਹਾਂ ਕਿ ਕਰਤਾਰ ਦੀ, ਪ੍ਰਮਾਤਮਾ ਦੀ ਕੋਈ ਮੂਰਤ ਨਹੀਂ ਬਣ ਸਕਦੀ। ਫਿਰ ਸੁਣਿਓ, ਆਪ ਜੀ ਜਦੋਂ ਜਾਪ ਸਾਹਿਬ ਦਾ ਪਾਠ ਕਰਦੇ ਹੋ ਤੇ ਉਸ ਦੇ ਵਿੱਚ ਇਹ ਬਚਨ ਹੈ, ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨਹੀਂ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹੇ। ਆਪ ਜਾਪ ਸਾਹਿਬ 'ਚ ਇੱਕ ਪਾਠ ਕਰਦੇ ਹੋ ਕਿ ਚਿਤਰੰਗ ਬਹੀਨੈ ਕਿ ਏਕ ਹੈ ਅਧੀਨੈ। ਕਰਤਾਰ ਦੀ ਤਸਵੀਰ ਕੋਈ ਨਹੀਂ ਬਣ ਸਕਦੀ, ਪਰ ਫਿਰ ਵੀ ਮੈਂ ਦੁਨਿਆਵੀ ਅਰਥ ਕਰ ਰਿਹਾ। ਕੰਨਾਂ ਨਾਲ ਪਿਆਰੇ ਦੀ ਆਵਾਜ਼ ਸੁਣਨੀ ਜਾਂ ਕੋਈ ਸੁਣਾਏ, ਇਹ ਸਰਵਣ ਦਰਸ਼ਨ ਹੈ ਪਿਆਰਿਓ। ਦੂਸਰਾ ਉਹਦੇ ਸਵਰੂਪ ਨੂੰ, ਉਹਦੀ ਫੋਟੋ ਨੂੰ, ਉਹਦੀ ਤਸਵੀਰ ਨੂੰ, ਚਿੱਤਰ ਨੂੰ ਦੇਖ ਲੈਣਾ, ਇਹ ਚਿੱਤਰ ਦਰਸ਼ਨ ਹੈ। ਤੇ ਅਗਲੀ ਗੱਲ, ਕਈ ਵਾਰੀ ਸੁਣਿਆ ਵੀ ਨਹੀਂ ਹੁੰਦਾ, ਦੇਖਿਆ ਵੀ ਨਹੀਂ ਹੁੰਦਾ, ਜਿਸ ਨੂੰ ਆਪਾਂ ਮਿਲਣਾ ਚਾਹੁੰਦੇ ਆ, ਜਿਸ ਨੂੰ ਆਪਾਂ ਬਿਰਹਾ ਵਿੱਚ ਰੋਜ਼ ਆਵਾਜ਼ ਮਾਰਨੇ ਆ, ਰੋਨੇ ਆ, ਜਿਹੜਾ ਜਾਗਦਿਆਂ ਨਹੀਂ ਮਿਲਦਾ, ਕਈ ਵਾਰੀ ਰਾਤ ਨੂੰ ਸੁਪਨਿਆਂ ਵਿੱਚ ਆਪਣੀ ਝਲਕ ਦੇ ਜਾਂਦਾ ਹੈ, ਉਹਨੂੰ ਆਪਾਂ ਸੁਪਨ ਦਰਸ਼ਨ ਕਹਿੰਦੇ ਆ। ਮੈਂ ਆਵਾਂਗਾ ਉਸੇ ਵਿਸ਼ੇ ਤੇ ਜੋ ਭਾਈ ਸਾਹਿਬ ਗਾ ਕੇ ਗਏ, ਤੇ ਥੋੜਾ ਜਿਹਾ ਤੁਸੀਂ ਟਿਕਾ ਜ਼ਰੂਰ ਬਣਾਇਓ, ਕਿਉਂਕਿ ਕਥਾ ਹੈ ਟਿਕਾ ਦਾ ਵਿਸ਼ਾ। ਤੇ ਮੈਂ ਭਾਈ ਸਾਹਿਬ ਦੀਪ ਸਿੰਘ ਹੋਣੀ ਕਹਿ ਰਿਹਾ ਸੀ ਵੀ ਇੰਨਾ ਲੰਮਾ ਸਮਾਂ ਹੋ ਗਿਆ ਸੰਗਤ ਬੈਠੀ ਨੂੰ, ਵੀ ਮੈਂ ਕਥਾ ਕਰਨੀ ਹੈ, ਸੰਗਤ ਟਿਕੇਗੀ।
ਕਿਉਂਕਿ ਕਥਾਵਾਚ ਇਕੱਲਾ ਹੁੰਦਾ ਹੈ ਜੀ। ਭਾਈ ਸਾਹਿਬ ਹੁਣੀ 5 ਜਣੇ ਸਨ ਸਟੇਜ ਤੇ ਪੰਜਾਂ ਦੇ ਨਾਲ ਅੱਗੇ ਸਾਜ਼ ਵੀ ਸਨ ਜੀ, ਕਿਉਂਕਿ ਸਾਜ਼ ਵੀ ਜਿਹੜਾ ਨਾ ਉਹ ਸਾਡੇ ਅੰਦਰ ਨੂੰ ਖਿੱਚਦਾ ਹੈ। ਪਰ ਤੁਸੀਂ ਅਸੀਸ ਬਖਸ਼ਿਓ, ਫਿਰ ਮੈਂ ਬੇਨਤੀ ਕਰ ਲੱਗਾ ਵਾਂ, ਸਰਵਣ ਦਰਸ਼ਨ, ਚਿੱਤਰ ਦਰਸ਼ਨ, ਉਸ ਤੋਂ ਅੱਗੇ ਹੈ ਸੁਪਨ ਦਰਸ਼ਨ। ਪਰ ਸੱਚ ਇਹ ਗੁਰਬਾਣੀ ਨੇ ਸੁਣਨ ਨੂੰ ਵੀ ਸਵੀਕਾਰ ਕੀਤਾ ਹੈ। ਤੁਸੀਂ ਜਦੋਂ ਆਪ ਇਹ ਪਾਠ ਕਾ ਸੁਣ ਪੜ੍ਹਦੇ ਹੋ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਓ। ਤੇਰਾ ਨਾਮ ਸੁਣ ਸੁਣ ਕੇ, ਸੁਣ ਨਾਲ ਵੀ ਤੇਰੀ ਝਲਕ ਮਿਲਦੀ ਹੈ, ਚਿੱਤਰ ਵਿੱਚ ਵੀ ਹੈ। ਇਸ ਤੋਂ ਅਗਲੀ ਬੇਨਤੀ ਜਿਹੜਾ ਸੁਪਨ ਦਰਸ਼ਨ ਹੈ ਜੀ, ਇਹ ਉਹਨਾਂ ਹਿਰਦਿਆਂ ਨੂੰ, ਰੂਹਾਂ ਨੂੰ ਮਿਲ ਜਾਂਦਾ ਹੈ। ਇੱਕ ਤਾਂ ਜਿਹੜੇ ਬਿਰਹਾ ਦੇ ਵਿੱਚ, ਜਿਵੇਂ ਆ ਬੀਬੀ ਦੀ ਉਦਾਹਰਨ ਦਿੱਤੀ ਮਹਾਰਾਜ ਜੀ ਨੇ, ਕਿ ਉਹ ਪਤੀ ਦੀ ਇੰਤਜ਼ਾਰ ਕਰ ਰਹੀ ਹੈ, ਕਈ ਵਾਰੀ ਜਾਗਦਿਆਂ ਨਹੀਂ ਮਿਲਦਾ, ਸੱਚ ਇਹ ਵੀ ਸੁਪਨੇ ਵਿੱਚ ਆ ਕੇ ਮਿਲ ਜਾਂਦਾ ਹੈ, ਸੁਪਨੇ ਵਿੱਚ ਉਹਦੀ ਝਲਕ ਮਿਲ ਜਾਂਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਕੱਲ੍ਹ ਹੀ ਮੈਂ ਸ਼ਾਮ ਉੱਤੇ ਕਥਾ ਚੱਲ ਰਹੀ ਸੀ ਮਨ ਬਾਰੇ, ਤੇ ਇੱਕ ਮੈਂ ਉਦਾਹਰਨ ਸਨੋਜ਼ੇ ਦਿੱਤੀ ਸੀ। ਸਾਡੇ ਸਬ ਕੌਨਸ਼ੀਅਸ ਮਾਈਂਡ ਵਿੱਚ, ਸਾਡੇ ਅਚੇਤ ਮਨ ਵਿੱਚ ਜਿੰਨੀਆਂ ਯਾਦਾਂ ਸਾਡੀਆਂ ਨੇ ਉਹ ਸਾਰੀਆਂ ਸਟੋਰ ਹੋਈਆਂ ਪਈਆਂ ਨੇ। ਕੋਈ ਬੰਦਾ ਐਸਾ ਨਹੀਂ ਜਿਹਦੇ ਚਿੱਤ ਸਬ ਕੌਨਸ਼ੀਅਸ ਮਾਈਂਡ ਸਭ ਕੁਝ ਪਿਆ ਹੈ। ਕੱਲਾ ਇਸ ਨਹੀਂ, ਇਹ ਪਿਛਲੇ ਜਨਮ ਦਾ ਵੀ ਪਿਆ ਹੋਇਆ ਹੈ, ਕਈ ਜਨਮਾਂ ਦਾ ਪਿਆ ਹੈ, ਜਿਨ੍ਹਾਂ ਨੂੰ ਆਪਾਂ ਅੱਜ ਤੋਂ ਕਈ ਸਾਲ ਪਹਿਲਾਂ ਮਿਲੇ ਹਾਂ। ਇਹ ਗੱਲ ਹੋਰ, ਜੇ ਨਹੀਂ ਵੀ ਮਿਲੇ, ਉਹਨਾਂ ਬਾਰੇ ਕੋਈ ਖਿਆਲ ਹੀ ਬਣਾਇਆ, ਥਾਟ ਹੀ ਬਣਾਇਆ, ਕੋਈ ਫੁਰਨਾ ਬਣਾਇਆ। ਯਾਦ ਰੱਖਿਓ, ਫੁਰਨਾ ਬੀਜ ਕੇ ਉਹ ਸਬ ਕੌਨਸ਼ੀਅਸ ਮਾਈਂਡ ਉਹਨੂੰ ਸਾਂਭ ਲੈਂਦਾ ਹੈ, ਤੇ ਕਈ ਵਾਰੀ ਉਹ ਖਿਆਲ 50 ਸਾਲ ਬਾਅਦ ਸੁਪਨਾ ਬਣ ਕੇ ਸਾਹਮਣੇ ਆ ਜਾਂਦਾ ਹੈ, ਕਿਉਂਕਿ ਉਹ ਸੁਪਨੇ ਵਿੱਚ ਜੋ ਕੁਝ ਅੰਦਰ ਖਿਆਲ ਚੱਲ ਰਿਹਾ ਹੈ ਉਹ ਅਚੇਤ ਮਨ ਵਿੱਚ ਹੈ। ਤੇ ਗੁਰਬਾਣੀ ਨੇ ਸੁਪਨੇ ਦੇ ਦਰਸ਼ਨ ਨੂੰ, ਸੁਪਨੇ ਦੀ ਸੰਗਤ ਨੂੰ ਬਹੁਤ ਜ਼ਿਆਦਾ ਮੰਨਿਆ ਹੈ। ਜਿਵੇਂ 2-3 ਬਚਨ ਅਸੀਂ ਲੈਂਦੇ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਜੀ ਦਾ ਇੱਕ ਬਚਨ ਹੈ, ਜਿਹੜਾ ਸ਼ਬਦ ਹੈ ਨਾ, ਇਹ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ। ਇਹਦੇ ਵਿੱਚ ਬਚਨ ਹੈ, ਮੈਂ ਰੁਬੰਦੀ ਸਭ ਜਗ ਰੁਨਾ। ਇਹ ਬਿਰਹਾ ਹੀ ਹੈ ਨਾ ਜੀ। ਮੈਂ ਆਪਣੇ ਪਿਆਰੇ ਦੀ ਯਾਦ ਵਿੱਚ ਰੋਈ, ਤੇ ਮੇਰੇ ਅੰਦਰ ਦੀ ਬੇਬਲਤਾ ਨੂੰ ਦੇਖ ਕੇ ਸੱਚਮੁੱਚ ਜਿਨ੍ਹਾਂ ਦੇ ਕੰਨਾਂ ਵਿੱਚ ਆਵਾਜ਼ ਪਈ ਉਹ ਵੀ ਰੋ ਪਏ। ਮੈਂ ਰੁਬੰਦੀ ਸਭ ਜਗ ਰੁਨਾ, ਰੁਨੜੇ ਵਣੋਂ ਪੰਖੇਰੂ। ਸੱਚ ਇਹ ਜੰਗਲ ਦੇ ਪੰਛੀ ਵੀ ਰੋਏ, ਜੰਗਲ ਦੇ ਪੱਤੇ ਵੀ ਵੈਣ ਪਾਣ ਲੱਗੇ। ਮੈਂ ਰੁਬੰਦੀ ਸਭ ਜਗ ਰੁਨਾ, ਰੁਨੜੇ ਵਣੋਂ ਪੰਖੇਰੂ। ਇੱਕ ਨਾ ਰੁਨਾ ਮੇਰੇ ਤਨ ਕਾ ਬਿਰਖਾ, ਜਿਨਖੋਂ ਪਿਰੋਂ ਵਿਛੋੜੀ। ਕਹਿੰਦੇ ਨੇ ਇਸ ਨੂੰ ਰੋਣਾ ਨਹੀਂ ਆਇਆ ਜਿਨਨੇ ਵਿਛੋੜ ਦਿੱਤਾ। ਹੁਣ ਅਗਲੇ ਬਚਨ ਨੇ, ਸੁਪਨੇ ਆਇਆ ਪੀ ਗਿਆ। ਆਹ ਹੈ ਸੁਪਨ ਦਰਸ਼ਨ। ਸੁਪਨੇ ਆਇਆ ਪੀ ਗਿਆ, ਮੈਂ ਜਲ ਭਰਿਆ ਰੋਏ। ਪਹਿਲਾਂ ਰੋ ਰਿਹਾ ਸਾਂ ਆਇਆ ਨਹੀਂ, ਜਾਗਦਿਆਂ ਤਾਂ ਰੋਣਾ ਸੀ ਅਜੇ ਆਇਆ ਨਹੀਂ, ਤੇ ਸੁਪਨੇ ਵਿੱਚ ਆਇਆ ਝਲਕ ਦੇ ਕੇ ਚਲਾ ਗਿਆ। ਪਰ ਕਰਾਂ ਕਿ ਸੁਪਨੇ ਤੋਂ ਬਾਅਦ ਫਿਰ ਜਾ ਕੇ ਮੈਂ ਰੋਣ ਲੱਗ ਪਿਆ। ਹੁਣ ਇੱਥੇ ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਤੁਹਾਡੇ ਵਿੱਚੋਂ ਕਈਆਂ ਨੂੰ, ਗੁਰਮੁਖੋ ਯਾਦ ਰੱਖਿਓ, ਬਿਸਤਰਾ, ਕਿਉਂਕਿ ਸਾਨੂੰ ਤੇ ਰੋਜ਼ ਹੀ ਕਮਰੇ ਬਦਲਨੇ ਪੈਂਦੇ ਨੇ, ਹਫ਼ਤੇ ਬਾਅਦ ਬਦਲਣਾ ਪੈਂਦਾ, ਤੇ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਕਿ ਉਸ ਬਿਸਤਰੇ ਤੇ ਕਿਹੋ ਜਿਹੀ ਬਿਰਤੀ ਵਾਲਾ ਬੰਦਾ ਸੌਂਦਾ ਹੈ, ਉਹ ਕਮਰਾ ਕੈਸਾ ਹੈ। ਫਿਰ ਮੇਰੀ ਅਰਜ਼ ਸੁਣੀਏ, ਇਹ ਕੋਈ ਤੁਹਾਡਾ ਸਭ ਦਾ ਤਜਰਬਾ ਹੋਣਾ। ਇਸ ਕਰਕੇ ਮੈਂ ਥਾਂ ਥਾਂ ਜਾਂਦਿਆਂ ਗੱਲ ਕਹਿਣਾ ਕਿ ਅੱਜ ਕੱਲ੍ਹ ਰੇਡੀਓ ਮਿਲ ਜਾਂਦੇ ਆ, ਸਾਰਿਆਂ ਕੋਲ ਨੇ। ਭਾਵੇਂ ਕਮਰੇ 'ਚ ਨਾ ਵੀ ਸੌਵੋ, ਨਾ ਵੀ ਰੁਕੋ, ਪਰ ਘੱਟੋ ਘੱਟ ਉੱਥੇ ਗੁਰਬਾਣੀ ਨਿਰੰਤਰ ਚੱਲਣ ਦਿਓ, ਕਿਉਂਕਿ ਉਹ ਕਮਰੇ ਦਾ ਔਰਾ ਬਦਲ ਦਿੰਦੀ ਹੈ। ਜਿਹੜਾ ਸ਼ਬਦ ਹੈ ਨਾ ਜੀ, ਸੱਚੇ ਉਹ ਔਰਾ, ਸਾਰਾ ਵਾਤਾਵਰਨ ਬਦਲ ਜਾਂਦਾ ਜੀ। ਤੁਸੀਂ ਤਜਰਬਾ ਕਰਕੇ ਦੇਖਿਓ, ਇੱਕ ਕਮਰੇ 'ਚ ਲਗਾਤਾਰ ਗੁਰਬਾਣੀ ਚੱਲਦੀ ਰਹੇ। ਮੈਂ ਆਪ ਨੂੰ ਹੁਣੇ ਕਿਹਾ, ਆਪਾਂ ਕਹਾਂਗੇ ਜੀ ਸੁਣਨ ਵਾਲਾ ਕੋਈ ਨਹੀਂ, ਤੇ ਮੈਂ ਤਾਂ ਇੱਕ ਦਿਨ ਕਿਹਾ ਸੀ ਗੁਰਮੁਖੋ ਕਿ ਜਿਹੜਾ ਆਕਾਸ਼ ਤੱਤ ਹੈ, ਪਿਛਲੇ ਦਿਨ ਵੀ ਸ਼ਬਦ ਕਥਾ ਚੱਲ ਰਹੀ ਸੀ, ਆਕਾਸ਼ ਤੱਤ ਹੈ, ਇਹਦਾ ਗੁਣ ਸ਼ਬਦ ਹੈ, ਇਹਦਾ ਗਿਆਨ ਇੰਦਰਾ ਜਿਹੜਾ ਉਹ ਕੰਨ ਨੇ, ਜਿਹੜੀ ਸਪੇਸ ਹੈ। ਹੁਣ ਇਸ ਕਮਰੇ 'ਚ ਭਾਵੇਂ ਹਾਲ ਵੱਡਾ ਬਣ ਰਿਹਾ, ਪਰ ਜਿਹੜਾ ਆਨੰਦ ਇੱਥੇ ਬੈਠੇ ਆ ਰਿਹਾ ਨਾ, ਹੋ ਸਕਦਾ ਉਸ ਹਾਲ ਵਿੱਚ ਛੇਤੀ ਨਹੀਂ ਆਏਗਾ, ਸਮਾਂ ਲੱਗ ਜਾਂਦਾ, ਕਿਉਂਕਿ ਅਸੀਂ ਮਕਾਨ ਨੂੰ ਸਜਾਉਂਦਿਆਂ ਬਹੁਤ ਸਮਾਂ ਲਾਉਂਦੇ ਹਾਂ ਨਾ।
ਪਰ ਪਿਆਰਿਓ ਉਸ ਨੂੰ ਰੂਹਾਨੀ ਤੌਰ ਤੇ ਸਜਾਉਣ ਵਾਸਤੇ ਸੁਰਤੀ ਵਾਲਾ ਬੰਦਾ ਚਾਹੀਦਾ ਤੇ ਸ਼ਬਦ ਚਾਹੀਦਾ ਹੈ। ਜਿਹੜਾ ਸ਼ਬਦ ਦਾ ਵਿਸ਼ਾ ਹੈ ਉਹ ਆਕਾਸ਼ ਦਾ ਹੈ, ਕਿਉਂਕਿ ਸ਼ਬਦ ਆਕਾਸ਼ ਵਿੱਚ ਫੈਲਦਾ। ਮੈਂ ਬੋਲ ਰਿਹਾ, ਆਪ ਜੀ ਦੇ ਕੰਨਾਂ ਚੱਕ ਜਾ ਰਿਹਾ, ਮੇਰੇ ਆਕਾਸ਼ ਵਿੱਚੋਂ ਨਿਕਲਿਆ ਹੋਇਆ ਸ਼ਬਦ ਆਪ ਜੀ ਦੇ ਜਿਸਮ ਆਕਾਸ਼ ਵਿੱਚ ਜਾ ਰਿਹਾ। ਆਕਾਸ਼ ਤੱਤ ਹੈ ਨਾ, ਜੇ ਮੇਰੇ ਗਲੇ ਵਿੱਚ ਸਪੇਸ ਹੈ ਤੇ ਸ਼ਬਦ ਨਿਕਲ ਰਿਹਾ ਹੈ, ਤੇ ਜੇ ਆਪ ਜੀ ਦੇ ਕੰਨਾਂ ਵਿੱਚ ਸਪੇਸ ਹੈ ਤੇ ਸ਼ਬਦ ਜਾ ਰਿਹਾ ਨਾ, ਕਿਉਂਕਿ ਜਿੱਥੇ ਆਕਾਸ਼ ਖਤਮ ਹੋ ਜਾਏ ਉੱਥੇ ਸ਼ਬਦ ਨਹੀਂ ਜਾ ਸਕਦਾ। ਏਅਰ ਪਲੱਗ ਆਪਾਂ ਪਾਉਂਦੇ ਹਾਂ ਆਕਾਸ਼ ਖਤਮ ਕਰਨ ਦਾ ਯਤਨ ਕਰਨੇ, ਪਰ ਮੇਰੀ ਬੇਨਤੀ ਜਦੋਂ ਸਪੇਸ ਵਿੱਚ ਜਾ, ਇਹ ਇਸ ਜਿਹੜੇ ਖੁੱਲਾ ਥਾਂ ਹੈ ਉੱਥੇ ਲਗਾਤਾਰ ਜਿਹੜਾ ਸ਼ਬਦ ਗਾਇਆ ਜਾਏਗਾ, ਸੱਚ ਇਹ ਮਾੜੇ ਗੀਤ ਲਾਏ ਜਾਣ, ਭੈੜੇ ਗੀਤ ਲਾਏ ਜਾਣ, ਤੁਸੀਂ ਦੇਖੋਗੇ ਟਿਕੇ ਹੋਏ ਮਨ ਨੂੰ ਉਹ ਕਮਰਾ ਟਿਕਣ ਨਹੀਂ ਦੇਗਾ। ਖਿੰਡੇ ਹੋਏ ਮਨ ਵਾਸਤੇ ਸਭ ਕੁਝ ਚੱਲੇਗਾ। ਹੁਣ ਜਦੋਂ ਅਸੀਂ ਕਮਰੇ 'ਚ ਸ਼ਬਦ ਲਾ ਦੇਵਾਂਗੇ, ਬਾਣੀ ਲਾ ਦੇਵਾਂਗੇ, ਇੱਥੋਂ ਤੱਕ ਕਿ ਮੈਂ ਤਾਂ ਬੇਨਤੀ ਕਰਨਾ ਆਪਣੇ ਬੱਚਿਆਂ ਨੂੰ ਵੀ ਕਿ ਬੱਚਾ ਸੁੱਤਾ ਹੋਵੇ, ਉਹਦੇ ਕੋਲ ਇਸ ਢੰਗ ਨਾਲ ਮੂਲ ਮੰਤਰ ਦਾ ਪਾਠ ਲਾ ਦਿਓ ਕਿ ਉਸ ਸਬ ਕੌਨਸ਼ੀਅਸ ਮਾਈਂਡ ਵਿੱਚ ਸੁੱਤਿਆਂ ਹੋਇਆਂ ਵੀ ਜਾ ਸਕਦਾ ਹੈ। ਜਦੋਂ ਸੁਰਤ ਸੰਭਾਲੇਗਾ ਤੇ ਸ਼ਬਦ ਨਾਲ ਜ਼ਰੂਰ ਜੁੜੇਗਾ। ਅਰਜ਼ ਹੈ ਮੇਰੀ, ਹੁਣ ਉਹ ਸੁਪਨਾ ਆਇਆ, ਆਪ ਜੀ ਵਿੱਚੋਂ ਬਹੁਤ ਸਰੀਰ ਐਸੇ ਹੋਣਗੇ ਜਿਹੜੇ ਸੁਪਨੇ ਵਿੱਚ ਕਈਆਂ ਨੂੰ ਗੁਰਦੇਵ ਦੀ ਝਲਕ ਮਿਲੀ ਹੋਵੇਗੀ, ਸੁਪਨੇ ਵਿੱਚ ਕਿਸੇ ਮਹਾਂਪੁਰਖ ਦੇ ਦਰਸ਼ਨ ਹੋਏ ਹੋਣਗੇ, ਸੁਪਨੇ ਵਿੱਚ ਕਦੀ ਹਰਮੰਦਰ ਸਾਹਿਬ ਬੈਠੇ ਹੋਵੋਗੇ, ਸੁਪਨੇ ਵਿੱਚ ਕਦੀ ਕਿਸੇ ਤਖਤ ਤੇ ਬੈਠੇ ਹੋਵੋਗੇ, ਸੁਪਨੇ ਵਿੱਚ ਸੱਚ ਐਵੇਂ ਕਿਤੇ ਸੰਗਤ ਵਿੱਚ ਹੋਵੋਗੇ। ਉਸ ਸੁਪਨੇ ਤੋਂ ਬਾਅਦ ਭਾਵੇਂ 1 ਘੰਟਾ ਥੱਕੇ 10 ਘੰਟੇ ਦੇ ਹੋਈਏ, 1 ਘੰਟਾ ਨੀਂਦ ਆਵੇ ਤੇ ਸੁਪਨਾ ਆ ਜਾਏ ਰੂਹਾਨੀਅਤ ਦਾ, ਤੁਸੀਂ ਉਦੋਂ ਬਾਅਦ ਇੰਜ ਦੇਖੋਗੇ ਸਰੀਰ ਬਿਲਕੁਲ ਹਲਕਾ ਫੁਲਕਾ ਹੋ ਗਿਆ। ਤੇ ਜੇ ਸੁਪਨਾ ਆ ਜਾਏ ਮੰਦਾ, ਉਹ ਅੰਦਰ ਨੂੰ ਪਰੇਸ਼ਾਨ ਕਰ ਜਾਂਦਾ। ਅਕਸਰ ਜਿਨ੍ਹਾਂ ਬੰਦਿਆਂ ਦਾ ਰਾਤ ਨੂੰ ਬਲੱਡ ਪ੍ਰੈਸ਼ਰ ਵੱਧਦਾ, ਉਹਨਾਂ ਦੇ ਸੁਪਨੇ ਗੁੱਸੇ ਵਾਲੇ ਹੁੰਦੇ ਆ। ਇਹ ਸੱਚ ਹੈ ਜੀ, ਉਹ ਕ੍ਰੋਧਿਤ ਹੋ ਜਾਂਦੇ ਆ। ਮੈਂ ਚਲੋ ਆਪ ਜੀ ਦਾ ਜ਼ਿਆਦਾ ਖੰਡਾ ਨਹੀਂ ਬਣਾਂਗਾ। ਹੁਣ ਜਿਹਨੂੰ ਜਾਗਦਿਆਂ ਯਾਦ ਕੀਤਾ ਉਹ ਸੁਪਨੇ ਵਿੱਚ ਆ ਗਿਆ। ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ ਬੜਾ ਪਿਆਰਾ ਪ੍ਰਸੰਗ ਦਿੱਤਾ ਕਲਗੀਧਰ ਚਮਤਕਾਰ ਵਿੱਚ। ਪੀਰ ਬੁੱਧੂ ਸ਼ਾਹ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਟਾ ਸਾਹਿਬ ਗਏ ਨੇ। ਆਪ ਜਿਹੜੇ ਇਤਿਹਾਸ ਤੋਂ ਜਾਣੂ, ਪਤਾ ਹੈ ਕਿ ਭਗਾਣੀ ਦਾ ਯੁੱਧ ਹੋਇਆ। ਪਹਿਲਾਂ ਪੀਰ ਬੁੱਧੂ ਸ਼ਾਹ ਮਿਲਣ ਗਏ ਆ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਆਰਬਲਾ, ਮੈਂ ਦੁਨਿਆਵੀ ਕਹਿ ਰਿਹਾ, ਦੁਨਿਆਵੀ ਉਮਰ 22-23 ਸਾਲ ਦੇ ਕਰੀਬ ਹੈ ਜੀ, ਜਦੋਂ ਮਹਾਰਾਜ ਉੱਥੇ ਜਾਂਦੇ ਆ, ਪਹਿਲਾ ਜੰਗ ਲੜਦੇ ਆ। ਪੀਰ ਬੁੱਧੂ ਸ਼ਾਹ ਦੇ ਬੱਚੇ ਗੁਰੂ ਗੋਬਿੰਦ ਸਿੰਘ ਨਾਲੋਂ ਵੱਡੇ ਆ। ਯਾਦ ਰੱਖੋ ਬਜ਼ੁਰਗ ਹੈ, ਪਰ ਸਤਿਗੁਰੂ ਜੀ ਦੇ ਕੋਲ ਆਇਆ, ਸੁਣ ਕੇ ਸ਼ੋਭਾ ਆਇਆ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਕੀਤੇ ਨਾ, ਅੰਦਰ ਦੀ ਨਿਸ਼ਾ ਹੋ ਗਈ। ਨਿਸ਼ਾ ਸਮਝ ਗਏ, ਤਸੱਲੀ ਹੋ ਗਈ। ਉਹਨੇ ਚਰਨਾਂ 'ਚ ਬੈਠ ਕੇ ਕਿਹਾ, ਕਹਿਣ ਲੱਗੇ ਜੀ ਖੁਦਾ ਦਾ ਮਿਲਾਪ ਕਿਵੇਂ ਹੋ ਸਕਦਾ? ਕੋਈ ਉਹਨੇ ਮਾਨ ਨਹੀਂ ਕੀਤਾ, ਮੇਰੇ ਆਪਣੇ ਮੁਰੀਦ ਨੇ, ਮੇਰੇ ਆਪਣਾ ਬੱਚੇ ਨੇ, ਮੇਰੇ ਮੈਨੂੰ ਲੋਕ ਮੰਨਦੇ ਆ। ਉਹਨੇ ਕਿਹਾ ਖੁਦਾ ਦਾ ਵਸਲ ਕਿਵੇਂ ਹੋ ਸਕਦਾ ਹੈ? ਤੇ ਸਤਿਗੁਰਾਂ ਨੇ ਕਿਹਾ ਪੀਰ ਜੀ ਬਸ ਇੰਨੀ ਕੁ ਦੇਰ ਲੱਗਦੀ ਏ ਜਿਵੇਂ ਰਾਤ ਤੋਂ ਬਾਅਦ ਸਵੇਰ ਹੋ ਜਾਂਦੀ ਹੈ। ਰਾਤ ਤੋਂ ਬਾਅਦ ਸਵੇਰ ਹੁੰਦੀ, ਇੰਨਾ ਕੁ ਸਮਾਂ ਲੱਗਦਾ ਹੈ। ਅਗਲਾ ਸ਼ਬਦ ਕਿਹਾ, ਕਹਿਣ ਲੱਗੇ ਰੱਬ ਦੇ ਰਸਤੇ ਵਿੱਚ ਸਭ ਤੋਂ ਵੱਡੀ ਜਿਹੜੀ ਹੈ ਰੁਕਾਵਟ ਉਹ ਸੰਕੀਰਣਤਾ ਹੈ। ਸੰਕੀਰਣਤਾ ਸ਼ਬਦ ਸਮਝਦੇ ਜੀ? ਕੰਮ ਦਿਲਾ ਬੰਦਾ ਕਹੋ, ਆਪਣੇ ਕੀ ਦਾਇਰੇ ਵਿੱਚ ਜੀਣਾ, ਮੈਂ ਹੀ ਹਾਂ, ਮੇਰਾ ਧਰਮ ਹੀ ਕੀ ਹੈ, ਮੇਰਾ ਮਜ਼ਹਬੀ ਹੈ, ਸਿਰਫ ਅਸੀਂ ਹਾਂ। ਕਹਿਣ ਲੱਗੇ ਜਿੰਨਾ ਸੌੜਾਪਨ, ਸੌਦਾ ਲਫ਼ਜ਼ ਹੋਰ ਵਰਤਾਂ ਸੌਖਾ, ਸੌੜਾਪਨ ਮਨ ਦਾ ਸੌੜਾ ਹੋਣਾ, ਇਹ ਸਭ ਤੋਂ ਵੱਡੀ ਰੁਕਾਵਟ ਹੈ। ਕਹਿੰਦੇ ਇਹੋ ਜੀ ਮਿਲਣੀ ਮਿਲ ਕੇ ਗਿਆ, ਬੁੱਧੂ ਸ਼ਾਹ ਦਾ ਅੰਦਰ ਗੁਰੂ ਗੋਬਿੰਦ ਸਿੰਘ ਨੇ ਰਸ ਨਾਲ ਭਰਪੂਰ ਕਰ ਦਿੱਤਾ। ਮਹਾਰਾਜ ਨੇ ਕਿਹਾ ਤੂੰ ਸੱਚ ਦਾ ਪੀਰ ਹੈ। ਖੈਰ ਭਗਾਣੀ ਦਾ ਯੁੱਧ ਹੋਇਆ, ਇਹਦੇ ਭਰਤੀ ਕਰਾਏ ਕੋਈ ਪਠਾਨ, ਉਹਨਾਂ ਵਿੱਚੋਂ ਚਲੇ ਗਏ, ਸਿਰਫ ਇੱਕ ਕਾਲੇ ਖਾਨ ਨੂੰ ਛੱਡ ਕੇ ਬਾਕੀ ਸਭ ਚਲੇ ਗਏ। ਮਹਾਰਾਜ ਜੀ ਨੇ ਉਹਨੂੰ ਵੀ ਤੋੜ ਦਿੱਤਾ। ਇਸ ਦੇ 2 ਪੁੱਤਰ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਏ। ਪੀਰ ਬੁੱਧੂ ਸ਼ਾਹ ਜੀ ਵਾਪਸ ਗਏ। ਇਹਨਾਂ ਦੀ ਘਰ ਵਾਲੀ ਦਾ ਨਾਮ ਸੀ ਬੀਬੀ ਨਸੀਰਾਂ।
ਬੇਗਮ ਪੀਰ ਬੁੱਧੂ ਸ਼ਾਹ ਦੀ ਘਰ ਵਾਲੀ, ਪਤੀ ਵੀ ਜੰਗ ਵਿੱਚ ਗਿਆ ਹੈ ਤੇ 4 ਪੁੱਤਰ ਵੀ ਜੰਗ ਵਿੱਚ ਗਏ ਨੇ। ਸੱਚੀ ਮੁੱਚੀ ਉਹ ਵੀ ਰਾਹ ਦੇਖਦੀ ਪਈ ਸੀ। ਦੂਰੋਂ ਧੂੜ ਉੱਡਦੀ ਆਈ, ਪੀਰ ਬੁੱਧੂ ਸ਼ਾਹ ਜੀ ਆ ਰਹੇ ਨੇ। ਜਦੋਂ ਘਰ ਆਏ, ਪੁੱਤਰ ਸਿਰਫ 2 ਸਨ। 2 ਪੁੱਤਰ ਮੈਦਾਨੇ ਜੰਗ ਵਿੱਚ ਰਹਿ ਚੁੱਕੇ ਆ, ਸ਼ਹੀਦ ਹੋ ਗਏ ਨੇ। ਮਾਂ ਹੈ ਨਾ, ਮਾਂ ਦੀ ਤਾਂ ਮਮਤਾ ਹੈ, ਤੇ ਉਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਵੀ ਨਹੀਂ ਕੀਤੇ। ਮਮਤਾ ਇੰਨੀ ਪ੍ਰਬਲ ਸੀ। ਉਹਨੇ ਪੁੱਛਿਆ ਪੀਰ ਜੀ ਨੂੰ, ਮੇਰੇ 2 ਪੁੱਤਰ। 4 ਚੁਫੇਰੇ ਨਜ਼ਰ ਦੌੜਾਈ, ਸ਼ਾਇਦ ਪਿੱਛੇ ਹੋਣ, ਉਹ ਨਜ਼ਰ ਨਹੀਂ ਆਏ। ਫਿਰ ਪੁੱਛਿਆ 2 ਪੁੱਤਰ। ਪੀਰ ਜੀ ਨੇ ਇੱਕੋ ਗੱਲ ਕਹੀ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੋਂ ਮੈਂ ਬਾਹਰ ਆਇਆ ਹਾਂ। ਉਹ ਦੋਨੋਂ ਸ਼ਹੀਦ ਹੋ ਗਏ। ਮਾਂ ਸੀ, ਉਹ ਕੁਰਲਾ ਉੱਠੀ। ਉਹਦੀ ਮਮਤਾ ਹੈ, ਬਹੁਤ ਰੋਈ। ਪੀਰ ਜੀ ਨੇ ਇੱਕ ਗੱਲ ਕਹੀ, ਕਹਿ ਲੱਗੇ ਨਸੀਰਾ, ਤੂੰ ਮਾਂ ਹੈ, ਤੇਰੀ ਮਮਤਾ ਹੈ, ਤੂੰ ਰੋਏਂਗੀ, ਪਰ ਮੈਂ ਤੈਨੂੰ ਸੱਚੀ ਦੱਸਾਂ ਕਿ ਗੁਰੂ ਗੋਬਿੰਦ ਸਿੰਘ ਦੇ ਤੂੰ ਦੀਦਾਰ ਨਹੀਂ ਪਾਏ। ਜੇ ਤੂੰ ਦੀਦਾਰ ਪਾਏ ਹੁੰਦੇ ਤੇ ਅੱਜ ਤੇਰੀਆਂ ਅੱਖਾਂ ਚੋਂ ਇਹ ਦੁੱਖ ਦੇ ਅਥਰੂ ਨਹੀਂ, ਤੇਰੀਆਂ ਅੱਖਾਂ ਵਿੱਚੋਂ ਸ਼ੁਕਰਾਨੇ ਦੇ ਅਥਰੂ ਨਿਕਲਨੇ ਸਨ। ਮਰਨਾ ਤਾਂ ਸਭ ਨੇ ਹੈ, ਪਰ ਤੂੰ ਸੱਚ ਕਹਿਣਾ ਸੀ ਮੇਰੇ ਪੁੱਤਰ। ਉਸ ਥਾਂ ਤੇ ਰਹਿ ਗਏ ਜਿੱਥੇ ਕਬੂਲ ਹੋ ਗਏ। ਮੈਂ ਅਰਜ਼ ਕਰਾਂ, ਇਤਿਹਾਸ ਕਹਿੰਦਾ ਉਹ ਬੀਬੀ ਰੋਂਦੀ ਰੋਂਦੀ ਪੁੱਤਰਾਂ ਦੀ ਯਾਦ ਵਿੱਚ ਸੌਂ ਗਈ। ਪੁੱਤਰਾਂ ਦੀ ਯਾਦ ਵੀ ਸੁੱਤੀ, ਗਹਿਰੀ ਨੀਂਦ ਆਈ। ਉਹ ਨੀਂਦ ਤੋਂ ਬਾਅਦ ਉੱਠੀ, ਉੱਠਦਿਆਂ ਸਾਰ ਫਿਰ ਉੱਚੀ ਰੋਣ ਲੱਗ ਪਈ। ਜਦੋਂ ਫਿਰ ਦੁਬਾਰਾ ਉੱਚੀ ਰੋਈ, ਪੀਰ ਜੀ ਕੋਲ ਆਏ। ਉਹਨਾਂ ਨੇ ਪੁੱਛਿਆ, ਤੇਰੇ ਅੰਦਰ ਨੂੰ ਟਿਕਾ ਨਹੀਂ? ਉਹਨੇ ਬਿਲਕੁਲ ਨਹੀਂ ਹੁਣ ਕਿਹਾ ਹਾਏ ਮੇਰੇ ਪੁੱਤਰ, ਪਰ ਹੁਣ ਉਹਦੇ ਰੋਣੇ ਤੋਂ ਬਾਅਦ ਅੱਖਾਂ 'ਚ ਚਮਕ ਸੀ, ਉਹਦਾ ਅੰਦਰ ਕਿਸੇ ਰਸ ਸੀ। ਕਹਿਣ ਲੱਗੀ, ਪੀਰ ਜੀ ਜੋ ਤੁਸੀਂ ਕਹਿ ਰਹੇ ਸੋ ਉਹ ਬਹੁਤ ਸੱਚ ਹੈ। ਕਹਿੰਦੇ ਮੈਂ ਕੀ ਕਿਹਾ? ਤੁਸੀਂ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤੁਸੀਂ ਦੀਦਾਰ ਨਹੀਂ ਪਾਏ। ਕਹਿਣ ਲੱਗੀ, ਮੈਂ ਦੋਨਾਂ ਦੀ ਯਾਦ ਵਿੱਚ ਰੋਈ, ਤੁਸੀਂ ਮੈਨੂੰ ਚੁੱਪ ਕਰਾਉਂਦੇ ਰਹੇ। ਰੋਂਦਿਆਂ ਥੱਕ ਕੇ ਮੈਂ ਗਹਿਰੀ ਨੀਂਦ ਵੀ ਚਲੀ ਗਈ। ਨੀਂਦ ਵਿੱਚ ਕਲਗੀ ਵਾਲੇ ਨੇ ਆਪਣੇ ਦੀਦਾਰ ਬਖਸ਼ ਦਿੱਤੇ। ਨੀਂਦ ਵਿੱਚ ਕਲਗੀ ਵਾਲੇ ਨੇ ਦੀਦਾਰ ਬਖਸ਼ੇ। ਮੈਂ ਆਪਣੇ ਪੁੱਤਰਾਂ ਨੂੰ ਦੇਖਿਆ, ਉਹ ਨੂਰ ਸਨ। ਨੂਰ ਸਮਝ ਗਏ? ਉਹ ਚਾਨਣ ਸਨ। ਮੈਨੂੰ ਚਾਨਣ ਦਿਸੇ ਤੇ ਉਸ ਵਿੱਚੋਂ ਆਵਾਜ਼ ਆ ਰਹੀ ਸੀ, ਮੰਮਾ, ਅੰਮਾ, ਅਸੀਂ ਬਹੁਤ ਸਹੀ ਥਾਂ ਤੇ ਪਹੁੰਚ ਗਏ ਹਾਂ। ਅਗਲਾ ਸ਼ਬਦ ਕਲਗੀ ਵਾਲੇ ਦੀ ਝਲਕ ਮਿਲੀ। ਜਿਵੇਂ ਤੁਸੀਂ ਦੱਸਦੇ ਸੀ, ਮੈਂ ਉਸੇ ਤਰ੍ਹਾਂ ਸਵਰੂਪ ਦੇਖਿਆ ਤੇ ਮੈਨੂੰ ਆਵਾਜ਼ ਦੇ ਕੇ ਪੁੱਤਰਾਂ ਕੋਲ ਖਲੋਤੇ ਕਹਿ ਰਹੇ ਸਨ, ਨਸੀਰਾਂ, ਤੇਰੇ ਪੁੱਤਰ ਗਵਾਚੇ ਨਹੀਂ, ਇਹ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਗਏ ਆ। ਮੈਂ ਆਪ ਨੂੰ ਬੇਨਤੀ ਕਰਾਂ, ਹੈ ਤਾਂ ਸੁਪਨੇ ਦਾ ਦਰਸ਼ਨ ਹੀ ਨਾ। ਫਿਰ ਅਰਜ਼ ਸੁਣਿਓ, ਮਹਾਰਾਜ ਜੀ ਨੇ ਕਿਹਾ, ਬਚਨ ਹੈ ਕਿ ਮੈਂ ਰੁਵੰਦੀ ਸਭ ਜਗ ਰੁਨਾ, ਰੁਨੜੇ ਬਣੋ ਪੰਖੇਰੂ, ਇੱਕ ਨਾ ਰੁਨਾ ਮੇਰੇ ਤਨ ਕਾ ਬਿਰਖਾ ਜਿਨਖੋਂ ਪਿਰੋਂ ਵਿਛੋੜੀ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ। ਮੇਰੀ ਅਰਜ਼ ਸੀ, ਫਿਰ ਮੈਂ ਦੁਬਾਰਾ ਦੁਹਰਾਉਣ ਲੱਗਾ ਕਿ ਸਰਵਣ ਦਰਸ਼ਨ ਹੈ, ਚਿੱਤਰ ਦਰਸ਼ਨ ਹੈ, ਉਸ ਤੋਂ ਬਾਅਦ ਅਰਜ਼ ਕੀਤੀ ਸੁਪਨ ਦਰਸ਼ਨ ਹੈ, ਤੇ ਚੌਥਾ ਜਿਹੜਾ ਹੈ ਉਹ ਪ੍ਰਤੱਖ ਦਰਸ਼ਨ ਹੈ। ਜਿਹੜੀ ਭਗਤ ਕਬੀਰ ਸਾਹਿਬ ਜੀ ਬਾਤ ਕਰ ਰਹੇ ਸਨ ਸ਼ਬਦ ਵਿੱਚ, ਉਹ ਇੱਕ ਬਿਰਹਾ ਵਾਲੀ ਹਿਰਦੇ ਦੀ ਪੁਕਾਰ ਹੈ। ਥੋੜਾ ਜਿਹਾ ਉਧਰ ਦੇਖੀਏ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ। ਉਹ ਰਸਤਾ ਦੇਖ ਰਹੀ ਹੈ। ਇਹਦਾ ਮਤਲਬ ਅੰਦਰ ਦੀ ਉਹ ਅਵਸਥਾ ਹੈ ਕਿ ਜਦੋਂ ਵਾਹਿਗੁਰੂ ਜੀ ਦੇ ਦੀਦਾਰ ਵਾਸਤੇ ਜੀਵ ਰੂਪੀ ਇਸਤਰੀ ਜਿਹੜੀ ਹੈ ਉਹ ਪਰਮਾਤਮਾ ਦੇ ਆਉਣ ਦੀ ਇੰਤਜ਼ਾਰ ਕਰ ਰਹੀ ਹੈ। ਮਹਾਰਾਜ ਕਹਿੰਦੇ ਨੇ ਉਹਦਾ ਅੰਦਰ ਬੇਬਲ ਹੈ ਮਿਲਨੇ। ਸਤਿਗੁਰੂ ਬਚਨ ਕਰ ਰਿਹਾ ਕਿ ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਉਸਾਸਾ, ਔਰ ਨਾ ਭੀਜੈ। ਮੈਂ ਆਪ ਨੂੰ ਕਿਹਾ, ਜੇ ਉਹਨੂੰ ਕਹੋ ਵੀ ਤੈਨੂੰ ਵਿਛੋੜੇ ਨੂੰ ਕਿਤੇ ਕੱਪੜਿਆਂ ਨਾਲ ਦੂਰ ਕੀਤਾ ਜਾ ਸਕਦਾ?
ਵਿਛੋੜੇ ਨੂੰ ਖਾਣ ਵਾਲੇ ਭੋਜਨ ਨਾਲ ਦੂਰ ਕੀਤਾ ਜਾ ਸਕਦਾ ਹੈ? ਵਿਛੋੜੇ ਨੂੰ ਸੋਨੇ ਦੇ ਗਹਿਣਿਆਂ ਨਾਲ ਦੂਰ ਕੀਤਾ ਜਾ ਸਕਦਾ ਹੈ? ਵਿਛੋੜੇ ਨੂੰ ਕਿਸੇ ਦੁਨਿਆਵੀ ਪਦਵੀ ਨਾਲ ਦੂਰ ਕੀਤਾ ਜਾ ਸਕਦਾ ਹੈ? ਨਹੀਂ ਪਿਆਰਿਓ, ਜਿਨ੍ਹਾਂ ਦੇ ਤੁਰ ਅੰਦਰ ਪਿਆਰੇ ਦਾ ਵਿਛੋੜਾ ਪੈਦਾ ਹੋ ਜਾਏ, ਉਹ ਮਿਲਾਪ ਤੋਂ ਬਿਨਾ ਜੀ ਹੀ ਨਹੀਂ ਸਕਦੇ। ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਲੋਕ ਹੈ ਜੀ, ਕਬੀਰ ਬਿਰਹੋਂ ਭੁਜੰਗਮ ਮਨ ਬਸੈ, ਮੰਤ ਨਾ ਮਾਨੈ ਕੋਏ। ਇਸ ਦੇ ਅਰਥ ਵੀ ਦਾਸ ਕਰ ਦਿੰਦਾ ਹੈ ਕਿ ਬਿਰਹਾ ਦਾ ਭੁਜੰਗ, ਭੁਜੰਗਮ ਦਾ ਅਰਥ ਸੱਪ, ਭੁਜੰਗ। ਕਹਿੰਦੇ ਨੇ ਆਮ ਤੌਰ ਤੇ ਪੁਰਾਣੇ ਸਮੇਂ ਨਾ ਜੀ, ਕਿਸੇ ਨੂੰ ਸੱਪ ਡੰਗ ਮਾਰਦਾ ਸੀ ਤੇ ਉਹਨੂੰ ਮੰਤਰ ਨਾਲ ਜ਼ਹਿਰ ਉਤਾਰਦੇ ਸਨ। ਗੁਰਬਾਣੀ ਵਿੱਚ ਇੱਕ ਮੰਤਰ ਦਾ ਜ਼ਿਕਰ ਹੈ, ਗਰੁੜ ਮੰਤਰ, ਗਾਰੂੜੀ ਮੰਤਰ। ਸਤਿਗੁਰਾਂ ਨੇ ਉਹ ਉਦਾਹਰਨ ਮਾਇਆ ਲਈ ਦਿੱਤੀ ਹੈ ਕਿ ਗੁਰਮੁਖ ਕੋਈ ਗਾਰੜੂ ਤਿਨ ਮਲ ਦਾ ਲਾਈ ਭਾਈ। ਜਿਹੜਾ ਗਰੁੜ ਮੰਤਰ ਜਾਣਦਾ ਹੈ ਉਹ ਸੱਪ ਦੇ ਜ਼ਹਿਰ ਨੂੰ ਮੰਤਰ ਦੇ ਨਾਲ ਉਤਾਰ ਦਿੰਦਾ ਸੀ। ਇਹ ਸੀ ਜੀ ਅੱਜ ਵੀ ਭਾਰਤ ਵਿੱਚ ਹੈ ਕਿ ਇੱਕ ਐਲੋਪੈਥੀ ਆਪਾਂ ਕਹਿੰਦੇ ਆ, ਹੋਮਿਓਪੈਥੀ ਕਹਿੰਦੇ ਆ, ਆਯੁਰਵੇਦ ਕਹਿੰਦੇ ਆ। ਪਿਆਰਿਓ, ਇੱਕ ਮੰਤਰ ਔਸ਼ਧੀ ਸੀ ਕਿ ਮੰਤਰ ਦੇ ਨਾਲ ਕਿਸੇ ਬੰਦੇ ਦੇ ਰੋਗ ਨੂੰ ਦੂਰ ਕਰ ਦੇਣਾ। ਪਰ ਸਮਾਂ ਆਇਆ, ਉਹ ਜਿਹੜਾ ਉਹ ਪद्धਤੀ ਸੀ ਨਾ ਜੀ, ਉਹ ਸਿਰਫ ਇੱਕ ਪਖੰਡ ਦਾ ਰੂਪ ਧਾਰਨ ਕਰਕੇ ਰਹਿ ਗਈ। ਪਰ ਸੀ ਗੁਰਬਾਣੀ ਨੇ ਮੰਨਿਆ ਹੈ ਕਿ ਗਰੁੜ ਮੰਤਰ ਜਿਹੜਾ ਹੈ ਉਹ ਜ਼ਹਿਰ ਉਤਾਰ ਦਿੰਦਾ ਹੈ। ਪਰ ਮਹਾਰਾਜ ਕਹਿੰਦੇ ਨੇ ਜ਼ਹਿਰੀਲੇ ਤੋਂ ਜ਼ਹਿਰੀਲਾ ਸੱਪ ਡੰਗ ਮਾਰੇ, ਉਹਦੇ ਤੇ ਮੰਤਰ ਅਸਰ ਕਰਦਾ, ਉਹ ਜ਼ਹਿਰ ਉਤਰ ਜਾਂਦਾ ਹੈ। ਪਰ ਜਿਹਨੂੰ ਵਿਛੋੜੇ ਦਾ ਸੱਪ ਡੰਗ ਮਾਰ ਜਾਏ ਨਾ, ਚੇਤੇ ਰੱਖਿਓ, ਉਹਦੇ ਤੇ ਕੋਈ ਬੰਦੇ ਦਾ ਮੰਤਰ ਅਸਰ ਨਹੀਂ ਕਰਦਾ, ਉਹਦੇ ਤੇ ਸਿਰਫ ਮਿਲਾਪ ਹੀ ਹੈ। ਕਬੀਰ ਬਿਰਹੋਂ ਭੁਜੰਗਮ ਮਨ ਬਸੈ, ਮੰਤ ਨਾ ਮਾਨੈ ਕੋਏ, ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬੌਰਾ ਹੋਏ। ਉਹ ਕਿਵੇਂ ਜੀ ਸਕਦਾ ਪਿਆਰੇ ਤੋਂ ਬਿਨਾ? ਭਗਤ ਜੀ ਇਹ ਕਹਿ ਰਹੇ ਸਨ ਕਿ ਉਰ ਨਾ ਭਿੱਜੈ, ਉਹਦਾ ਕਿਸੇ ਵੀ ਗੱਲ ਤੇ ਚਿੱਤ ਨਹੀਂ ਭਿੱਜਦਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਦੁਹਰਾਉਣ ਲੱਗਾ, ਕਿਉਂਕਿ ਇਹ ਗੁਰਦੇਵ ਕਿਰਪਾ ਕਰੇ, ਵਾਹਿਗੁਰੂ ਮਿਹਰ ਕਰੇ, ਇਹ ਅਵਸਥਾ ਪੈਦਾ ਹੋ ਜਾਏ ਤੇ ਜਿਹਦੇ ਅੰਦਰ ਪੈਦਾ ਹੋਵੇਗੀ ਉਹ ਇਸ ਅਨੁਭਵ ਨੂੰ ਜਾਣਦਾ ਹੈ। ਮੈਂ ਹੋਰ ਅਰਜ਼ ਕਰਾਂ, ਮੰਨ ਲਓ ਦੁਨਿਆਵੀ ਤੌਰ ਤੇ ਸਾਡੇ ਅੱਤ ਦਾ ਨਜ਼ਦੀਕੀ ਕੋਈ ਦੁਨੀਆ ਤੋਂ ਚਲਾ ਜਾਂਦਾ ਹੈ, ਸੱਚ ਹੈ ਨਾ ਜੀ? ਪੁੱਤਰ ਚਲਾ ਜਾਏ, ਪਤੀ ਚਲਾ ਜਾਏ, ਮਾਂ ਚਲੀ ਜਾਏ, ਬਾਪ ਜਿਹਨੂੰ ਅਸੀਂ ਦਿਲੋਂ ਮੁਹੱਬਤ ਕਰਨੇ ਆ, ਜਿਸ ਵਕਤ ਉਹਨੂੰ ਪਤਾ ਲੱਗਦਾ ਹੈ ਕੋਈ ਚੀਜ਼ ਉਹਨੂੰ ਚੰਗੀ ਲੱਗਦੀ ਹੈ ਜੀ, ਉਹੀ ਘਰ ਹੈ ਜਿਹੜਾ ਇੰਨਾ ਸੋਹਣਾ ਲੱਗਦਾ, ਇੱਕੋ ਦਮ ਉਹ ਘਰ ਖਾਣ ਨੂੰ ਪੈਂਦਾ ਹੈ। ਉਹ ਗੱਡੀਆਂ, ਉਹ ਕਾਰਾਂ, ਉਹ ਬੱਚੇ, ਇੰਜ ਲੱਗਦਾ ਹੈ ਮੇਰਾ ਕੁਝ ਵੀ ਨਹੀਂ ਰਹਿ ਗਿਆ। ਪਿਆਰਿਓ, ਇੱਕ ਦੁਨਿਆਵੀ ਵਿਛੋੜਾ ਪੈ ਜਾਏ ਤੇ ਇਹ ਹਾਲਤ ਹੁੰਦੀ ਹੈ। ਤੇ ਜਿਹਨੂੰ ਰੱਬ ਦੇ ਵਿਛੋੜੇ ਦਾ ਅਹਿਸਾਸ ਹੋ ਜਾਏ, ਉਹ ਕਿਸੇ ਚੀਜ਼ ਨੂੰ ਪਸੰਦ ਕਰੇਗਾ। ਉਰ ਨਾ ਭਿੱਜੈ, ਉਹਦਾ ਅੰਦਰ ਭਿੱਜ ਨਹੀਂ ਰਿਹਾ। ਜਿਵੇਂ ਇੱਕ ਬਚਨ ਹੈ ਬਾਣੀ 'ਚ, ਓਹਾ ਪ੍ਰੇਮ ਪਿਰੀ ਕਨਿਕ ਮਾਨਿਕ ਗੱਜ ਮੋਤੀਅਨ ਲਾਲਨ ਨਹਿ ਨਾਹ ਨਹੀਂ। ਥੋੜੇ ਅਰਥ ਮੈਂ ਇਹਦੇ ਵੀ ਕਰ ਦੇਣਾ ਜੀ। ਓਹਾ ਪ੍ਰੇਮ ਪਿਰੀ ਸਿਰਫ ਆਪਣੇ ਪਿਆਰੇ ਵਾਹਿਗੁਰੂ ਜੀ ਦਾ ਪ੍ਰੇਮ ਹੈ। ਹੁਣ ਇਹਦੇ ਬਦਲੇ ਕਨਕ ਦਾ ਅਰਥ ਹੈ ਸੋਨਾ, ਮਾਨਕ ਦਾ ਅਰਥ ਹੈ ਮੋਤੀ, ਗੱਜ ਵੀ ਇੱਕ ਤਰ੍ਹਾਂ ਦਾ ਮੋਤੀ। ਕਨਕ ਮਾਨਕ ਗੱਜ ਮੋਤੀਅਨ ਲਾਲਨ। ਜੇ ਇਹ ਕਹੀਏ ਕਿ ਪ੍ਰੇਮ ਦੇ ਬਦਲੇ ਤੈਨੂੰ ਸੁੱਚੇ ਮੋਤੀਆਂ ਦੀ ਮਾਲਾ ਦੇ ਦਈਏ, ਪ੍ਰੇਮ ਦੇ ਬਦਲੇ 9 ਲੱਖਾਂ ਹਾਰ ਦੇ ਦਈਏ, ਪ੍ਰੇਮ ਦੇ ਬਦਲੇ ਤੂੰ ਗੱਲ ਕਰਨੀ ਛੱਡ ਪਿਆਰੇ ਦੀ, ਇਹਦੇ ਬਦਲੇ ਤੈਨੂੰ ਆ ਭੋਜਨ ਦੇ ਦਈਏ, ਬਸ ਧੰਨ ਗੁਰੂ ਅਰਜਨ ਦੇਵ ਕਹਿੰਦੇ ਨਾ, ਜਿਹਦੇ ਅੰਦਰ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਹੈ, ਕਨਕ ਮਾਨਕ ਗੱਜ ਮੋਤੀਅਨ ਲਾਲਨ ਨਹਿ ਨਾਹ ਨਹੀਂ। ਅੱਗੇ ਹੈ ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਚ ਕਿਚ ਨਾ ਚਾਹੀ। ਨਾ ਰਾਜ ਨਾ ਦੁਨੀਆ ਦੇ ਸਵਾਦ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਸਿਰਫ ਉਹ ਪਿਆਰੇ ਦੀ ਉਹਨੂੰ ਭੁੱਖ ਹੈ ਉਹਦੇ ਮਿਲਣ ਦੀ। ਦੇਖੋ ਬਾਣੀ 'ਚ ਬੜੇ ਬਚਨ ਐਸੇ ਨੇ। ਇੱਕ ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਮੈਨੂੰ ਯਾਦ ਆ ਰਿਹਾ ਸੀ ਸ਼ਬਦ ਦੇ ਕੇ ਪੜ੍ਹਦੇ ਹੁੰਦੇ ਨੇ, ਹੁਣ ਨਹੀਂ ਸੰਦੇਸ਼ ਰੋ ਮਾਇਓ, ਭਾਈ ਸਾਹਿਬ ਪੜ੍ਹਦੇ ਹੁੰਦੇ ਆ, ਇੱਕ ਕੋਸਰੋ ਇੱਕ ਕੋਹ ਦੂਰ ਜਾਂਦਾ ਹੁੰਦਾ ਸੀ ਤੇ ਉਹਦੇ 4-4 ਚਿੱਠੀਆਂ ਆਉਂਦੀਆਂ ਸਨ। ਅੱਜ ਪਿਆਰੇ ਨੂੰ ਕਈ ਸਾਲ ਹੋ ਗਏ ਗਿਆ, ਕੋਈ ਸੰਦੇਸ਼ ਵੀ ਨਹੀਂ ਆਇਆ। ਇੱਕ ਕੋਸਰੋ ਸਿੱਧ ਕਰਤ ਲਾਲ ਤਬ ਚਤਰ ਪਾਤਰੋ ਆਇਓ, 4-4 ਪੱਤਰਕਾਵਾਂ ਸਨ, ਹੁਣ ਕੋਈ ਪੱਤਰਕਾਰ ਨਹੀਂ। ਗੁਰਬਾਣੀ 'ਚ ਇੱਕ ਬਚਨ ਹੈ, ਵਿਛੋੜਾ ਸੁਣੈ ਦੁੱਖ
ਜਦੋਂ ਤੇਰਾ ਵਿਛੋੜਾ ਸੁਣਨਾ ਮੇਰੇ ਅੰਦਰ ਦੁੱਖ ਦੀਆਂ ਸੱਚਮੁੱਚ ਤਰੰਗਾ ਉੱਠਦੀਆਂ ਨੇ। ਵਿਛੋੜਾ ਸੁਣੈ ਦੁੱਖ ਵਿਨ ਡਿਠੇ ਮਰਿਯੋਦ, ਮਰਿਯੋਦ ਬਾਜ ਪਿਆਰੇ ਆਪਣੀ ਬਿਰਹੀ ਨਾ ਤੀਰੋਦ। ਆਪਣੇ ਪਿਆਰੇ ਤੋਂ ਬਿਨਾ ਤੁਰ ਅੰਦਰ ਨੂੰ ਟਿਕਾ ਨਹੀਂ। ਫਿਰ ਵੀ ਮੇਰੀ ਅਰਜ਼ ਹੈ ਕਿ ਇੱਕ ਉਹ ਇਸਤਰੀ ਜਿਹੜੀ ਬਿਰਹਾ ਦੇ ਵਿੱਚ ਹੈ। ਚਲੋ ਮੈਂ ਇੱਕ ਪੁਰਾਣੇ ਭਾਈ ਸਾਹਿਬ ਦੀਪ ਸਿੰਘ ਕਹਿ ਰਹੇ ਸਨ ਕਿ ਕਿਤੇ ਸਮਾਂ ਮਿਲਿਆ ਪੁਰਾਤਨ ਪ੍ਰਚਾਰ ਅੱਜ ਦਾ ਪ੍ਰਚਾਰ, ਇਹ ਵਿਸ਼ਾ ਤੇ ਬੜਾ ਵਿਸ਼ਾਲ ਹੈ। ਮੈਨੂੰ ਉਹਦੇ ਇੱਕ ਖਿਆਲ ਆਇਆ, ਗਿਆਨੀ ਮਾਨ ਸਿੰਘ ਝੌਰ, ਇੱਕ ਬਿਰਹਣੀ ਔਰਤ, ਪਤੀ ਨੇ ਸਵੇਰੇ ਕੁੱਕੜ ਦੀ ਬਾਂਗ ਦਿੱਤਿਆਂ ਉਹਨੇ ਚਲੇ ਜਾਣਾ। ਕੁੱਕੜ ਦੀ ਬਾਂਗ ਦਾ ਪਤਾ ਹੀ ਹੈ ਨਾ ਜੀ। ਸੱਚੀ ਤੁਹਾਨੂੰ ਦੱਸਾਂ, ਹੁਣ ਪੰਜਾਬੀ ਦੇ ਅਰਥ ਕਰਨ ਲਈ ਵੀ ਸਾਨੂੰ ਰੁਕਣਾ ਪੈਂਦਾ, ਕਿਉਂਕਿ ਅੱਜ ਦੇ ਨਿਆਣਿਆਂ ਨੂੰ ਨਹੀਂ ਪਤਾ। ਪਹਿਲੇ ਸਮੇਂ 'ਚ ਆਪਣੇ ਪਿੰਡਾਂ 'ਚ ਕੁੱਕੜ ਸਵੇਰੇ ਸਵੇਰੇ ਬਾਂਗ ਦਿੰਦਾ ਹੁੰਦਾ ਸੀ। ਉਹਦੇ ਅੰਮ੍ਰਿਤ ਵੇਲੇ ਹੋਣ ਦਾ ਸੂਚਕ ਸੀ। ਕਹਿੰਦੇ ਸਨ ਕੁੱਕੜ ਦੀ ਬਾਂਗ ਨਾਲ ਮੁਰਗੇ ਨੇ ਬਾਂਗ ਦਿੱਤੀ, ਮੁੱਠ ਪਿਆ। ਝੌਰ ਸਾਹਿਬ ਇਹ ਗੱਲ ਸੁਣਾਉਂਦੇ ਹੁੰਦੇ ਸਨ, ਕਹਿਣ ਲੱਗੇ ਇਹ ਪਤਾ ਲੱਗ ਗਿਆ ਵੀ ਪਤੀ ਨੇ ਸਵੇਰੇ ਚਲੇ ਜਾਣਾ, ਤਿਆਰੀ ਰਾਤ ਕਰ ਲਈਏ ਤੇ ਕੁੱਕੜ ਦੀ ਬਾਂਗ ਨਾਲ ਤੁਰ ਪੈਣਾ ਹੈ ਜਦੋਂ ਮੁਰਗੇ ਨੇ ਬਾਂਗ ਦੇਣੀ ਹੈ। ਤੇ ਉਹ ਰਾਤ ਕੁੱਕੜ ਨੂੰ ਸੰਬੋਧਨ ਕਰਕੇ ਇੱਕ ਸ਼ਬਦ ਕਹਿੰਦੀ ਸੀ। ਮੈਂ ਤਾਂ ਕਿਹਾ ਪੁਰਾਣੇ ਸਮੇਂ 'ਚ ਬੜੇ ਵਿਸ਼ਾਲ ਹਿਰਦੇ ਸਨ, ਕਥਾਵਾਚ ਗੱਲ ਖੁੱਲ੍ਹ ਕੇ ਕਰਦੇ ਸਨ ਤੇ ਸੁਣੀ ਵੀ ਜਾਂਦੀ ਸੀ। ਪਰ ਯਾਦ ਰੱਖਿਓ, ਜਿੰਨੀ ਸਰੋਤ ਸੰਕੀਰਨ ਹੋ ਗਈ ਉਹਨਾਂ ਵਕਤਾ ਵੀ ਸੰਕੀਰਨ ਹੋ ਗਿਆ। ਉਹਨਾਂ ਦੇ 2 ਸਤਰਾਂ ਨੇ ਅਰਥ ਮੈਂ ਕਰ ਦਿਆਂਗਾ। ਉਹ ਅਰਥ ਨੇ ਭੂਮੀ ਡੰਸ ਰਿਪੂ ਸ਼ਬਦ ਸੁਣ ਤਿਆਗ ਚਲਿਓ ਪਤੀ ਮੋਹੇ। ਭੂਮੀ ਡੰਸ, ਇਹ ਲਫ਼ਜ਼ ਤੇ ਸਮਝ ਪੈ ਰਹੇ ਨਾ। ਭੂਮੀ ਡੰਸ ਰਿਪੂ ਸ਼ਬਦ ਸੁਣ ਤਿਆਗ ਚਲਿਓ ਪਤੀ ਮੋਹੇ। ਸ਼ਿਵ ਸੁਤ ਬਾਹਨ ਤਾਸ ਰਿਪੂ ਭੌਰ ਮਿਲਾਮੂ ਤਾਹੇ। ਹੁਣ ਆਹ ਸ਼ਬਦ ਅਰਥ ਨਹੀਂ ਸਮਝ ਪਏ ਹੋਣੇ, ਮੈਂ ਫਿਰ ਬੇਨਤੀ ਕਰ ਲੱਗਾ। ਪਤੀ ਚੱਲਾ ਪ੍ਰਦੇਸ਼ ਤੇ ਵਿਛੋੜਾ ਸਹਿਆ ਨਹੀਂ ਜਾਂਦਾ। ਉਹ ਕਹਿ ਰਹੀ ਹੈ ਭੂਮੀ ਡੰਸ ਰਿਪੂ ਸ਼ਬਦ ਸੁਣ। ਭੂਮੀ ਡੰਸ, ਭੂਮੀ ਦਾ ਅਰਥ ਹੈ ਜ਼ਮੀਨ ਤੇ ਡੰਸ ਦਾ ਅਰਥ ਹੈ ਡਸਣਾ। ਇਹ ਇੱਕ ਪੁਰਾਣਾ ਸ਼ਬਦ ਵਰਦੇ ਭੱਬੂ ਕੁੱਤਾ, ਨਹੀਂ ਪਤਾ ਹੋਣਾ ਜੀ, ਨਹੀਂ ਨਾ, ਯਾਦ ਰੱਖਿਓ। ਇਹ ਜ਼ਮੀਨ ਉੱਤੇ ਤੁਰਦਾ ਹੁੰਦਾ ਸੀ, ਪਰ ਬਜ਼ੁਰਗਾਂ ਨੂੰ ਪਤਾ ਭੱਬੂ ਕੁੱਤਾ। ਹਾਂ, ਉਹ ਆਪਣੇ ਆਪ ਜ਼ਮੀਨ ਪੱਟੀ ਜਾਂਦਾ ਹੁੰਦਾ ਸੀ, ਉਹਨੂੰ ਭੂਮੀ ਡੰਸ ਕਹਿੰਦੇ ਆ, ਭੱਬੂ ਕੁੱਤਾ। ਭੂਮੀ ਡੰਸ ਰਿਪੂ, ਰਿਪੂ ਦਾ ਅਰਥ ਹੈ ਦੁਸ਼ਮਣ। ਇਹਦਾ ਅਰਥ ਹੈ ਜ਼ਮੀਨ ਨੂੰ ਪੱਟਣ ਵਾਲਾ ਜਿਹੜਾ ਕੀੜਾ, ਉਹਦਾ ਦੁਸ਼ਮਣ। ਉਹਦਾ ਦੁਸ਼ਮਣ ਕੌਣ ਹੈ? ਕੁੱਕੜ। ਕੁੱਕੜ ਜਿਹੜਾ ਸੀ ਭੱਬੂ ਕੁੱਤੇ ਬੜੇ ਖਾਂਦਾ। ਭੂਮੀ ਡੰਸ ਰਿਪੂ ਸ਼ਬਦ ਸੁਣ, ਇਹਦਾ ਅਰਥ ਹੋ ਗਿਆ ਜ਼ਮੀਨ ਨੂੰ ਪੱਟਣ ਵਾਲੇ ਭੱਬੂ ਕੁੱਤੇ ਦਾ ਦੁਸ਼ਮਣ ਕੁੱਕੜ ਮੁਰਗਾ। ਉਹਦੀ ਆਵਾਜ਼ ਸੁਣ ਕੇ ਵੇਖੋ ਕਿਵੇਂ ਚੱਲਦੀ ਪਈ। ਤੂੰ ਬਾਂਗ ਨਾ ਦਈ ਸਵੇਰੇ, ਨਹੀਂ ਤੇ ਤੇਰਾ ਹਾਲ ਮੰਦਾ ਕਰਾਂਗੀ, ਵਿਛੋੜਾ ਨਹੀਂ ਮੈਂ ਸਹਿ ਸਕਦੀ। ਭੂਮੀ ਡੰਸ ਰਿਪੂ ਸ਼ਬਦ ਸੁਣ। ਫਿਰ ਸੁਣਿਓ, ਜ਼ਮੀਨ ਨੂੰ ਪੱਟਣ ਵਾਲਾ ਭੱਬੂ ਕੁੱਤਾ, ਉਹਦਾ ਦੁਸ਼ਮਣ ਕੁੱਕੜ, ਉਹਦਾ ਸ਼ਬਦ ਸੁਣ ਕੇ ਤਿਆਗ ਚਲਿਓ ਪਤੀ ਮੋਹੇ। ਸਵੇਰੇ ਮੈਨੂੰ ਪਤੀ ਨੇ ਤਿਆਗ ਦੇਣਾ। ਅੱਗੇ ਸ਼ਿਵ ਸੁਤ ਬਾਹਨ ਤਾਸ ਰਿਪੂ। ਸ਼ਿਵ ਸੁਤ ਦਾ ਅਰਥ ਸਮਝ ਗਏ? ਸ਼ਿਵ ਜੀ ਦਾ ਪੁੱਤਰ ਗਣੇਸ਼, ਇਹੀ ਹੈ ਨਾ ਜੀ। ਤੇ ਗਣੇਸ਼ ਦੀ ਸਵਾਰੀ ਕੀ ਹੈ? ਸ਼ਿਵ ਸੁਤ ਬਾਹਨ ਤਾਸ ਰਿਪੂ। ਕਮਾਲ ਕਰਦੇ ਸਨ ਪੁਰਾਣੇ ਲੋਕ। ਜਿਹੜਾ ਗਣੇਸ਼ ਹੈ ਉਹਦੀ ਅਸਵਾਰੀ ਹੈ ਚੂਹਾ, ਤੇ ਚੂਹੇ ਦਾ ਦੁਸ਼ਮਣ ਕੌਣ ਹੈ? ਬਿੱਲਾ। ਉਹ ਕਹਿੰਦੀ ਮਰ ਜਾਣਿਆ ਦੇ ਸਹੀ ਬਾਂਗ, ਸਵੇਰੇ ਤੈਨੂੰ ਮੈਂ ਉਹਦੇ ਅੱਗੇ ਸੱਟਾਂਗੀ ਜਿਹੜਾ ਚੂਹੇ ਦਾ ਵੈਰੀ ਹੈ ਤੇ ਤੇਰਾ ਵੀ ਵੈਰੀ ਹੈ। ਸਵੇਰੇ ਤੈਨੂੰ ਬਿੱਲੇ ਅੱਗੇ ਪਾਵਾਂਗੀ ਜੇ ਤੂੰ ਬਾਂਗ ਦਿੱਤੀ ਤਾਂ। ਦੇਖੋ ਪੁਰਾਣੇ ਲੋਕ ਕਿਹੋ ਜੀ ਖਿਆਲ ਸੀ ਨਾ ਕਿ ਭੂਮੀ ਡੰਸ ਰਿਪੂ ਸ਼ਬਦ ਸੁਣ ਤਿਆਗ ਚਲਿਓ ਪਤੀ ਮੋਹੇ। ਸ਼ਿਵ ਸੁਤ ਵਾਹਨ। ਫਿਰ ਅਰਜ਼ ਸੁਣਿਓ, ਸ਼ਿਵ ਜੀ ਦਾ ਪੁੱਤਰ ਸੁਤ ਗਣੇਸ਼, ਉਹਦਾ ਵਾਹਨ, ਉਹਦੀ ਸਵਾਰੀ ਚੂਹਾ ਹੈ। ਸ਼ਿਵ ਸੁਤ ਵਾਹਨ ਤਾਸ ਰਿਪੂ, ਉਸ ਦੀ ਅਸਵਾਰੀ ਜਿਹੜੀ ਹੈ ਚੂਹਾ। ਚੂਹੇ ਦਾ ਦੁਸ਼ਮਣ ਬਿੱਲਾ, ਆਪਣਾ ਬਿੱਲਾ ਹੈ। ਭੌਰ ਮਿਲਾਵੂ ਤੋਹੇ। ਯਾਦ ਰੱਖੀ ਸਵੇਰੇ ਦਿਨ ਚੜ੍ਹਦਿਆਂ ਸਾਰ ਦੇਖਾਂ ਬਾਗ, ਤੈਨੂੰ ਮੈਂ ਟੋਕਰੇ ਚੋਂ ਕੱਢ ਕੇ ਉਹਦੇ ਅੱਗੇ ਸੱਟਾਂਗੀ। ਇਹਦਾ ਮਤਲਬ ਇਹ ਸੀ ਕਿ ਮੇਰੇ ਵਾਸਤੇ ਵਿਛੋੜਾ। ਵੈਸੇ ਇੱਕ ਹੋਰ ਸ਼ਬਦ ਹੈ,
ਇਹ ਵੀ ਚਲੋ ਮੈਂ ਲਫ਼ਜ਼ ਬੜਨਾ ਬੜੇ ਪੁਰਾਣੇ ਪੰਜਾਬੀ ਦੇ ਤੇ ਮੈਂ ਜਾਣ ਕੇ ਬੋਲਣਾ, ਕਿਉਂਕਿ ਤੁਹਾਡੀ ਸਾਡੀ ਪੀੜ੍ਹੀ ਤੋਂ ਬਾਅਦ ਇਹ ਸ਼ਬਦ ਇੱਥੇ ਮਰਨ ਵਾਲੇ ਨੇ। ਇਹ ਕੌੜਾ ਸੱਚ ਹੈ, ਇਹ ਨਹੀਂ ਰਹਿਣੇ। ਜੇ ਘਰਾਂ 'ਚ ਬੋਲੋਗੇ ਬਚੇ ਰਹਿਣਗੇ, ਜ਼ਰੂਰ ਬਚੇ ਰਹਿਣਗੇ। ਇੱਕ ਸ਼ਬਦ ਹੈ, ਆਜ ਸਖੀ ਹਮ ਇਵ ਸੁਣਿਓ, ਇਹ ਸੌਖੇ ਨੇ। ਆਜ ਸਖੀ ਸੌਖਾ ਹੈ ਨਾ, ਹੇ ਸਹੇਲੀ ਅੱਜ ਮੈਂ ਸੁਣਿਆ, ਆਜ ਸਖੀ ਹਮ ਇਵ ਸੁਣਿਓ ਪਹੁ ਫਾਟਤ ਪੀਆ ਗੌਨ। ਇਹ ਲਫ਼ਜ਼ ਨਹੀਂ ਸਮਝ ਪਏ ਹੋਣੇ। ਪਹੁ ਫਾਟਤ, ਬੀਬੀਆਂ ਬਜ਼ੁਰਗਾਂ ਨੂੰ ਪਤਾ ਹੈ, ਪੋਹ ਫਟਾਲਾ, ਸੂਰਜ ਨਿਕਲਣ ਤੋਂ ਪਹਿਲਾਂ ਜਿਹੜੀ ਲਾਲੀ ਹੁੰਦੀ ਹੈ ਉਹ ਪੋਹ ਫਟਾਲਾ ਕਹਿੰਦੇ ਆ ਨਾ। ਇਹਦਾ ਮਤਲਬ ਹੈ ਅੱਜ ਭੈਣੇ ਮੈਂ ਸੁਣਿਆ ਕਿ ਅੱਜ ਸਖੀ ਖਮ ਇਵ ਸੁਣਿਓ ਪੋਹ ਫਾਟਤ ਪੀਆ ਗੌਨ। ਪੀਆ ਦਰ ਤੇ ਪਤੀ, ਗੌਨ ਦਰ ਤੇ ਚਲੇ ਜਾਣਾ। ਮੈਂ ਸੁਣਿਆ ਕਿ ਅੱਜ ਸਵੇਰੇ ਪੋਹ ਫਟਾਲਾ ਹੋਣ ਨਾਲ ਸੂਰਜ ਦੀ ਲਾਲੀ ਜਦੋਂ ਨਿਕਲਣੀ ਉਦੋਂ ਪਤੀ ਨੇ ਚਲੇ ਜਾਣਾ। ਅੱਗੇ ਜੀ ਪੋਹ ਅਰ ਹੀਰੇ ਹੋੜ ਹੈ। ਫਿਰ ਯਾਦ ਰੱਖਿਓ ਪੋਹ ਫਟਾਲਾ ਕਿਹਾ, ਕਹਿੰਦੇ ਨੇ ਪੋਹ ਫਟਾਲਾ ਤੇ ਮੇਰੇ ਹਿਰਦੇ ਦੀ ਖੋੜ ਹੈ। ਸ਼ਰਤ ਹੈ ਇਸ ਪੋਹ ਫਟਾਲੇ ਤੋਂ ਪਹਿਲਾਂ ਮੇਰੇ ਸੱਜਣਾ ਮੇਰੇ ਹਿਰਦੇ ਨੇ ਪਾਟ ਜਾਣਾ ਹੈ, ਇਹਨੇ ਫਟ ਜਾਣਾ ਹੈ। ਤੇਰਾ ਵਿਛੋੜਾ ਅਸਹਿ ਹੈ। ਇਹ ਹੈ ਅਸਲ 'ਚ ਕਿ ਇੱਕ ਬਿਰਹਨੀ ਦੀ ਅੰਦਰ ਦੀ ਅਵਸਥਾ। ਤੇ ਭਾਈ ਸਾਹਿਬ ਜੋ ਪੜ੍ਹ ਰਹੇ ਸਨ ਕਿ ਪੰਥ ਨਿਹਾਰੈ ਕਾਮਨੀ ਲੋਚਨ ਭਰੀ ਲੈ ਉਸਾਸਾ, ਉਰ ਨਾ ਪੁੱਜੈ ਪਗ ਨਾ ਖਿਸੈ ਹਰ ਦਰਸ਼ਨ ਕੀ ਆਸਾ, ਉਡੋ ਨਾ ਕਾਗਾ ਕਾਰੇ ਬੇਗ ਮਿਲੀਜੈ ਆਪਣੇ ਰਾਮ ਪਿਆਰੇ। ਹੁਣ ਕਾਗਾ ਦਾ ਅਰਥ ਸੰਪਰਦਾਈ ਅਰਥ ਕੀਤੇ ਨੇ ਕਾਮ ਆਦਿਕ। ਉੱਡ ਸੱਚੀ ਤੁਹਾਨੂੰ ਦੱਸਾਂ ਅਰਥ ਮੈਂ ਵੀ ਕਰ ਜਾਂਗਾ ਕੀ ਸਨ ਇਹ ਉਹ ਮਹਾਂਪੁਰਖ ਜਾਣੇ। ਉਂਝ ਕਈਆਂ ਨੇ ਅਰਥ ਕੀਤੇ ਨੇ ਕਾਲਿਆ ਕਾਵਾਂ ਮਣਾ, ਜੇ ਤੂੰ ਉੱਡਣਾ ਹੀ ਹੈ ਨਾ ਰੱਜ ਰੱਜ ਕੇ ਉੱਡ, ਉਸ ਪਾਸੇ ਉੱਡ ਜਿਸ ਪਾਸੇ ਪਿਆਰੇ ਦੇ ਆਉਣ ਦਾ ਸੁਨੇਹਾ ਮਿਲਦਾ ਹੋਵੇ। ਉਡੋ ਨਾ ਕਾਗਾ ਕਾਰੇ ਕਾਲੇ ਕਾਂ ਉੱਠ, ਬੇਗ ਮਲੀਜੈ ਆਪਣੇ ਰਾਮ ਪਿਆਰੇ। ਮੈਂ ਫਿਰ ਅਰਜ਼ ਕਰਾਂਗਾ ਇਹ ਸੱਚੀ ਮੁੱਚੀ ਇੱਕ ਉਹ ਅਵਸਥਾ ਹੈ ਜਿਹਦੇ ਪਹਿਲੀ ਗੱਲ ਤਾਂ ਵਾਹਿਗੁਰੂ ਮਿਹਰ ਕਰੇ ਅੰਦਰ ਖਿੱਚ ਪੈਦਾ ਹੋ ਜਾਏ। ਇਹ ਸਿਰਫ ਗੱਲਾਂ ਹੀ ਨੇ, ਮੈਂ ਵੀ ਬੋਲ ਗਿਆ ਇਮੋਸ਼ਨ ਭਾਵਕਤਾ 'ਚ। ਵਾਹਿਗੁਰੂ ਜੀ ਕਿਰਪਾ ਕਰਨ ਪਹਿਲੀ ਗੱਲ ਵਿਛੋੜੇ ਦਾ ਅਹਿਸਾਸ ਹੋ ਜਾਏ। ਜਿਸ ਬੰਦੇ ਨੂੰ ਵਿਛੋੜੇ ਦਾ ਅਹਿਸਾਸ ਨਹੀਂ ਉਹਨੂੰ ਬਿਰਹਾ ਕਿੱਥੇ ਆ ਜਾਣਾ ਜੀ। ਵਿਛੋੜੇ ਤੋਂ ਬਿਨਾ ਪਹਿਲੀ ਸਟੇਜ ਕੀ ਵਿਛੋੜੇ ਦਾ ਮਹਿਸੂਸ ਹੋਣਾ ਹੈ। ਫਿਰ ਬਾਬਾ ਜੀ ਦਾ ਇੱਕ ਬਚਨ ਹੈ, ਦੇਖਣ ਕੋ ਮੁਸ਼ਤਾਕ ਮੁਖ ਕਜੇਹਾ ਤਉ ਧਣੀ। ਸੋਹਣਿਆ ਤੇਰਾ ਚਿਹਰਾ ਕੀ ਹੋ ਜਾਏ, ਮੈਂ ਉਤਾਵਲਾ ਹਾਂ ਤੇਰਾ ਸਵਰੂਪ ਦੇਖਣ ਦੇ ਲਈ। ਸਤਿਗੁਰਾਂ ਦਾ ਇੱਕ ਬਚਨ ਕਹੇ, ਭਉ ਤੇਰਾ ਭਾਂਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੂ ਨੀਤਾ ਨੀਤ। ਅਰਥ ਨੇ ਦੇ ਕਿ ਤੇਰਾ ਨਿਰਮਲ ਭਾਉ ਮੇਰੇ ਵਾਸਤੇ ਭੰਗ ਹੈ, ਮੇਰਾ ਚਿੱਤ ਥੈਲੀ ਜਿਹਦੇ 'ਚ ਪਾਇਆ ਹੈ। ਮੇਰੇ ਵਾਹਿਗੁਰੂ ਜੀ ਜਿਵੇਂ ਇੱਕ ਮੰਗਤਾ ਤੁਸੀਂ ਦੇਖਿਆ ਹੋਣਾ ਆਪਣੇ ਪਿੰਡਾਂ 'ਚ ਹੱਥ 'ਚ ਚਿੱਪੀ ਪਕੜਦੇ ਸਨ, ਚਿੱਪੀ ਪਾਤਰ ਭਾਂਡਾ ਪਕੜ ਕੇ ਬੂਹੇ ਅੱਗੇ ਖਲੋਂਦੇ ਸਨ। ਮੇਰੇ ਭਾਂਡੇ 'ਚ ਕੋਈ ਖੈਰ ਪਾ ਦਿਓ। ਸਤਿਗੁਰੂ ਕਹਿੰਦੇ ਨੇ ਸਿੱਖੋ ਮੈਂ ਤਾਂ ਆਪਣੇ ਹਿਰਦੇ ਦਾ ਭਾਂਡਾ ਬਣਾਇਆ, ਪਿਆਰੇ ਦੇ ਦਰਸ਼ਨਾਂ ਲਈ ਖੈਰ ਮੰਗਣਾ ਪਿਆ। ਕੋਈ ਖੈਰ ਪਾਏ। ਭਉ ਤੇਰਾ ਭਾਂਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੂ ਨੀਤਾ ਨੀਤ, ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭੀਖਿਆ ਪਾਏ। ਬਸ ਇੱਕ ਛੋਟੀ ਜਿਹੀ ਉਦਾਹਰਨ ਦਿਆਂਗਾ ਕਿਉਂਕਿ ਵੀਕਡੇ 'ਚ ਆਪਾਂ ਟਾਈਮ ਉਹ ਨਹੀਂ ਰੱਖਾਂਗੇ। ਸ਼ੁੱਕਰਵਾਰ ਤੋਂ ਟਾਈਮ ਵੱਧ ਵੀ ਲੱਗ ਜਾਏ ਤੇ ਕੋਈ ਨਹੀਂ। ਭਾਈ ਸਾਹਿਬ ਨੂੰ ਕਹਾਂਗੇ ਕਿ ਦਿਨ ਜ਼ਰੂਰ ਸੁਣਾਉਣ। ਬਹੁਤ ਸੋਹਣਾ ਪੜ੍ਹਦੇ ਲੱਖੀ ਜੰਗਲ ਖਾਲਸਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨਾ ਜੀ, ਚਾਰਾਂ ਲਾਲਾਂ ਦੀ ਸ਼ਹਾਦਤ ਤੋਂ ਬਾਅਦ, ਮਾਂ ਜੀ ਦੀ ਸ਼ਹਾਦਤ ਤੋਂ ਬਾਅਦ, ਸ਼ਹੀਦ ਸਿੱਖਾਂ ਤੋਂ ਬਾਅਦ ਮਾਲਵੇ ਦੀ ਧਰਤੀ 'ਚ ਪਹੁੰਚ ਗਏ। ਲੱਖੀ ਜੰਗਲ ਪਹੁੰਚਦੇ ਆ ਤੇ ਸੰਗਤ ਸਾਰੀ ਨੂੰ ਪਤਾ ਲੱਗ ਚੁੱਕਾ ਹੈ, ਮਾਲਵੇ ਦੀ ਸੰਗਤ ਨੂੰ, ਕਿ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸ਼ਹੀਦ ਹੋ ਚੁੱਕੇ ਆ। ਕਹਿੰਦੇ ਉਹ ਦੀਦਾਰ ਦੀ ਤਾਂਘ ਲੈ ਕੇ ਸਤਿਗੁਰਾਂ ਨੇ ਕੈਸੇ ਪਿਆਰੇ ਸ਼ਬਦ ਵਰਤੇ
ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਅਖਰੀ ਅਰਥ ਕਰਾਂਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲੱਖੀ ਜੰਗਲ ਆ ਕੇ ਆਪਣੇ ਦੀਦਾਰ ਬਖਸ਼ਿਆ। ਕੀ ਬੱਚਾ, ਕੀ ਬਜ਼ੁਰਗ, ਕੀ ਨੌਜਵਾਨ, ਕੀ ਬਿਰਧ, ਕੀ ਛੋਟੀ ਬੇਟੀ, ਕੀ ਮੁਟਿਆਰ, ਕੋਈ ਬਜ਼ੁਰਗ, ਹਰ ਇੱਕ ਦੇ ਮਨ ਵਿੱਚ ਇੱਕੋ ਤੜਫ ਹੈ ਕਿ ਮੈਂ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਾਂ। ਚੈਨ ਨਹੀਂ ਆ ਰਿਹਾ। ਉੱਥੇ ਮਹਾਰਾਜ ਜੀ ਨੇ ਉਦਾਹਰਨ ਕੀ ਲਈ ਕਿ ਜਿਵੇਂ ਮੱਝਾਂ ਚਾਰਨ ਵਾਲਾ ਮਾਹੀ ਉਸ ਦੀ ਆਵਾਜ਼ ਨੂੰ ਸੁਣ ਕੇ, ਮਈਆਂ ਜਿਹੜੀਆਂ ਨੇ, ਮੱਝਾਂ ਨੇ ਸੱਚੀ ਜਿਹੜਾ ਚਾਰਦਾ, ਉਹਦੀ ਆਵਾਜ਼ ਨੂੰ ਸੁਣ ਕੇ ਉਹ ਚਰਨਾ ਛੱਡ ਜਾਂਦੀਆਂ ਨੇ, ਪਾਣੀ ਪੀਣਾ ਛੱਡ ਜਾਂਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ, ਇਹ ਸੰਗਤਾਂ ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਨੇ, ਇਹ ਸਭ ਕੁਝ ਭੁੱਲ ਗਈਆਂ ਨੇ, ਸਿਰਫ ਤੇਰੇ ਦੀਦਾਰ ਹੀ ਚਾਹੀਦੇ ਨੇ। ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ, ਸੁਣ ਕੇ ਸਦ ਮਾਹੀ ਦਾ, ਮੇਹੀ ਪਾਣੀ ਘਾਓ ਮਤੋ ਨੇ, ਕਿਸੇ ਨਾਲ ਨਾ ਰਲਿਆ ਕਾਈ। ਅੰਦਰ ਚੈਨ ਨਹੀਂ ਆ ਰਿਹਾ, ਕਿਸੇ ਨਾਲ ਕੋਈ ਨਹੀਂ ਰਲ ਰਿਹਾ, ਕਿਸੇ ਨਾਲ ਨਾ ਰਲਿਆ ਕਾਈ। ਕੋਈ ਸ਼ੌਕ ਪਇਓ ਨੇ, ਗਿਆ ਫਿਰਾਕ, ਵਿਛੋੜਾ ਦੂਰ ਹੋ ਗਿਆ, ਮਿਲਿਆ ਮਿਤ ਮਾਹੀ, ਤਾਈਓ ਸ਼ੁਕਰ ਕੀਤੋ ਨੇ। ਜਦੋਂ ਗੁਰੂ ਗੋਬਿੰਦ ਸਿੰਘ ਦਾ ਮਿਲਾਪ ਹੋਇਆ, ਉਦੋਂ ਉਹਨਾਂ ਦੇ ਅੰਦਰ ਨੂੰ ਸ਼ਾਂਤੀ ਮਿਲੀ। ਅੱਜ ਜਿਹੜੇ ਸ਼ਬਦ ਸਨ ਨਾ ਜੀ, ਇਹ ਅਵਸਥਾ ਤੇ ਕਦੋਂ ਆਉਣੀ? ਐਵੇਂ ਸਟੇਜ ਤੇ ਬਹਿ ਕੇ ਕਰੀ ਜਾਵਾਂ ਮੈਂ ਗੱਲਾਂ। ਪਹਿਲਾਂ ਇਹ ਬੇਨਤੀ ਕਰੀਏ, ਸਤਿਗੁਰੂ ਇੱਕ ਖਿੱਚ ਪੈਦਾ ਕਰੋ, ਅਸੀਂ ਵਿਛੜੇ ਹੋਏ ਹਾਂ। ਇੱਥੇ ਤਾਂ ਬੰਦੇ ਵਿਛੋੜੇ ਨੂੰ ਜੀਵਨ ਸਮਝੀ ਬੈਠੇ ਆ। ਵਿਸਾਖ ਦਾ ਮਹੀਨਾ ਚੜ੍ਹਨਾ ਤੇ ਗੁਰੂ ਸਾਹਿਬ ਦਾ ਬਚਨ ਹੈ, ਵਿਸਾਖ ਧੀਰਨ ਕਿਉ ਵਾਂਡੀਆਂ ਜਿੰਨਾ ਪ੍ਰੇਮ ਵਿਛੋ, ਜਿਹਦੇ ਅੰਦਰ ਪ੍ਰੇਮ ਹੀ ਕੋਈ ਨਹੀਂ, ਵਿਛੋੜੇ ਦਾ ਅਹਿਸਾਸ ਹੀ ਕੋਈ ਨਹੀਂ। ਪ੍ਰੇਮ ਦਾ ਵਿਛੋੜਾ ਪੈ ਜੇ ਬੰਦਾ ਕੀ ਕਰੇਗਾ? ਸਮਾਂ ਸਮਾਪਤ ਹੈ, ਥੋੜਾ ਜਿਹਾ ਆਓ ਜੀ ਨਾਮ ਜਪ ਲਈਏ। ਕਿਰਪਾ ਕਰਿਓ, ਕੱਲ ਨੂੰ ਜੋ ਲੜੀਵਾਰ ਕਥਾ ਚੱਲ ਰਹੀ ਹੈ ਜੀ, ਭਗਤ ਕਬੀਰ ਸਾਹਿਬ ਦੇ ਸ਼ਲੋਕ ਨੇ, ਕਬੀਰ ਜਾ ਕੋ ਖੋਜ ਤੇ ਪਾਇਓ ਸੋਈ ਠੌਰ, ਸੋਈ ਫਿਰਕੈ ਤੂੰ ਪਿਆ ਜਾ ਕੋ ਕਹਿਤਾ। ਔਰ ਇਹ ਕੱਲ ਨੂੰ ਆਪਾਂ ਵਿਚਾਰਾਂਗੇ। ਮੈਂ ਸਨਮਾਨਯੋਗ ਬਾਬਾ ਧਰਮ ਸਿੰਘ ਜੀ ਟਕਸਾਲ ਔਰ ਭਾਈ ਦੀਪ ਸਿੰਘ ਜੀ, ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਜਿਹੜੇ ਆਪ ਜੀ ਦੇ ਦਰਸ਼ਨ ਕਰਾ ਦਿੰਦੇ ਆ। ਪਹਿਲਾਂ ਦਾਸ ਬੋਲੇਗਾ, ਦੂਜੇ ਹਿੱਸੇ ਵਿੱਚ ਸਿੰਘੋ ਤੁਸੀਂ ਬੋਲਣਾ, ਤੇ ਤੀਜੇ ਹਿੱਸੇ ਵਿੱਚ ਬੀਬੀਆਂ ਭੈਣਾਂ। ਸਾਰੇ ਕਿਰਪਾ ਕਰਿਓ ਜੀ, 3 ਹਿੱਸਿਆਂ 'ਚ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਾਰੇ ਬੋਲੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਿੰਘੋ ਉੱਚੀ ਆਵਾਜ਼ 'ਚ ਬੋਲੋ। ਵਾਹ ਵਾਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹ ਵਾਹ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਹਜ਼ੂਰ।
ਆਪ ਜੀ ਦੇ ਸਨਮੁਖ ਬੈਠ ਕੇ ਸ਼ਬਦ ਅਰਥ ਕਰਦਿਆਂ, ਕਥਾ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ, ਪ੍ਰਮਾਣ ਦਿੰਦਿਆਂ ਸਤਿਗੁਰੂ ਬੇਅੰਤ ਬੇਅੰਤ ਭੁੱਲਾਂ ਹੋਈਆਂ ਨੇ। ਸਾਧ ਸੰਗਤ ਜੀ, ਕੱਲ੍ਹ ਨੂੰ ਭਗਤ ਕਬੀਰ ਸਾਹਿਬ ਜੀ ਦੇ ਜੋ ਸ਼ਲੋਕਾਂ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ, ਉਸ ਦੀ ਵਿਚਾਰ ਆਪ ਸੰਗਤ ਨਾਲ ਸਾਂਝੀ ਕਰਾਂਗਾ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਦਾ ਬਾਬਾ ਧਰਮ ਸਿੰਘ ਜੀ ਵੱਲੋਂ, ਸਮੂਹ ਗੁਰੂ ਕੀਆਂ ਸੰਗਤਾਂ ਦੇ ਵੱਲੋਂ, ਸਾਰੇ ਹੀ ਸੇਵਾਦਾਰਾਂ ਦੇ ਵੱਲੋਂ ਧੰਨਵਾਦ ਹੈ, ਜੀਓ ਆਇਆ ਹੈ। ਕੱਲ੍ਹ ਦੇ ਸਮਾਗਮ ਦੇ ਵਿੱਚ ਵੀ 6 ਵਜੇ ਤੋਂ ਦੀਵਾਨ ਦੀ ਆਰੰਭਤਾ ਹੋਵੇਗੀ। ਭਾਈ ਸਰਬਜੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਪਹਿਲੀ ਕੀਰਤਨ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਉਪਰੰਤ 7 ਵਜੇ ਤੋਂ 8 ਵਜੇ ਤੱਕ ਭਾਈ ਹਰਜਿੰਦਰ ਸਿੰਘ ਜੀ ਹਾਜ਼ਰੀ ਭਰਨਗੇ ਔਰ 8 ਵਜੇ ਤੋਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹ ਗੁਰਮਤਿ ਵਿਚਾਰਾਂ ਦੀ ਸਾਂਝ ਆਪ ਸੰਗਤ ਦੇ ਨਾਲ ਪਾਉਣਗੇ ਜੀ। 5 ਅਪ੍ਰੈਲ ਨੂੰ ਸਵੇਰੇ 10 ਵਜੇ ਸ਼ਨੀਚਰਵਾਰ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਗੁਰੂ ਘਰ ਵਿਖੇ ਤਿਆਰ ਹੋਵੇਗਾ। ਕਕਾਰ ਗੁਰੂ ਘਰ ਵੱਲੋਂ ਉਪਲਬਧ ਹੋਣਗੇ ਜੀ। ਸੋ ਅੰਮ੍ਰਿਤ ਭਲਾਖੀ ਕਿਰਪਾ ਕਰਕੇ 9-10 ਵਜੇ ਸਵੇਰੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਜੋ 6 ਤਰੀਕ ਨੂੰ ਨਗਰ ਕੀਰਤਨ ਵਾਲੇ ਦਿਨ ਪਾਰਕਿੰਗ ਦੀ ਫੈਸਿਲਿਟੀ ਹੈ, ਉਹ ਹੈਂਸਨ ਰੋਡ ਤੋਂ ਪਿਛਲੇ ਪਾਸੇ ਜਾ ਕੇ ਜੋ ਗੁਰੂ ਘਰ ਦੀ ਕੰਧ ਦੀ ਬੈਕ ਸਾਈਡ ਦੇ ਉੱਪਰ ਬਾਹਰ ਫੈਂਸਡ ਪ੍ਰਾਪਰਟੀ ਹੈ ਗੁਰੂ ਘਰ ਦੀ, ਉਹਦੇ ਵਿੱਚ ਸਾਰੀ ਹੀ ਪਾਰਕਿੰਗ ਦੀ ਜੋ ਫੈਸਿਲਿਟੀ ਹੈ ਉੱਥੇ ਕੀਤੀ ਗਈ ਹੈ। ਗ੍ਰੈਂਟ ਲਾਈਨ ਰੋਡ ਤੇ ਜੋ ਗੇਟ ਹਨ ਉਹ ਬੰਦ ਹੋਣਗੇ। ਸੋ ਪਿਛਲੇ ਪਾਸੇ ਤੋਂ ਪਾਰਕਿੰਗ ਲੋਟ ਤੋਂ ਗੋਲਫ ਕਾਰਟਸ ਦੇ ਨਾਲ ਸੰਗਤ ਨੂੰ ਅੰਦਰ ਲਿਆਂਦਾ ਜਾਵੇਗਾ ਔਰ ਬਾਹਰ ਪਹੁੰਚਾਇਆ ਜਾਵੇਗਾ। ਆਪ ਸਭ ਨੇ ਪਾਰਕਿੰਗ ਵਲੰਟੀਅਰਸ ਦੀ ਨਾਲ ਸਹਿਯੋਗ ਕਰਨ ਦੀ ਕਿਰਪਾਲਤਾ ਕਰਨੀ ਜੀ। ਸ਼ਨੀਚਰਵਾਰ ਨੂੰ ਸਾਰੇ ਦਿਨ ਦਾ ਦੀਵਾਨ, ਜਿੱਥੇ ਸਪੋਰਟਸ ਡੇ ਹੋਵੇਗਾ ਉੱਥੇ ਗੁਰੂ ਦਰਬਾਰ ਅੰਦਰ ਸਾਰੇ ਦਿਨ ਦਾ ਦੀਵਾਨ ਹੋਵੇਗਾ। ਆਪ ਸਭ ਨੇ ਦੀਵਾਨ ਅੰਦਰ ਵੀ ਹਾਜ਼ਰੀਆਂ ਭਰਨ ਦੀ 5 ਤਰੀਕ ਨੂੰ ਕਿਰਪਾਲਤਾ ਕਰਨੀ ਜੀ। ਆਓ ਹੁਣ ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਅੱਜ ਦੇ ਜੋ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹੈ, ਭਾਈ ਗੁਰਦਿਆਲ ਸਿੰਘ ਜੀ ਅਤੇ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਗਈ ਹੈ। ਸਤਿਗੁਰੂ ਜੀ ਕੀਤੀ ਹੋਈ ਸੇਵਾ ਥਾਏ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਤੁਮ ਪਹਿ ਅਰਦਾਸ, ਬਾਰਿਕ ਤੇਰੇ ਤੁਮਰੀ ਕਿਰਪਾ ਮਹਿ, ਕੋਇ ਨ ਜਾਣੈ ਤੁਮਰਾ ਅੰਤ ਉਚਿਤਿਉ। ਸਗਲ ਸਮਗਰੀ ਤੁਮਰਾ ਸੂਤਰ ਤਾਰੀ, ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮ ਹੀ। ਨਾਨਕ ਦਾਸ ਤਦ ਆਗੈ ਅਰ ਜੀਉ ਪਿੰਡ ਸਭ, ਕਹੋ ਨਾਨਕ ਸਭ ਤੇਰੀ ਵਡਿਆ। ਮੇਰਾ ਵਾਹਿਗੁਰੂ ਬੋਲੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਏ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਏ। ਸਭ ਥਾਈ ਹੋਏ ਸਹਾਏ। ਦਸਾਂ ਹੀ ਪਾਤਸ਼ਾਹਾਂ ਦੀ ਜੋਤ, ਗੁਰਤਾ ਗੱਦੀ ਤੇ ਬਿਰਾਜਮਾਨ, ਜੁਗੋ ਜੁਗ ਅਟਲ ਸਤਿਗੁਰੂ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਾਪੀਆਂ ਜਿਨ੍ਹਾਂ ਗੁਰਮੁਖਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਜਲਾਈ ਤੇ ਗਵਾਹੀ ਦੇਖ ਕੇ ਅੰਡਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਭਾਣਾ ਮਿੱਠਾ ਕਰਕੇ ਮੰਨਿਆ ਧਰਮ ਨਹੀਂ ਹਾਰਿਆ। ਸਿੱਖੀ ਸਿਰ ਕੇਸਾਂ ਸਵਾਸਾਂ ਸੰਗ ਨਿਭਾਇਆ ਤਿਨਾਂ ਸ਼ਹੀਦ ਹੋਏ। ਸਿੰਘਾਂ ਸਿੰਘਣੀਆਂ ਭਜੰਗੀਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤਾਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹੋ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ। ਗੁਰਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਾਤੇ ਰੱਖ ਆਪ ਅਕਾਲ ਪੁਰਖ ਵਾਹਿਗੁਰੂ ਹੈ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੇ ਖੁੱਲੇ ਦਰਸ਼ਨ ਦੀ ਦਾਰ ਅਤੇ ਸੇਵਾ ਸੰਭਾਲ ਦੀ ਦਾਤ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਪਰਮ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਗਰੀਬ ਨਿਵਾਸ ਸਤਿਗੁਰੂ ਜੀ। ਆਪ ਜੀ ਨੇ ਅਪਾਰ ਕਿਰਪਾ ਰਹਿਮਤ ਦਇਆ ਕੀਤੀ ਪਾਤਸ਼ਾਹ ਜੀਓ। ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਸੰਧਿਆ ਦੇ ਵਿਸ਼ੇਸ਼ ਸੁੰਦਰ ਦੀਵਾਨ ਸਜਾਏ ਪਾਤਸ਼ਾਹ ਜੀਓ। ਸਜੇ ਹੋਏ ਦੀਵਾਨ ਅੰਦਰ ਸੋਦਾ ਰਹਿਰਾ ਸਾਹਿਬ ਜੀ ਦੇ ਪਾਠ ਉਪਰੰਤ ਆਪ ਜੀ ਦੇ ਦਰੋਂ ਘਰੋਂ ਵਰੋਸਾਏ ਜਥਿਆਂ ਵੱਲੋਂ ਅਲਾਹੀ ਬਾਣੀ ਦੇ ਕੀਰਤਨ ਹੋਏ ਕਥਾ ਵਿਚਾਰ ਹੋਈ ਪਾਤਸ਼ਾਹ ਜੀ। ਸੇਵਕਾਂ ਪਾਸੋਂ ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਕਿਰਪਾ ਕਰਕੇ ਖਿਮਾ ਬਖਸ਼ਣੀ ਅੱਗੇ ਤੋਂ ਸਮੱਤ ਬਖਸ਼ੀਸ਼ ਕਰਨੀ ਪਾਤਸ਼ਾਹ ਜੀ। ਦਾਰਾਂਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀਓ। ਸਰਬੱਤ ਨੂੰ ਦਰੋਂ ਘਰੋਂ ਨਾਮ ਦਾਨ ਸਿੱਖੀ ਸਿਦਕ ਭਰੋਸੇ ਦੀਆਂ ਬਖਸ਼ਾਂ ਕਰਨੀਆਂ ਜੀ। ਕਾਰਜ ਰਾਸ ਕਰਨੇ ਵਿਘਨਾਂ ਦਾ ਨਾਸ ਕਰਨਾ ਸ਼ੁਭ ਕਾਮਨਾਵਾਂ ਭਾਵਨਾਵਾਂ ਕਿਰਪਾ ਕਰਕੇ ਪੂਰਨ ਕਰਨੀਆਂ। ਚੜ੍ਹਦੀਆਂ ਕਲਾ ਦੀਆਂ ਦਾਤਾਂ ਬਖਸ਼ੀਸ਼ ਕਰਨੀਆਂ ਪਾਤਸ਼ਾਹ ਜੀਓ। ਬਾਣੀ ਦਾ ਭਾਵ ਕਥਾ ਕੀਰਤਨ ਦਾ ਭਾਵ ਹਿਰਦਿਆਂ ਵਿੱਚ ਵਸਾਉਣਾ ਪਾਤਸ਼ਾਹ ਜੀਓ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਵਰਤਾਉਣੀ ਮਹਾਰਾਜ। ਖਾਲਸਾ ਪੰਥ ਦੀ ਜਥੇ ਸੰਗਤ ਦੀ ਇਸ ਅਸਥਾਨ ਦੀ ਸਦਾ ਸਦਾ ਚੜ੍ਹਦੀ ਕਲਾ ਕਰਨੀ ਦਤਾਰ ਜੀਓ। ਆਪ ਜੀ ਦੀ ਬਖਸ਼ੀਸ਼ ਸਦਕਾ ਨਵੇਂ ਦਰਬਾਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਪਾਤਸ਼ਾਹ ਜੀ। ਮੇਰਾ ਪਰੇ ਹੱਥ ਰੱਖਦਿਆਂ ਨਿਰਵਿਘਨਤਾ ਸਹਿ ਸੰਪੂਰਨਤਾ ਕਰਾਉਣੀ ਗਰੀਬ ਨਿਵਾਸ ਸਤਿਗੁਰੂ ਜੀ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਗੁਰਦਿਆਲ ਸਿੰਘ ਤਿਨਾਂ ਦੇ ਸੁਪੁੱਤਰ ਭਾਈ ਅਵਤਾਰ ਸਿੰਘ ਤਥਾ ਸਮੂਹ ਪਰਿਵਾਰ ਨੇ ਪਾਤਸ਼ਾਹ ਜੀਓ। ਆਪ ਜੀ ਦੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਮਹਾਰਾਜ ਸੱਚੇ ਪਾਤਸ਼ਾਹ ਸੇਵਕਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ ਸ਼ੁਭ ਕਾਮਨਾਵਾਂ ਭਾਵਨਾਵਾਂ ਕਿਰਪਾ ਕਰਕੇ ਪੂਰਨ ਕਰਨੀਆਂ। ਚੜ੍ਹਦੀਆਂ ਕਲਾ ਦੀ ਦਾਤ ਬਖਸ਼ੀਸ਼ ਕਰਨੀ ਪਾਤਸ਼ਾਹ। ਇਸੇ ਤਰ੍ਹਾਂ ਆਪ ਦੇ ਦਰ ਘਰ ਦੀਆਂ ਸੇਵਾਵਾਂ ਕਰਨ ਦਾ ਚਾਤਸ਼ਾਹ ਉਦਮ ਬਲ ਬਖਸ਼ੀਸ਼ ਕਰਨਾ ਪਾਤਸ਼ਾਹ। ਮਿਹਰ ਕਰਨੀ ਦਇਆ ਕਰਨੀ ਦਤਾਰ ਜੀ। ਆਪ ਜੀ ਦੇ ਬਖਸ਼ੀਆਂ ਖਜ਼ਾਨਿਆਂ ਵਿੱਚੋਂ ਕੜਾ ਪ੍ਰਸ਼ਾਦੀਆਂ ਡੇਗਾਂ ਹਾਜ਼ਰ ਹਨ ਜੀ। ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰਾਏ।
ਭੋਗ ਲੱਗਿਆ ਪ੍ਰਸਾਦ ਸਾਧ ਸੰਗਤ ਦੇ ਰਸਨੀ ਲਾਇਕ ਹੋਵੇ। ਜੋ ਜੀ ਛਕੇ ਸਵਾਪ ਜੀ ਦਾ ਪਾਵਨ ਨਾਮ ਜਪੇ ਪਾਤਸ਼ਾਹ ਜੀ। ਚੱਲ ਰਹੇ ਪ੍ਰਵਾਹ ਚੋਂ ਪਾਵਨ ਹੁਕਮ ਨਾਮੇ ਸਾਹਿਬ ਬਖਸ਼ਿਸ਼ ਕਰਕੇ ਕਿਰਤਾਰਥ ਕਰੋ ਜੀ। ਸੇ ਪਿਆਰੇ ਮਿਲੋ ਜੀ ਜਿਨ੍ਹਾਂ ਮਿਲਿਆ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਏਕੋ ਸਰਵਰ ਕਮਲ ਅਨੂਪ ਸਦਾ ਵਿਗਾਸੈ ਪਰਮਲ ਰੂਪ। ਉਜਲ ਮੋਤੀ ਚੁਗਹਿ ਹੰਸ ਸਰਬ ਕਲਾ ਜਗਦੀਸ਼ੈ ਅੰਸ਼। ਜੋ ਦੀਸੈ ਸੋ ਉਪਜੈ ਬਿਨਸੈ ਬਿਨ ਜਲ ਸਰਵਰ ਕਮਲ ਨ ਦੀਸੈ। ਰਹਾਉ ਬਿਰਲਾ ਬੂਝੈ ਪਾਵੈ ਭੇਦ ਸਾਖਾ ਤੀਨ ਕਹੈ ਨਿਤ ਬੇਦ। ਨਾਦ ਬਿੰਦ ਕੀ ਸੁਰਤ ਸਮਾਏ ਸਤ ਗੁਰ ਸੇਵ ਪਰਮ ਪਦ ਪਾਏ। ਮੁਕਤੋ ਰਾਤੋ ਰੰਗ ਰਵੰਤੋ ਰਾਜਨ ਰਾਜ ਸਦਾ ਬਿਗਸੰਤੋ। ਜਿਸ ਤੂੰ ਰੱਖ ਹੈ ਕਿਰਪਾ ਤਾਰ ਬੂੜਤ ਪਾਹਨ ਤਾਰਹਿ ਤਾਰ। ਤਿਰ ਭਵਨ ਮਹਿ ਜੋਤ ਤਿਰ ਭਵਨ ਮਹਿ ਜਾਣਿਆ। ਉਲਟ ਭਈ ਘਰ ਘਰ ਮਹਿ ਆਣਿਆ। ਕਹਿ ਨਿਸ ਭਗਤ ਕਰੇ ਲਿਵ ਲਾਏ। ਨਾਨਕ ਤਿਨ ਕੈ ਲਾਗੈ ਪਾਏ। ਆਸਾ ਮਹੱਲਾ ਪਹਿਲਾ। ਗੁਰਮਤਿ ਸਾਚੀ ਹੁਜਤ ਦੂਰ ਬਹੁਤ ਸਿਆਣਪ ਲਾਗੈ ਧੂਰ। ਲਾਗੀ ਮੈਲ ਮਿਟੈ ਸਚ ਨਾਏ ਗੁਰ ਪ੍ਰਸਾਦ ਰਹਿ ਲਿਵ ਲਾਏ। ਹੈ ਹਜੂਰ ਹਾਜ਼ਰ ਅਰਦਾਸ ਦੁਖ ਸੁਖ ਸਾਚ ਕਰਤੇ ਪ੍ਰਭ ਪਾਸ। ਰਹਾਉ ਕੂੜ ਕਮਾਵੈ ਆਵੈ ਜਾਵੈ ਕਹਿਣ ਕਥਨ ਵਾਰਾ ਨਹੀਂ ਆਵੈ। ਕਿਆ ਦੇਖਾਂ ਸੂਝ ਬੂਝ ਨਾ ਪਾਵੈ ਬਿਨ ਨਾਮੈ ਮਨ ਤ੍ਰਿਪਤ ਨ ਆਵੈ। ਜੋ ਜਨਮੇ ਸੇ ਰੋਗ ਵਿਆਪੇ ਹਉ ਮੈਂ ਮਾਇਆ ਦੁਖ ਸੰਤਾਪੇ। ਸੇ ਜਨ ਬਾਚੇ ਜੋ ਪ੍ਰਭ ਰਾਖੇ ਸਤ ਗੁਰ ਸੇਵ ਅੰਮ੍ਰਿਤ ਰਸ ਚਾਖੇ। ਚਲਤੋ ਮਨ ਰਾਖੈ ਅੰਮ੍ਰਿਤ ਚਾਖੈ ਸਤ ਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਸਾਚਾ ਸ਼ਬਦ ਮੁਕਤ ਗਤ ਪਾਏ ਨਾਨਕ ਵਿੱਚੋਂ ਆਪ ਗਵਾਏ। ਆਸਾ ਮਹੱਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ ਅੰਮ੍ਰਿਤ ਨਾਮ ਸਤਿਗੁਰ ਦੀਆ। ਹਿਰਦੈ ਨਾਮ ਨਾਹੀ ਮਨ ਭੰਗ ਅੰਦਰੋਂ ਨਾਲ ਪਿਆਰੇ ਸੰਗ। ਹਰ ਜਿਉ ਰਾਖੋ ਆਪਣੀ ਸਰਨਾਈ ਗੁਰ ਪ੍ਰਸਾਦੀ ਹਰ ਰਸ ਪਾਇਆ। ਨਾਮ ਪਦਾਰਥ ਨੌ ਨਿਧ ਪਾਈ। ਰਹਾਉ ਕਰਮ ਧਰਮ ਸਚ ਸਾਚਾ ਨਾਹੋ ਤਾਕੈ ਸਦ ਬਲ ਹਾਰੈ ਦਾਹੋ। ਜੋ ਹਾਰਾਤੇ ਸੇ ਜਨ ਪਰਵਾਣ ਤਿਨ ਕੀ ਸੰਗਤ ਪਰਮ ਨਿਧਾਨ। ਹਰ ਵਰ ਜਿਨ ਪਾਇਆ ਤਨ ਨਾਰੀ ਹਰ ਸਿਉ ਰਾਤੀ ਸ਼ਬਦ ਵਿਚਾਰੀ। ਆਪ ਤਰੈ ਸੰਗਤ ਕੁਲ ਤਾਰੈ ਸਤਿਗੁਰ ਸੇਵ ਤਤ ਵਿਚਾਰੈ। ਹਮਰੀ ਜਾਤ ਪਤ ਸਚ ਨਾਉ ਕਰਮ ਧਰਮ ਸੰਜਮ ਸਤ ਭਾਉ। ਨਾਨਕ ਬਖਸ਼ੇ ਪੂਛ ਨਾ ਹੋਏ ਦੂਜਾ ਮੇਟੇ ਏਕੋ ਸੋਏ।
ਆਸਾ ਮਹੱਲਾ ਪਹਿਲਾ। ਇਕ ਆਵੈ ਇਕ ਜਾਵੈ ਆਹੀ, ਇਕ ਹਰ ਰਾਤੇ ਰਹੈ ਸਮਾਈ। ਗਿਤਰਨ ਗਗਨ ਮੈਂ ਠੌਰ ਨ ਪਾਵੈ, ਸੇ ਕਰਮਹੀਣ ਹਰ ਨਾਮ ਨ ਧਿਆਵੈ। ਗੁਰ ਪੂਰੇ ਤੇ ਗਤ ਮਿਤ ਪਾਈ, ਇਹ ਸੰਸਾਰ ਬਿਖਵਾਤਿਅਤ ਭਉ ਜਲ। ਗੁਰ ਸ਼ਬਦੀ ਹਰ ਪਾਰ ਲੰਘਾਈ ਰਹਾਉ। ਜਿਨ ਕਉ ਆਪ ਲਏ ਪ੍ਰਭ ਮੇਲ, ਤਿਨ ਕਉ ਕਾਲ ਨ ਸਾਕੈ ਪੇਲ। ਗੁਰਮੁਖ ਨਿਰਮਲ ਰਹਿ ਪਿਆਰੇ, ਜਿਉ ਜਲ ਅੰਬ ਉਪਰ ਕਮਲ ਨਿਰਾਰੇ। ਬੁਰਾ ਭਲਾ ਕਹੋ ਕਿਸਨੁ ਕਹੀਐ, ਦੀਸੈ ਬ੍ਰਹਮ ਗੁਰਮੁਖ ਸਚ ਲਹੀਐ। ਅਕਥ ਕਥੋ ਗੁਰਮਤਿ ਵਿਚਾਰ, ਮਿਲ ਗੁਰ ਸੰਗਤ ਪਾਵੋ ਪਾਰ। ਸਾਸਤ ਵੇਦ ਸਿਮਰਤ ਬਹੁ ਭੇਦ, 68 ਮੱਜਨ ਹਰ ਰਸ ਰੇਦ। ਗੁਰਮੁਖ ਨਿਰਮਲ ਮੈਲ ਨ ਲਾਗੈ, ਨਾਨਕ ਹਿਰਦੈ ਨਾਮ ਵੱਡਾ ਤੁਰ ਭਾਗੈ। ਆਸਾ ਮਹੱਲਾ ਪਹਿਲਾ। ਨਿਵ ਨਿਵ ਪਾਇ ਲਗੋ ਗੁਰ ਆਪਣੇ, ਆਤਮ ਰਾਮ ਨੇ ਹਾਰਿਆ। ਕਰਤ ਵਿਚਾਰ ਹਿਰਦੈ ਹਰ ਰਵਿਆ, ਹਿਰਦੈ ਦੇਖ ਵਿਚਾਰਿਆ। ਬੋਲੋ ਰਾਮ ਕਰੇ ਨਿਸਤਾਰਾ, ਗੁਰ ਪ੍ਰਸਾਦ ਰਤਨ ਹਰ ਲਾਭੈ। ਮਿਟੈ ਅਗਿਆਨ ਹੋਏ ਉਜਿਆਰਾ ਰਹਾਉ। ਰਵ ਨੀ ਰਵੈ ਬੰਧਨ ਨਹੀਂ ਟੂਟੈ, ਵਿੱਚ ਹਉਮੈ ਭਰਮ ਨ ਜਾਈ। ਸਤਿਗੁਰ ਮਿਲੈ ਤਾ ਹਉਮੈ ਟੂਟੈ, ਤਾਕੋ ਲੇਖੈ ਪਾਈ। ਹਰ ਹਰ ਨਾਮ ਭਗਤ ਪ੍ਰਿਯ ਪ੍ਰੀਤਮ, ਸੋ ਸਾਗਰੇ ਉਰ ਤਾਰੇ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰ ਨਿਸਤਾਰੇ। ਮਨ ਸਿਉ ਜੂਝ ਮਰੈ ਪ੍ਰਭ ਪਾਏ, ਮਨਸਾ ਮਰਹਿ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਏ ਲਿਵ ਲਾਹੇ। ਆਸਾ ਮਹੱਲਾ ਪਹਿਲਾ। ਕਿਸ ਕਉ ਕਹੈ ਸੁਣਾਵੈ, ਕਿਸ ਕਉ ਕਿ ਸਮਝਾਵੈ ਸਮਝ ਰਹੇ। ਕਿਸੇ ਪੜਾਵੈ ਪੜ ਗੁਣ ਬੂਝੈ, ਸਤਿਗੁਰ ਸ਼ਬਦ ਸੰਤੋਖ ਰਹੇ। ਐਸਾ ਗੁਰਮਤਿ ਰਮਤ ਸਰੀਰਾ, ਹਰ ਭਜ ਮੇਰੇ ਮਨ ਗਰ ਗੰਭੀਰਾ ਰਹਾਉ। ਅੰਤ ਤਰੰਗ ਭਗਤ ਹਰ ਰੰਗਾ, ਅਨ ਦਿਨ ਸੂਚੇ ਹਰ ਗੁਣ ਸੰਗਾ। ਮਿਥਿਆ ਜਨਮ ਸਾਗਤ ਸੰਸਾਰਾ, ਰਾਮ ਭਗਤ ਜਨ ਰਹਿ ਨਿਰਾਰਾ। ਸੂਚੀ ਕਾਇਆ ਹਰ ਗੁਣ ਗਾਇਆ, ਆਤਮ ਚੀਨ ਰਹਿ ਲਿਵ ਲਾਇਆ। ਆਦਿ ਅਪਾਰ ਅਪਰੰਪਰ ਹੀਰਾ, ਲਾਲ ਰਤਾ ਮੇਰਾ ਮਨ ਧੀਰਾ। ਕਥਨੀ ਕਹੈ ਸੇ ਮੂਹੇ, ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਸਭ ਜਗ ਦੇਖਿਆ ਮਾਇਆ ਛਾਇਆ, ਨਾਨਕ ਗੁਰਮਤਿ ਨਾਮ ਤੇ ਆਇਆ। ਆਸਾ ਮਹੱਲਾ ਪਹਿਲਾ ਤੇ ਤੁਕਾ। ਕੋਈ ਭੀਖਕ ਭੀਖਿਆ ਖਾਹੇ, ਕੋਈ ਰਾਜਾ ਰਹਾ ਸਮਾਏ। ਕਿਸ ਹੀ ਮਾਨ ਕਿਸੈ ਅਪਮਾਨ, ਟਾਹਿਓ ਸਾਰੇ ਧਰੇ ਧਿਆਨ। ਤੁਝ ਤੇ ਵੱਡਾ ਨਾਹੀ ਕੋਏ, ਕਿਸ ਵੇ ਖਾਲੀ ਚੰਗਾ ਹੋਏ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ ਰਹਾਉ। ਵਾਟ ਨ ਪਾਵੋ ਵਿੰਗਾ ਜਾਹੋ, ਦਰਗਾ ਵੈਸਣ ਨਾਹੀ ਥਾਹੋ। ਮਨ ਕਾ ਅੰਧਲਾ ਮਾਇਆ ਕਾ ਬੰਧ, ਖੀਨ ਖਰਾਬ ਹੋਵੈ ਨਿਤ ਕੰਧ। ਖਾਣ ਜੀਵਨ ਕੀ ਬਹੁਤੀ ਆਸ, ਲੇਖੈ ਤੇਰੇ ਸਾਸ ਕੇ ਰਾਸ। ਅਹਨ ਸੇ ਅੰਧਲੇ ਦੀਪਕ ਦੇ, ਪਉਜਲ ਡੂਬਤ ਚਿੰਤ ਕਰੇ। ਕਹੈ ਸੁਣੈ ਜੋ ਮਨ ਹੈ ਨਾਉ, ਹਉ ਬਲਹਾਰੈ ਤਾਕੈ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਜਾਂ ਤੂੰ ਦੇਹ ਜਪੀ ਤੇਰਾ ਨਾਹੋ, ਹੂੰ ਦਰਗਾ ਬੈਸਣ ਹੋਵੈ ਥਾਹੋ। ਜਾਂ ਤੁਧ ਭਾਵੈ ਤਾਂ ਦੁਰਮਤ ਜਾਏ, ਗਿਆਨ ਰਤਨ ਵਸੈ ਮਨ ਆਏ। ਨਦਰ ਕਰੇ ਤਾਂ ਸਤਿਗੁਰ ਮਿਲੈ, ਪ੍ਰਣਵਤ ਨਾਨਕ ਭਉ ਜਲ ਤਰੈ। ਆਸਾ ਮਹੱਲਾ ਪਹਿਲਾ ਪੰਚਪਦੇ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਪੁਜ ਕਾਮ ਨਹੀਂ। ਕਿਆ ਸੁਲਤਾਨ ਸੁਲਾਮ ਵਿਹੂਣਾ, ਅੰਦੀ ਕੋਠੀ ਤੇਰਾ ਨਾਮ ਨਹੀਂ। ਕੀ ਵਿਸਰੈ ਦੁਖ ਬਹੁਤਾ ਲਾਗੈ, ਦੁਖ ਲਾਗੈ ਤੂੰ ਵਿਸਰ ਨਾਹੀ ਰਹਾਉ। ਅੱਖੇ ਅੰਧ ਜੀਵ ਰਸ ਨਾਹੀ, ਕੰਨੀ ਪਵਨ ਨ ਵਾਜੈ। ਚਰਣੀ ਚਲੈ ਪਜੂਤਾ ਆਗੈ, ਬਿਨ ਸੇਵਾ ਫਲ ਲਾਗੇ।
ਅਖਰ ਬਿਰਖ ਬਾਗ ਪੋਇ ਚੋਖੀ ਸਿੰਚਤ ਭਾਉ ਕਰੇਹੀ ਸਭਨਾ ਫਲ ਲਾਗੈ ਨਾਮ ਏਕੋ ਬਿਨ ਕਰਮਾ ਕੈਸੇ ਲੇਹੀ ਜੇਤੇ ਜੀਤੇ ਤੇ ਸਭ ਤੇਰੇ ਬਿਨ ਸੇਵਾ ਫਲ ਕਿਸੈ ਨਾਹੀ ਦੁਖ ਸੁਖ ਭਾਣਾ ਤੇਰਾ ਹੋਵੈ ਬਿਨ ਨਾਮੈ ਜਿਉ ਰਹਿ ਨਾਹੀ ਮਤ ਵਿੱਚ ਮਰਨ ਜੀਵਨ ਹੋਰ ਕੈਸਾ ਜਾਂ ਜੀਵਾ ਤਾਂ ਜੁਗਤ ਨਾਹੀ ਕਹੈ ਨਾਨਕ ਜੀਵਾਲੇ ਜੀਆ ਜਹ ਭਾਵੈ ਤਹ ਰਾਖ ਤੁਹੀ ਆਸਾ ਮਹੱਲਾ ਪਹਿਲਾ ਕਾਇਆ ਬ੍ਰਹਮਾ ਮਨ ਹੈ ਧੁਤੀ ਗਿਆਨ ਜਿਨੇ ਉਧਿਆਨ ਕੁਸਪਾਤੀ ਹਰ ਨਾਮਾ ਜਸ ਜਾਚੋ ਨਾਹੋ ਗੁਰ ਪ੍ਰਸਾਦੀ ਬ੍ਰਹਮ ਸਮਾਉ ਪਾਂਡੇ ਐਸਾ ਬ੍ਰਹਮ ਵਿਚਾਰ ਨਾਮੇ ਸੁਚ ਨਾਮੋ ਪੜੋ ਨਾਮੇ ਚਾਜ ਆਚਾਰ ਰਹਾਉ ਬਾਹਰ ਜਨੇਊ ਜਿਚਰ ਜੋਤ ਹੈ ਨਾਲ ਧੋਤੀ ਟਿੱਕਾ ਨਾਮ ਸਮਾਲ ਐਥੈ ਉਥੈ ਨਿਭੀ ਨਾਲ ਬਿਨ ਨਾਮੈ ਹੋਰ ਕਰਮ ਨ ਭਾਲ ਪੂਜਾ ਪ੍ਰੇਮ ਮਾਇਆ ਪਰਜਾਲ ਏਕੋ ਵੇਖੋ ਅਵਰ ਨ ਭਾਲ ਚੀਨੈ ਤਤ ਗਗਨ ਦਸ ਦੁਆਰ ਹਰ ਮੁਖ ਪਾਠ ਪੜੈ ਵਿਚਾਰ ਭੋਜਨ ਭਾਉ ਪਰਮ ਪਉ ਭਾਗੈ ਪਹਰੁਆਰ ਸ਼ਬ ਚੋਰ ਨ ਲਾਗੈ ਤਿਲਕ ਲਿਲਾਟ ਜਾਣੈ ਪ੍ਰਭ ਏਕ ਬੂਝੈ ਬ੍ਰਹਮ ਅੰਤਰ ਵਿਵੇਕ ਆਚਾਰੀ ਨਹੀਂ ਜੀਤਿਆ ਜਾਏ ਪਾਠ ਪੜੈ ਨਹੀਂ ਕੀਮਤ ਪਾਏ ਅਸ਼ਟਦਸੀ ਚਹੁ ਭੇਦ ਨ ਪਾਇਆ ਨਾਨਕ ਸਤਿਗੁਰ ਬ੍ਰਹਮ ਦਿਖਾਇਆ ਹਾਸਾ ਮਹੱਲਾ ਪਹਿਲਾ ਸੇਵਕ ਦਾਸ ਭਗਤ ਜਨ ਸੋਈ ਠਾਕੁਰ ਕਾ ਦਾਸ ਗੁਰਮੁਖ ਹੋਈ ਜਿਨ ਸਿਰ ਸਾਜੀ ਤਿਨ ਫੁਨ ਗੋਹੀ ਤਿਸ ਬਿਨ ਦੂਜਾ ਅਵਰ ਨ ਕੋਈ ਸਾਚ ਨਾਮ ਗੁਰ ਸ਼ਬਦ ਵਿਚਾਰ ਗੁਰਮੁਖ ਸਾਚੇ ਸਾਚੈ ਦਰਬਾਰ ਰਹਾਉ ਸੱਚਾ ਅਰਜ ਸੱਚੀ ਅਰਦਾਸ ਮਹਲੀ ਖਸਮ ਸੁਣੇ ਸਵਾਸ ਸੱਚੈ ਤਖਤ ਬੁਲਾਵੈ ਸੋਏ ਦੇ ਵਡਿਆਈ ਕਰੇ ਸੋਏ ਤੇਰਾ ਤਾਣ ਤੂੰ ਹੈ ਦੀਵਾਨ ਗੁਰ ਕਾ ਸ਼ਬਦ ਸੱਚ ਨਿਸ਼ਾਨ ਮੰਨੇ ਹੁਕਮ ਸੋ ਪ੍ਰਗਟ ਜਾਏ ਸੱਚ ਨਿਸ਼ਾਨ ਠਾਕ ਨਾ ਪਾਏ ਪੰਡਤ ਪੜ੍ਹੈ ਵਖਾਣੈ ਵੇਦ ਅੰਤਰ ਅਵਸਥ ਨ ਜਾਣੈ ਭੇਦ ਬਿਨ ਗੁਰ ਸੋਜੀ ਬੂਝ ਨ ਹੋਏ ਸਾਚਾ ਰਵ ਰਹਿਆ ਪ੍ਰਭ ਸੋਏ ਕਿਆ ਹੋਇਆ ਆਖ ਵਡਾਣੀ ਤੂੰ ਆਪੇ ਜਾਣੈ ਸਰਬ ਵਿਡਾਣੀ ਨਾਨਕ ਏਕੋ ਦਰਦੀ ਬਾਣ ਗੁਰਮੁਖ ਸਾਚ ਤਹਾਂ ਗੁਜਰਾਣ ਆਸਾ ਮਹੱਲਾ ਪਹਿਲਾ ਕਾਚੀ ਗਾਗਰ ਦੇ ਦੋਹੇਲੀ ਉਪਜੈ ਬਿਨ ਸੈ ਦੁਖ ਪਾਈ ਇਹ ਜਗ ਸਾਗਰ ਦੁਤਰ ਕਿਉ ਤਰੀਐ ਬਿਨ ਹਰ ਗੁਰ ਪਾਰ ਨ ਪਾਈ ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ ਤੁਝ ਬਿਨ ਅਵਰ ਨ ਕੋਏ ਹਰੇ ਸਰਬੀ ਰੰਗੀ ਰੂਪੀ ਤੂੰ ਹੈ ਜਿਸ ਬਖਸ਼ੈ ਤਿਸ ਨਦਰ ਕਰੇ ਰਹਾਉ ਸਾਸ ਬੁਰੀ ਘਰ ਵਾਸ ਨ ਦੇਵੈ ਫਿਰ ਸਿਉ ਮਿਲਣ ਨ ਦੇ ਬੁਰੀ ਸਖੀ ਸਾਜਨੀ ਕੇਹੁ ਚਰਨ ਸਰੇਬੋ ਹਰ ਗੁਰ ਕਿਰਪਾ ਤੇ ਨਦਰ ਧਰੀ ਆਪ ਵਿਚਾਰ ਮਾਰ ਮਨ ਦੇਖਿਆ ਤੁਮ ਸਮੀਤ ਨ ਅਵਰ ਕੋਈ ਜੋ ਤੂੰ ਰਾਖੈ ਤੇ ਵਹੀ ਰਹਿਣਾ ਦੁਖ ਸੁਖ ਦੇਵ ਹੈ ਕਰਹਿ ਸੋਈ ਆਸਾ ਮਨ ਸਾਧੂ ਬਿਨਾਸਤ ਤ੍ਰਿਗੁਣ ਆਸ ਨਿਰਾਸ ਭਈ ਤੁਰੀ ਅਵਸਥਾ ਗੁਰਮੁਖ ਪਾਈਐ ਸੰਤ ਸਭਾ ਕੀ ਓਟ ਲਹੀ ਗਿਆਨ ਧਿਆਨ ਸਗਲੇ ਸਭ ਜਪ ਤਪ ਜਿਸ ਹਰ ਹਿਰਦੈ ਅਲਖ ਅਭੇਵਾ ਨਾਨਕ RAM ਨਾਮ ਮਨ ਰਤਾ ਗੁਰਮਤਿ ਪਾਹੀ ਸਹਿਜ ਸੇਵਾ ਆਸਾ ਮਹੱਲਾ ਪਹਿਲਾ ਪੰਚ ਪਦੇ
ਮੋਹ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜੋ ਸਗਲ ਵੇਕਾਰ। ਮੋਹ ਅਰ ਭਰਮ ਤਜੋ ਤੁਮ ਵੀਰ, ਸਾਚ ਨਾਮ ਹਿਰਦਿ ਰਵੈ ਸਰੀਰ। ਰਹਾਉ ਸਚ ਨਾਮ ਜਾਨਵ ਨਿਦ ਪਾਈ, ਰੋਵੈ ਪੂਤ ਨ ਕਲਪੈ ਮਾਈ। ਏਤ ਮੋਹ ਡੂਬਾ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਏਤ ਮੋਹਿ ਫਿਰ ਜੂਨੀ ਪਾਹੇ, ਮੋਹਿ ਲਾਗਾ ਜਮਪੁਰ ਜਾਹੇ। ਗੁਰ ਦੀਖਿਆ ਲੈ ਜਪ ਤਪ ਕਮਾਹੇ, ਨਾ ਮੋਹ ਟੂਟੈ ਨਾ ਥਾਇ ਪਾਹੇ। ਨਦਰ ਕਰੇ ਤਾਂ ਇਹੋ ਮੋਹ ਜਾਏ, ਨਾਨਕ ਹਰਿ ਸਿਉ ਰਹਿ ਸਮਾਏ। ਆਸਾ ਮਹੱਲਾ ਪਹਿਲਾ। ਆਪ ਕਰੇ ਸਚ ਲਖ ਅਪਾਰ, ਹਉ ਪਾਪੀ ਤੂੰ ਬਖਸ਼ਣਹਾਰ। ਤੇਰਾ ਭਾਣਾ ਸਭ ਕੁਛ ਹੋਵੈ, ਮਨ ਹਠ ਕੀਚੈ ਅੰਤ ਵਿਗੋਵੈ। ਰਹਾਉ ਮਨ ਮੁਖ ਕੀ ਮਤ ਕੂੜ ਵਿਆਪੀ, ਬਿਨ ਸਿਮਰਨ ਪਾਪ ਸੰਤਾਪੀ। ਦੁਰਮਤ ਤਿਆਗ ਲਾਹਾ ਕਿਛ ਲੇਵੋ, ਜੋ ਉਪਜੈ ਸੋ ਰਾਖਿਆ ਭੇਵੋ। ਐਸਾ ਹਮਰਾ ਸਖਾ ਸਹਾਈ, ਹਰ ਗੁਰ ਮਿਲਿਆ ਭਗਤ ਦਰੜਾਈ। ਸਗਲੀ ਸੌਂਦੀ ਟੋਟਾ ਆਵੈ, ਨਾਨਕ ਰਾਮ ਨਾਮ ਮਨ ਭਾਵੈ। ਆਸਾ ਮਹੱਲਾ ਪਹਿਲਾ। ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਗਰੂ ਵਾਜਾ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋਸਿਉ ਆਗੈ। ਰਹਾਉ ਆਸ ਨਿਰਾਸੀ ਤਉ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹੋ ਵਿਚਾਰੀ, ਆ ਮਰ ਅਵਰਾ ਨ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਆਸਾ ਮਹੱਲਾ ਪਹਿਲਾ। ਏਕ ਨ ਭਰੀਆ ਗੁਣ ਕਰ ਧੋਵਾ, ਮੇਰਾ ਸਹੁ ਜਾਗੈ ਹਉ ਨਿਸਪਰ ਸੋਵਾ। ਇਉ ਕਿਉ ਕੰਤ ਪਿਆਰੀ ਹੋਵਾ, ਸਹੁ ਜਾਗੈ ਹਉ ਨਿਸਪਰ ਸੋਵਾ। ਰਹਾਉ ਆਸ ਬਿਆਸੀ ਸੇ ਜੈ ਆਵਾ, ਆਗੇ ਸਹਿ ਭਾਵਾ ਕੇ ਨਾ ਭਾਵਾ। ਕਿਆ ਜਾਨਾ ਕਿਆ ਹੋਏ ਗਾਰੀ ਮਾਈ, ਹਰ ਦਰਸ਼ਨ ਬਿਨ ਰਹਿਣ ਨ ਜਾਈ। ਰਹਾਉ ਪ੍ਰੇਮ ਨ ਚਾਖਿਆ ਮੇਰੀ ਤ੍ਰਿਸ਼ਨਾ ਬੁਝਾਨੀ, ਗਿਆ ਸੋ ਜੋਬਨ ਧਨ ਪਛਤਾਨੀ। ਅਜਾ ਸੋ ਜਾਗੋ ਆਸ ਪਿਆਸੀ, ਪਹਿਲੇ ਉਦਾਸੀ ਰਹੋ ਨਿਰਾਸੀ। ਰਹਾਉ ਹਉ ਮੈਂ ਕੋਈ ਕਰੇ ਸ਼ਿਗਾਰ, ਤਉ ਕਾਮਣ ਸੇ ਜੈ ਰਵੈ ਫਤਾਰ। ਤਉ ਕਾਮਣ ਕੰਤੈ ਮਨ ਭਾਵੈ, ਛੋੜ ਵਡਾਈ ਆਪਣੇ ਖਸਮ ਸਮਾਵੈ। ਰਹਾਉ ਆਸਾ ਮਹੱਲਾ ਪਹਿਲਾ। ਦੇਵ ਕੜੈ ਤਨ ਖਰੀ ਏਆਣੀ, ਤਿਸ ਸਾ ਕੀ ਮੈਂ ਸਾਰ ਨ ਜਾਣੀ। ਸਹੁ ਮੇਰਾ ਏਕ ਦੂਜਾ ਨਹੀਂ ਕੋਈ, ਨਦਰ ਕਰੇ ਮੇਲਾਵਾ ਹੋਈ। ਰਹਾਉ ਸਾ ਰੋੜੈ ਤਨ ਸਾਜ ਪਛਾਣਿਆ, ਸਹਿ ਸੁਭਾਇ ਆਪਣਾ ਫਿਰ ਜਾਣਿਆ। ਗੁਰ ਪ੍ਰਸਾਦੀ ਐਸੀ ਮਤ ਆਵੈ, ਤਾਂ ਕਾਮਣ ਕੰਤੈ ਮਨ ਭਾਵੈ। ਕਹਿਤ ਨਾਨਕ ਪੈ ਭਾਵ ਕਾ ਕਰੇ ਸ਼ਿਗਾਰ, ਸਦ ਹੀ ਸੇ ਜੈ ਰਵੈ ਪਤਾਰ। ਆਸਾ ਮਹੱਲਾ ਪਹਿਲਾ। ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ, ਝੂਠੇ ਮੋਹੇ ਭਰਮ ਭੁਲਾਈ। ਮੇਰੇ ਸਾਹਿਬ ਹਉ ਕੀਤਾ ਤੇਰਾ, ਜਾਂ ਤੂੰ ਦੇਹ ਜਪੀ ਨਾਉ ਤੇਰਾ। ਰਹਾਉ ਬਹੁਤੇ ਔਗਣ ਕੂਕੈ ਕੋਈ, ਜਾਂ ਤਿਸ ਭਾਵੈ ਬਖਸ਼ੇ ਸੋਹੀ। ਗੁਰ ਪ੍ਰਸਾਦੀ ਦੁਰਮਤ ਖੋਹੀ, ਜਹ ਦੇਖਾਂ ਤਹ ਏਕੋ ਸੋਈ। ਕਹਿਤ ਨਾਨਕ ਐਸੀ ਮਤ ਆਵੈ, ਤਾਕੋ ਸੱਚੇ ਸੱਚ ਸਮਾਵੈ। ਆਸਾ ਮਹੱਲਾ ਪਹਿਲਾ। ਦੋ ਪਦੇ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵ ਕਿਤਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬਿਆਲੇ। ਮਨ ਏਕ ਨ ਚੇਤ ਸੇ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਇਆ। ਪ੍ਰਣੁਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ਼ ਅਨੇਕ। ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਹੇ। ਰਹਾਉ ਵਿਸ ਏ ਚਸਿਆ ਘੜੀਆਂ ਪਹਿਰਾ, ਥਿਤੀ ਵਾਰੀ ਮਾਹੂ ਪਿਆ। ਸੂਰਜ ਏਕੋ ਰੁਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹੱਲਾ ਪਹਿਲਾ।
ਲਖ ਲਸ਼ਕਰ ਲਖ ਵਾਜੇ ਨੇਜੇ, ਲਖ ਉਠ ਕਰਹਿ ਸਲਾਮ। ਲਖਾਂ ਉਪਰ ਫੁਰਮਾਇਸ਼ ਤੇਰੀ, ਲਖ ਉਠ ਰਾਖੈ ਮਾਨ। ਜਾਂ ਪਤ ਲਿਖੈ ਨਾ ਪਵੈ, ਤਾਂ ਸਭ ਨਿਰਾਫੁਲ ਕਾਮ। ਹਰ ਕੇ ਨਾਮ ਬਿਨਾ ਜਗ ਧੰਦਾ, ਜੇ ਬਹੁਤਾ ਸਮਝਾਈਐ ਭੋਲਾ। ਪੀਸੋ ਅੰਧੋ ਅੰਧਾ ਰਹਾਉ। ਲਖ ਖੱਟੀ ਹੈ ਲਖ ਸੰਜੀ ਹੈ, ਖੱਜ ਹੈ ਲਖ ਆਵੈ ਲਖ ਜਾਹੇ। ਜਾ ਪਤ ਲਿਖੈ ਨਾ ਪਵੈ, ਤਾਂ ਜੀ ਕਿਥੈ ਫਿਰ ਪਾਹੇ। ਲਖ ਸਾਜਤ ਸਮਝਾਵਣੀ, ਲਖ ਪੰਡਤ ਪੜ੍ਹੇ ਪੁਰਾਣ। ਜਾ ਪਤ ਲਿਖੈ ਨਾ ਪਵੈ, ਤਾਂ ਸਭੇ ਕੁਪਰਵਾੜ। ਸਚ ਨਾਮ ਪਤਿ ਉਪਜੈ, ਕਰਮ ਨਾਮ ਕਰਤਾਰ। ਐਨਸ ਹਿਰਦੈ ਜੇ ਵਸੈ, ਨਾਨਕ ਨਦਰੀ ਪਾਰ। ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ, ਲਖ ਮੜਿਆ ਕਰ ਏਕਠੇ। ਏਕ ਰਤੀ ਲੈ ਪਾਹੇ ਰਹਾਉ। ਪਿੰਡ ਪਤਲ ਮਿਰ ਕੇ ਸੋ ਕਿਰਿਆ, ਸਚ ਨਾਮ ਕਰਤਾਰ। ਐਥੈ ਉਥੈ ਆਗੈ ਪਾਸ਼ਾ, ਇਹੋ ਮੇਰਾ ਆਧਾਰ। ਗੰਗ ਬਨਾਰਸ ਸਿਵ ਤੁਮਾਰੀ, ਨਾਵੈ ਆਤਮ ਰਾਉ। ਸੱਚਾ ਨਾਵਣ ਤਾਂ ਥੀਐ, ਜਾਂ ਅਹਨਸ ਲਾਗੈ ਭਾਉ। ਇਕ ਲੋਕੀ ਹੋਰ ਸ਼ਮਸਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ਼ ਕਾ, ਕਬਹੂ ਨ ਖੂਟਸ ਨਾਹੇ। ਆਸਾ ਘਰ ਚੌਥਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆਂ ਦਰਸ਼ਨ ਕੈ ਤਾਹੀ, ਦੁਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗ ਤੁਮਹਿ ਰਹਤੇ, ਕਰ ਕਰ ਭਗਵੇ ਭੇਖ ਭੈ। ਤਉ ਕਾਰਣ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾ ਰੂਪ ਅਨੰਤਾ। ਕਹਿ ਨ ਜਾਹੀ ਤੇਰੇ ਗੁਣ ਕੇਤੇ ਰਹਾਉ। ਦਰ ਘਰ ਮਹਲਾ ਹਸਤੀ ਘੋੜੇ, ਛੋੜ ਬਲਾਇਤ ਦੇਸ਼ ਗਏ। ਪੀਰ ਪੈਗੰਬਰ ਸਾਲਕ ਸਾਧਕ, ਛੋਡੀ ਦੁਨੀਆ ਥਾਏ ਪਏ। ਸਾਧ ਸਹਿ ਸੂਰਸ ਕਸ ਤਜੀਲੇ, ਕਾਪੜ ਛੋਡੇ ਚੰਬੜ ਲਈਏ। ਦੁਖੀਏ ਦਰਦਵੰਦ ਦਰ ਤੇਰੇ, ਨਾਮ ਰਤੇ ਦਰਵੇਸ਼ ਭਏ। ਖਲੜੀ ਖਪੜੀ ਲੱਕੜੀ ਚਮੜੀ, ਸਿਖਾਂ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਆਸਾ ਘਰ ਪੰਜਵਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭੀਤਰ ਪੰਚ ਗੁਪਤ ਮਨ ਵਾਸੇ, ਥਿਰ ਨ ਰਹੈ ਜੈਸੇ ਭਵੇ ਉਦਾਸੇ। ਮਨ ਮੇਰਾ ਦਇਆਲ ਸੇਤੀ ਥਿਰ ਨ ਰਹੈ। ਲੋਭੀ ਕਪਟੀ ਪਾਪੀ ਪਾਖੰਡੀ, ਮਾਇਆ ਅਦਿਕ ਲੱਗੈ ਰਹਾਉ। ਫੂਲ ਮਾਲਾ ਗਲ ਪਹਿਰੋਗੀ ਹਾਰੂ, ਮਿਲੇਗਾ ਪ੍ਰੀਤਮ ਤਬ ਕਰੋਗੀ ਸ਼ਿਗਾਰੋ। ਪੰਚ ਸਖੀ ਹਮ ਏਕ ਬਤਾਰੋ, ਪੇੜ ਲਗੀ ਹੈ ਜੀੜਾ ਚਾਲਣ ਹਾਰੋ। ਪੰਚ ਸਖੀ ਮਿਲ ਰੁਦਨ ਕਰਿਹਾ, ਸਾਹੋ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਛੇਵਾਂ ਮਹੱਲਾ ਪਹਿਲਾ। ਮਨ ਮੋਤੀ ਜੇ ਕਹਿਣਾ ਹੋਵੈ, ਪੌਣ ਹੋਵੈ ਸੂਤ ਧਾਰੀ। ਖਿਮਾ ਸ਼ਿਗਾਰ ਕਾਮਣ ਤਨ ਪਹਿਰੈ, ਰਾਵੈ ਲਾਲ ਪਿਆਰੀ। ਲਾਲ ਬਹੁ ਗੁਣ ਕਾਮਣ ਮੋਹੀ, ਤੇਰੇ ਗੁਣ ਹੋਏ ਨ ਅਵਰੀ ਰਹਾਉ। ਹਰ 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 ਕੰਠ ਲੈ ਪਹਿਰੈ, ਦਾਮੋਦਰ ਦੰਤ ਲੇਹੀ। ਕਰ ਕਰ ਕਰਤਾ ਕੰਗਣ ਪਹਿਰੈ, ਹਿਨ ਬਿਦ ਚਿਤ ਧਰੇ। ਮਧਸੂਦਨ ਕਰ ਮੁੰਦਰੀ ਪਹਿਰੈ, ਪਰਮੇਸ਼ਰ ਪਟ ਲਈ। ਤੀਜ ਧੜੀ ਬੰਦਾਵੇ ਕਾਮਣ, ਸ੍ਰੀ ਰੰਗ ਸੁਰਮਾ ਦੇਈ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸਿਰ ਕਰੇ। ਗਿਆਨ ਰਾਉ ਜਬ ਸੇਜੈ ਆਵੈ, ਤਾ ਨਾਨਕ ਭੋਗ ਕਰੇਹੀ। ਆਸਾ ਮਹੱਲਾ ਪਹਿਲਾ। ਕੀਤਾ ਹੋਵੈ ਕਰੇ ਕਰਾਇਆ, ਤਿਸ ਕਿਆ ਕਹੀਐ ਪਾਹੀ। ਜੋ ਕਿਛ ਕਰਣਾ ਸੋ ਕਰ ਰਹਿਆ, ਕੀਤੇ ਕਿਆ ਚਤੁਰਾਈ। ਤੇਰਾ ਹੁਕਮ ਭਲਾ ਤੁਧ ਭਾਵੈ, ਨਾਨਕ ਤਾ ਕਉ ਮਿਲੈ ਵਡਾਈ। ਸਾਚੇ ਨਾਮ ਸਮਾਵੈ ਰਹਾਉ।
ਕਿਰਤ ਪਿਆ ਪਰਵਾਣਾ ਲਿਖਿਆ, ਬਹੁੜ ਹੁਕਮ ਨਾ ਹੋਈ, ਜੈਸਾ ਲਿਖਿਆ ਤੈਸਾ ਪੜਿਆ, ਮੇਟ ਨਾ ਸਕੈ ਕੋਈ। ਜੇ ਕੋ ਦਰਗਾ ਬਹੁਤਾ ਬੋਲੇ, ਨਾਉ ਪਵੈ ਬਾਜਾਰੀ, ਸ਼ਤਰੰਜ ਬਾਜੀ ਪੱਕੈ ਨਾਹੀ, ਕੱਚੀ ਆਵੈ ਸਾਰੀ। ਨਾ ਕੋ ਪੜਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ, ਬੰਦੀ ਅੰਦਰ ਸਿਫਤ ਕਰਾਏ, ਤਾ ਕੋ ਕਹੀਐ ਬੰਦਾ। ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮਨ ਮੈਂ ਮੁੰਦਰਾ, ਖਿੰਥਾ ਖਿਮਾ ਹੰਡਾਵੋ, ਜੋ ਕੁਛ ਕਰੈ ਭਲਾ ਕਰ ਮਾਨੋ, ਸਹਿ ਜੋਗ ਨਿਤ ਪਾਵ। ਬਾਬਾ ਜੁਗਤਾ ਜਿਉ ਜੁਗ ਹੈ ਜੁਗ ਜੋਗੀ, ਪਰਮ ਤੰਤ ਮੈਂ ਜੋਗੰ, ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ ਰਹਾਉ। ਸ਼ਿਵ ਨਗਰੀ ਮੈਂ ਆਸਣ ਬੈਸੋ, ਕਲਪ ਤਿਆਗੀ ਬਾਦੰ, ਸਿੰਘੀ ਸ਼ਬਦ ਸਦਾ ਤੁਮ ਸੋਹੈ, ਅਨਸ ਪੂਰੈ ਨਾਦੰ, ਪਤ ਵਿਚਾਰ ਗਿਆਨ ਮਤ ਡੰਡਾ, ਵਰਤਮਾਨ ਬੇਭੂਤੰ, ਹਰ ਕੀਰਤ ਹੈ ਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹੋ ਨਾਨਕ ਸੁਣ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਣੀ ਕਸ ਪਾਈਐ, ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤ ਵਾਰੂ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ, ਐਨਸ ਬਰਨੀ ਪ੍ਰੇਮ ਨਿਵ ਲਾਗੀ, ਸ਼ਬਦ ਅਨਾਹਦ ਕਹਿਆ ਰਹਾਉ। ਪੂਰਾ ਸਾਚ ਪਿਆਲਾ ਸਹਿਜੇ ਤਿਸੇ ਪਿਆਹੀ, ਜਾ ਕਉ ਨਦਰ ਕਰੇ, ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਤਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਣ ਭਇਆ, ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠ ਕਰੇ ਕਿਆ। ਸਿਵਤੀ ਰਤਾ ਸਦ ਬੈਰਾਗੀ, ਜੂਐ ਜਨਮ ਨ ਹਾਰੈ, ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਆਸਾ ਮਹੱਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕਰ ਲਾਣੈ, ਤੈ ਕੀ ਦਰਦ ਨ ਆਇਆ, ਕਰਤਾ ਤੂੰ ਸਭਨਾ ਕਾ ਸੋਹੀ, ਜੇ ਸਕਤਾ ਸਕਤੇ ਕਉ ਮਾਰੇ, ਤਾਂ ਮਨ ਰੋਸ਼ ਨ ਹੋਈ ਰਹਾਉ। ਸਕਤਾ ਸਿਉ ਮਾਰੇ ਪੈ ਵਗੈ, ਖਸਮੈ ਸਾ ਪੁਰਸਾਹੀ, ਰਤਨ ਵਿਗਾੜ ਵੇ ਗੋਏ ਕੁੱਤੇ, ਮੋਇਆ ਸਾਰ ਨ ਕਾਹੀ, ਆਪੇ ਜੋੜ ਵਿਛੋੜੇ ਆਪੇ, ਵੇਖ ਤੇਰੀ ਵਡਿਆਈ। ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ, ਮਰ ਮਰ ਜੀਵੇ ਤੰਗ ਛਿਪਾਹੇ, ਨਾਨਕ ਨਾਮ ਵਖਾਣੇ। ਰਾਗ ਆਸਾ ਘਰ ਦੂਜਾ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਹਰ ਦਰਸ਼ਨ ਪਾਵੈ ਵੱਡ ਭਾਗ, ਗੁਰ ਕਾ ਸ਼ਬਦ ਸਚੈ ਬੈਰਾਗ, ਖੜ ਦਰਸ਼ਨ ਵਰਤੈ ਵਰਤਾਰਾ, ਗੁਰ ਕਾ ਦਰਸ਼ਨ ਅਗਮ ਅਪਾਰਾ। ਗੁਰ ਕੈ ਦਰਸ਼ਨ ਮੁਕਤ ਗਤ ਹੋਏ, ਸਾਚਾ ਆਪ ਵਸੈ ਮਨ ਸੋਹੇ ਰਹਾਉ। ਗੁਰ ਦਰਸ਼ਨ ਹੁਦਰੈ ਸੰਸਾਰਾ, ਜੇ ਕੋ ਲਾਏ ਭਾਉ ਪਿਆਰਾ, ਭਾਉ ਪਿਆਰਾ ਲਾਏ ਬਿਰਲਾ ਕੋਏ, ਗੁਰ ਕਾ ਦਰਸ਼ਨ ਸਦਾ ਸੁਖ ਹੋਏ। ਗੁਰ ਕੈ ਦਰਸ਼ਨ ਮੁਖ ਦੁਆਰ, ਸਤਿਗੁਰ ਸੇਵੈ ਪਰਵਾਰ ਸਧਾਰ, ਨ ਗੁਰੇ ਕਉ ਗਤ ਕਾਈ ਨਾਹੀ, ਅਵਗੁਣ ਮੁਠੇ ਚੋਟਾ ਖਾਹੀ। ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ, ਗੁਰਮੁਖਤਾ ਕੋ ਲਗੇ ਨ ਪੀਰ, ਜਮ ਕਾਲ ਤਿਸ ਨੇੜ ਨ ਆਵੈ, ਨਾਨਕ ਗੁਰਮੁਖ ਸਾਥ ਸਮਾਵੈ। ਆਸਾ ਮਹੱਲਾ ਤੀਜਾ। ਸ਼ਬਦ ਮੁਆ ਵਿੱਚੋਂ ਆਪ ਗਵਾਏ, ਸਤਿਗੁਰ ਸੇਵੇ ਤਿਲ ਨ ਤਮਾਏ, ਨਿਰਭਉ ਦਾਤਾ ਸਦਾ ਮਨ ਹੋਏ, ਸੱਚੀ ਬਾਣੀ ਪਾਏ ਭਾਗ ਕੋਏ। ਗੁਣ ਸੰਗ੍ਰਹ ਵਿੱਚ ਹੋਇਓ ਗੁਣ ਜਾਹੇ, ਪੂਰੇ ਗੁਰ ਕੈ ਸ਼ਬਦ ਸਮਾਹੇ ਰਹਾਉ। ਗੁਣਾ ਕਗਾ ਕਹੋਵੈ ਸੋ ਗੁਣ ਜਾਣੈ, ਅੰਮ੍ਰਿਤ ਸ਼ਬਦ ਨਾਮ ਵਖਾਣੈ, ਸਾਚੀ ਬਾਣੀ ਸੂਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਗੁਣ ਅਮੋਲਕ ਪਾਏ ਨ ਜਾਹੀ, ਮਨ ਨਿਰਮਲ ਸਾਚੈ ਸ਼ਬਦ ਸਮਾਹੇ, ਸੇ ਵੱਡ ਭਾਗੀ ਜਿਨ ਨਾਮ ਤੇ ਆਇਆ, ਸਦਾ ਗੁਣ ਦਾਤਾ ਮਨ ਵਸਾਇਆ। ਜੋ ਗੁਣ ਸੰਗ੍ਰਹਿ ਤਿਨ ਬਲਹਾਰੈ ਦਾਹੋ, ਦਰ ਸਾਚੈ ਸਾਚੇ ਗੁਣ ਗਾਹੋ, ਆਪੇ ਦੇਵੈ ਸਹਿ ਸੁਭਾਏ, ਨਾਨਕ ਕੀਮਤ ਕਹਿਣ ਨ ਜਾਹੇ। ਆਸਾ ਮਹੱਲਾ ਤੀਜਾ।
ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਸ਼ੁੰਨ ਮੇਲ ਮਿਲਾਹੀ। ਆਪੇ ਮੇਲੇ ਮੇਲ ਮਿਲਾਹੇ, ਆਪਣੀ ਕੀਮਤ ਆਪੇ ਪਾਏ। ਹਰ ਕੀ ਕੀਮਤ ਕਿਨ ਬਿਦ ਹੋਏ, ਹਰਿ ਪਰੰਪਰ ਅਗਮ ਅਗੋਚਰ। ਗੁਰ ਕਾ ਸ਼ਬਦ ਮਿਲੈ ਜਨ ਕੋਹੇ, ਰਹਾਉ ਗੁਰਮੁਖ ਕੀਮਤ ਜਾਣੈ ਕੋਹੇ। ਵਿਰਲੇ ਕਰਮ ਪ੍ਰਾਪਤ ਹੋਏ, ਉੱਚੀ ਬਾਣੀ ਉੱਚਾ ਹੋਏ। ਗੁਰਮੁਖ ਸ਼ਬਦ ਵਖਾਣੈ ਕੋਏ, ਵਿਰਣ ਨਾਮੈ ਦੁਖ ਦਰਦ ਸਰੀਰ। ਸਤਿਗੁਰ ਭੇਟੇ ਤਾਂ ਉਤਰੈ ਪੀਰ, ਬਿਨ ਗੁਰ ਭੇਟੇ ਦੁਖ ਕਮਾਹੇ। ਮਨੁਖ ਬਹੁਤੀ ਮਿਲੈ ਸਜਾਏ, ਹਰ ਕਾ ਨਾਮ ਮੀਠਾ ਅਤ ਰਸ ਹੋਏ। ਪੀਵਤ ਰਹਿ ਪਿਆਏ ਸੋਏ, ਗੁਰ ਕਿਰਪਾ ਤੇ ਹਰ ਰਸ ਪਾਏ। ਨਾਨਕ ਨਾਮ ਰਤੇ ਗਤ ਪਾਏ, ਆਸਾ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਘਰ ਗੰਭੀਰ, ਸੇਵਤ ਹੀ ਸੁਖ ਸ਼ਾਂਤ ਸਰੀਰ। ਸ਼ਬਦ ਤਰੇ ਜਨ ਸਹਿ ਸੁਭਾਏ, ਤਿਨ ਕੈ ਹਮ ਸਦ ਲਾਗਹਿ ਪਾਏ। ਜੋ ਮਨ ਰਾਤੇ ਹਰ ਰੰਗ ਲਾਏ, ਤਿਨ ਕਾ ਜਨਮ ਮਰਨ ਦੁਖ ਲਾਥਾ। ਤੇ ਹਰ ਦਰਗਾ ਮਿਲੇ ਸੁਭਾਏ, ਰਹਾਉ ਸ਼ਬਦ ਚਾਖੇ ਸਾਚਾ ਸਦ ਪਾਈ। ਹਰ ਕਾ ਨਾਮ ਮਨ ਵਸਾਈ, ਹਰ ਪ੍ਰਭ ਸਦਾ ਰਹਾ ਭਰਪੂਰ। ਹੋਇਆ ਆਪੇ ਨੇੜੇ ਆਪੇ ਦੂਰ, ਆਖਣ ਆਖੇ ਬਕੈ ਸਭ ਕੋਏ। ਆਪੇ ਬਖਸ਼ ਮਿਲਾਏ ਸੋਹੇ, ਕਹਿਣੇ ਕਥਨ ਨ ਪਾਇਆ ਜਾਏ। ਗੁਰ ਪ੍ਰਸਾਦ ਵਸੈ ਮਨ ਆਏ, ਗੁਰਮੁਖ ਵਿੱਚੋਂ ਆਪ ਗਵਾਏ। ਹਰ ਰੰਗ ਰਾਤੇ ਮੋਹ ਚੁਕਾਏ, ਅਤ ਨਿਰਮਲ ਗੁਰ ਸ਼ਬਦ ਵਿਚਾਰ। ਨਾਨਕ ਨਾਮ ਸਵਾਰਨ ਹਾਰ, ਆਸਾ ਮਹੱਲਾ ਤੀਜਾ। ਦੂਜੇ ਪਾਏ ਲਗੇ ਦੁਖ ਪਾਇਆ, ਬਿਨ ਸ਼ਬਦੇ ਬਿਰਥਾ ਜਨਮ ਗਵਾਇਆ। ਸਤ ਗੁਰ ਸੇਵੈ ਸੋਜੀ ਹੋਏ, ਦੂਜੇ ਪਾਏ ਨ ਲਾਗੈ ਕੋਏ। ਮੂਲ ਲਾਗੇ ਸੇ ਜਨ ਪਰਵਾਣ, ਅਨ ਦਿਨ ਰਾਮ ਨਾਮ ਜਪ ਹਿਰਦੈ। ਗੁਰ ਸ਼ਬਦੀ ਹਰੇ ਕੋ ਜਾਣ, ਰਹਾਉ ਡਾਲੀ ਲਾਗੈ ਨੇ ਫਲ ਜਾਹੇ। ਅੰਧੀ ਕਮੀ ਅੰਧ ਸਜਾਹੇ, ਮਨ ਮੁਖੇ ਅੰਧਾ ਠੌਰ ਨ ਪਾਹੇ। ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹਿ ਪਚਾਏ, ਗੁਰ ਕੀ ਸੇਵਾ ਸਦਾ ਸੁਪਾਹੀ। ਸੰਤ ਸੰਗਤ ਮਿਲ ਹਰ ਗੁਣ ਗਾਏ, ਨਾਮੇ ਨਾਮ ਕਰੇ ਵਿਚਾਰ। ਅਵਤਰੈ ਕੁਲ ਉਦਰਣ ਹਾਰ, ਗੁਰ ਕੀ ਬਾਣੀ ਨਾਮ ਵਜਾਏ। ਨਾਨਕ ਮਹਲ ਸ਼ਬਦ ਕਰ ਪਾਏ, ਗੁਰਮਤਿ ਸਤ ਸਰ ਹਰ ਜਲ ਨਾਇਆ। ਦੁਰਮਤ ਮੈਲ ਸਭ ਦੁਰਤ ਗਵਾਇਆ, ਆਸਾ ਮਹੱਲਾ ਤੀਜਾ। ਮਨ ਮੁਖ ਮਰੇ ਮਰ ਮਰਨ ਵਿਗਾੜ ਹੈ, ਦੂਜੇ ਭਾਏ ਆਤਮ ਸੰਗਾਰ ਹੈ। ਮੇਰਾ ਮੇਰਾ ਕਰ ਕਰ ਵੇਗੂਤਾ, ਆਤਮ ਨਾਛੀ ਨ ਪਰ ਮੈਂ ਵਿੱਚ ਸੂਤਾ। ਮਰ ਮੋਇਆ ਸ਼ਬਦੇ ਮਰ ਜਾਏ, ਉਸ ਤੋਂ ਨਿੰਦਾ ਗੁਰ ਸਮਝਾਣ ਆਈ। ਇਸ ਜੁਗ ਮਹਿ ਲਾਹਾ ਹਰ ਜਪ ਲੈ ਜਾਏ, ਰਹਾਉ ਨਾਮ ਵਿਹੂਣ ਗਰਭ ਗਲ ਜਾਹੇ। ਬਿਰਥਾ ਜਨਮ ਦੂਜੈ ਲੋਭਾਹੇ, ਦੂਜ ਨਾਮ ਬਿਹੂਣੀ ਦੁਖ ਜਲੈ ਸੁਭਾਈ। ਸਤਿਗੁਰ ਪੂਰੈ ਬੂਝ ਬੁਝਾਈ, ਮਨ ਚੰਚਲ ਬਹੁ ਚੋਟਾ ਖਾਈ। ਇਥੋਂ ਛੁੜਕਿਆ ਠੌਰ ਨ ਪਾਏ, ਗਰਭ ਜੋਨ ਵਿਸ਼ਟਾ ਕਾ ਵਾਸ। ਤਿਤ ਘਰ ਮਨ ਮੁ ਕਰੇ ਨਿਵਾਸ, ਆਪਣੇ ਸਤਿਗੁਰ ਕਉ ਸਦਾ ਬਲ ਜਾਈ। ਗੁਰਮੁਖ ਜੋਤੀ ਜੋਤ ਮਿਲਾਹੀ, ਨਿਰਮਲ ਬਾਣੀ ਨਿਜ ਕਰ ਵਾਸਾ। ਨਾਨਕ ਹਉ ਮੈਂ ਮਾਰੇ ਸਦਾ ਉਦਾਸਾ, ਆਸਾ ਮਹੱਲਾ ਤੀਜਾ। ਲਾਲ ਆਪਣੀ ਜਾਤ ਗਵਾਈ, ਤਨ ਮਨ ਅਰਪੇ ਸਤਿਗੁਰ ਸ਼ਰਨਾਹੀ। ਹਿਰਦੈ ਨਾਮ ਵੱਡੀ ਵਡਿਆਈ, ਸਦਾ ਪ੍ਰੀਤਮ ਪ੍ਰਭ ਹੋਏ ਸਖਾਈ। ਸੋ ਲਾਲਾ ਜੀਵਤ ਮਰੈ, ਸੋ ਹਰ ਖੁਦ ਸਮ ਕਰ ਜਾਣੈ। ਗੁਰ ਪ੍ਰਸਾਦੀ ਸ਼ਬਦ ਉਦਰੈ, ਰਹਾਉ ਕਰਣੀ ਕਾਰ ਤੁਰੋਂ ਫਰਮਾਈ। ਬਿਨ ਸ਼ਬਦੈ ਕੋ ਥਾਇ ਨ ਪਾਈ, ਕਰਣੀ ਕੀਰਤਨ ਨਾਮ ਵਸਾਈ। ਆਪੇ ਦੇਵੈ ਢਿਲ ਨ ਪਾਈ, ਮਨ ਮੁਖ ਪਰਮ ਭੁਲੈ ਸੰਸਾਰ। ਬਿਨ ਰਾਸੀ ਕੂੜਾ ਕਰੇ ਵਪਾਰ, ਬਿਨ ਰਾਸੀ ਵਖਰ ਭਲੇ ਨ ਪਾਏ। ਮਨੁਖ ਭੂਲਾ ਜਨਮ ਗਵਾਏ, ਸਤਿਗੁਰ ਸੇਵੇ ਸੋ ਲਾਲਾ ਹੋਏ। ਉਤਮ ਜਾਤੀ ਉਤਮ ਸੋਏ, ਗੋਰ ਪੌੜੀ ਸਬਦੋਂ ਉੱਚਾ ਹੋਏ। ਨਾਨਕ ਨਾਮ ਵਡਾਈ ਹੋਏ, ਆਸਾ ਮਹੱਲਾ ਤੀਜਾ। ਮਨ ਮੁਖ ਝੂਠੋ ਝੂਠ ਕਮਾਵੈ, ਖਸਮੇ ਕਾ ਮਲ ਕਦੇ ਨ ਪਾਵੈ। ਦੂਜੈ ਲੱਗੀ ਭਰਮ ਭੁਲਾਵੈ, ਮਮਤਾ ਬੰਦਾ ਆਵੈ ਜਾਵੈ।
ਦੁਹਾਗਣੀ ਕਾ ਮਨ ਦੇ ਸ਼ਿਗਾਰ, ਪੁੱਤਰ ਕਲਤ ਧਨ ਮਾਇਆ ਚਿਤ ਲਾਏ, ਝੂਠ ਮੋਹ ਪਾਖੰਡ ਵਿਕਾਰ ਰਹਾਉ। ਸਦਾ ਸੁਹਾਗਣ ਜੋ ਪ੍ਰਭ ਭਾਵੈ, ਗੁਰ ਸ਼ਬਦੀ ਸ਼ਿਗਾਰ ਬਣਾਵੈ, ਸੇ ਸੁਖਾਲੀ ਆਨੰਦ ਨ ਹਾਰਾਵੈ, ਮਿਲ ਪ੍ਰੀਤਮ ਸਦਾ ਸੁ ਪਾਵੈ। ਸਾ ਸੁਹਾਗਣ ਸਾਚੀ ਜੇ ਸਾਚ ਪਿਆਰ, ਆਪਣਾ ਪੇ ਰਾਖੈ ਸਦਾ ਉਰ ਧਾਰ, ਨੇੜੇ ਵੇਖੈ ਸਦਾ ਹਦੂਰ, ਮੇਰਾ ਪ੍ਰਭ ਸਰਬ ਰਹਾ ਭਰਪੂਰ। ਆਗੇ ਜਾਤ ਰੂਪ ਨ ਜਾਏ, ਤਿਹਾ ਹੋਵੈ ਜੇ ਕਰਮ ਕਮਾਏ, ਸ਼ਬਦੇ ਉੱਚੋ ਉੱਚਾ ਹੋਏ, ਨਾਨਕ ਸਾਚ ਸਮਾਵੈ ਸੋਏ, ਆਸਾ ਮਹੱਲਾ ਤੀਜਾ। ਭਗਤ ਰਤਾ ਜਨ ਸਹਿ ਸੁਭਾਏ, ਗੁਰ ਕੈ ਪੈ ਸਾਚੇ ਸਾਚ ਸਮਾਏ, ਬਿਨ ਗੁਰ ਪੂਰੇ ਭਗਤ ਨ ਹੋਏ, ਮਨ ਕੁਰਨੇ ਆਪਣੀ ਪਤ ਖੋਏ। ਮੇਰੇ ਮਨ ਹਰ ਜਪ ਸਦਾ ਧਿਆਏ, ਸਦਾ ਆਨੰਦ ਹੋਵੈ ਦਿਨ ਰਾਤੇ, ਜੋ ਇੱਛਾ ਸੋਈ ਫਲ ਪਾਏ ਰਹਾਉ। ਗੁਰ ਪੂਰੇ ਤੇ ਪੂਰਾ ਪਾਏ, ਹਿਰਦੈ ਸ਼ਬਦ ਸਚ ਨਾਮ ਵਸਾਏ, ਅੰਤਰ ਨਿਰਮਲ ਅੰਮ੍ਰਿਤ ਸਰਨਾਏ, ਸਦਾ ਸੂਚੇ ਸਾਚ ਸਮਾਏ। ਹਰ ਪ੍ਰਭ ਵੇਖੈ ਸਦਾ ਹਜੂਰ, ਗੁਰ ਪ੍ਰਸਾਦ ਰਹਾ ਭਰਪੂਰ, ਜਹਾਂ ਜਾਉ ਤਹ ਵੇਖਾਂ ਸੋਹੇ, ਗੁਰ ਬਿਨ ਦਾਤਾ ਅਵਰ ਨ ਕੋਇ। ਗੁਰ ਸਾਗਰ ਪੂਰਾ ਭੰਡਾਰ, ਉਤਮ ਰਤਨ ਜਵਾਰ ਅਪਾਰ, ਗੁਰ ਪ੍ਰਸਾਦੀ ਦੇਵਨ ਹਾਰ, ਨਾਨਕ ਬਖਸ਼ੇ ਬਖਸ਼ਣ ਹਾਰ, ਆਸਾ ਮਹੱਲਾ ਤੀਜਾ। ਗੁਰ ਸਾਇਰ ਸਤਿਗੁਰ ਸਚ ਸੋਏ, ਪੂਰੇ ਭਾਗ ਗੁਰ ਸੇਵਾ ਹੋਏ, ਸੋ ਬੂਝੈ ਸਿਆ ਬੁਝਾਏ, ਗੁਰ ਪ੍ਰਸਾਦੀ ਸੇਵ ਕਰਾਏ। ਗਿਆਨ ਰਤਨ ਸਭ ਸੋਜੀ ਹੋਏ, ਗੁਰ ਪ੍ਰਸਾਦ ਅਗਿਆਨ ਬਿਨਾਸਾ, ਅੰਦਨ ਜਾਗੈ ਵੇਖੈ ਸਚ ਸੋਏ ਰਹਾਉ। ਮੋਹ ਗੁਮਾਨ ਗੁਰ ਸ਼ਬਦ ਜਲਾਏ, ਪੂਰੇ ਗੁਰ ਤੇ ਸੋਜੀ ਪਾਏ, ਅੰਤਰ ਮਹਲ ਗੁਰ ਸ਼ਬਦ ਪਛਾਣੈ, ਆਉਣ ਜਾਣ ਰਹਿ ਥਿਰ ਨਾਮ ਸੁਮਾਣੈ। ਜੰਮਣ ਮਰਣਾ ਹੈ ਸੰਸਾਰ, ਮਾਨ ਮੁਖ ਚੇਤ ਮਾਇਆ ਮੋਹ ਗੁਬਾਰ, ਪਰ ਨਿੰਦਾ ਮੋਹ ਕੂੜ ਕਮਾਵੈ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਪਚ ਸਮਾਵੈ। ਸਤ ਸੰਗਤ ਮਿਲ ਸਭ ਸੋਜੀ ਪਾਏ, ਗੁਰ ਕਾ ਸ਼ਬਦ ਹਰ ਭਗਤ ਦ੍ਰਿੜਾਏ, ਭਾਣਾ ਮਨੇ ਸਦਾ ਸੁਖ ਹੋਏ, ਨਾਨਕ ਸਚ ਸਮਾਵੈ ਸੋਏ, ਆਸਾ ਮਹੱਲਾ ਤੀਜਾ। ਪੰਚ ਪਦੇ ਸ਼ਬਦ ਮਰੈ ਤੇ ਸਦਾ ਆਨੰਦ, ਸਤਿਗੁਰੂ ਭੇਟੇ ਗੁਰੂ ਗੋਬਿੰਦ, ਨਾ ਫਿਰ ਮਰਨ ਆਵੈ ਜਾਹੇ, ਪੂਰੇ ਗੁਰ ਤੇ ਸਾਚ ਸਮਾਹੇ, ਜਿਨ ਕੋ ਨਾਮ ਲਿਖਿਆ ਤੁਰ ਲੇਖ, ਤੇ ਆਨ ਦਿਨ ਨਾਮ ਸਦਾ ਤੇ ਆਵੈ, ਗੁਰ ਪੂਰੇ ਤੇ ਭਗਤ ਵਸੇਖ ਰਹਾਉ। ਜਿਨ ਕੋ ਹਰ ਪ੍ਰਭ ਲਏ ਮਿਲਾਹੀ, ਤਿਨ ਕੀ ਗਾਣਗਤ ਕਹੀ ਨ ਜਾਹੀ, ਪੂਰਾ ਸਤਿਗੁਰ ਦਿੱਤੀ ਵਡਿਆਈ, ਉਤਮ ਪਦਵੀ ਹਰ ਨਾਮ ਸਮਾਹੀ, ਜੋ ਕਿਛ ਕਰੇ ਸੋ ਆਪੇ ਆਪ, ਏ ਘੜੀ ਮੈਂ ਥਾਪਿਓ ਥਾਪ, ਕਹਿ ਕਹਿ ਕਹਿਣਾ ਆਖ ਸੁਣਾ, ਜੇ ਸੋ ਕਾਲੇ ਥਾਏ ਨ ਪਾਏ। ਜਿਨ ਕੈ ਪੋਤੈ ਪੁਨ ਤਿਨਾ ਗੁਰੂ ਮਿਲਾਏ, ਸਚ ਬਾਣੀ ਗੁਰ ਸ਼ਬਦ ਸੁਣਾਏ, ਜਹਾਂ ਸ਼ਬਦ ਵਸੇ ਤਹਾਂ ਦੁਖ ਜਾਹੇ, ਗਿਆਨ ਰਤਨ ਸਾਚੇ ਸਹਿ ਸਮਾਏ। ਨਾਮੈ ਜਿਵਡ ਹੋਰ ਤਨ ਨਾਹੀ ਕੋਏ, ਜਿਸਨਾ ਬਖਸ਼ੇ ਸਾਚਾ ਸੋਏ, ਪੂਰਾ ਸ਼ਬਦ ਮਨ ਵਸਾਏ, ਨਾਨਕ ਨਾਮ ਰਤੇ ਸੁਖ ਪਾਏ, ਆਸਾ ਮਹੱਲਾ ਤੀਜਾ। ਨਿਰਤ ਕਰੈ ਬਵਾ ਜਿਵ ਜਾਈ, ਮਨ ਹਿੰਦਾ ਬੋਰਾ ਹੈ ਕਿਸ ਆਵ ਸੁਣਾਹੀ, ਅੰਤਰ ਲੋਭ ਭਰਮ ਅਨਲਵਾਹੋ, ਦੀਵਾ ਬਲੇ ਨ ਸੋਜੀ ਪਾਏ। ਗੁਰਮੁਖ ਭਗਤ ਘਟ ਚਾਨਣ ਹੋਈ, ਆਪ ਪਛਾਣ ਮਿਲੇ ਪ੍ਰਭ ਸੋਹੀ ਰਹਾਉ। ਗੁਰਮੁਖ ਨਿਰਤ ਹਰ ਲਾਗੈ ਭਾਉ, ਪੂਰੇ ਤਾਲ ਵਿੱਚੋਂ ਆਪ ਗਵਾਏ, ਮੇਰਾ ਪ੍ਰਭ ਸਾਚਾ ਆਪੇ ਜਾਣ, ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ। ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰਮੁਖ ਭਗਤ ਜੁਗਤ ਸਚ ਸੋਏ, ਪਾਖੰਡ ਭਗਤ ਨਿਰਤ ਦੁਖ ਹੋਏ। ਇਹ ਭਗਤ ਜਨ ਜੀਵਤ ਮਰੈ, ਗੁਰ ਪ੍ਰਸਾਦੀ ਭਵ ਜਲ ਤਰੈ। ਗੁਰ ਕੈ ਬਚਨ ਭਗਤ ਥਾਇ ਪਾਏ, ਹਰਿ ਜੀ ਆਪ ਵਸੈ ਮਨ ਆਏ। ਹਰ ਕਿਰਪਾ ਕਰੇ ਸਤਿਗੁਰੂ ਮਿਲਾਏ, ਨਿਚਲ ਭਗਤ ਹਰਿ ਸਿਉ ਚਿਤ ਲਾਏ। ਭਗਤ ਰਤੇ ਤਿਨ ਸੱਚੀ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਆਸਾ ਘਰ ਅਠਵਾਂ ਕਾਫੀ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕੈ ਭਾਣੈ ਸਤਿਗੁਰ ਮਿਲੈ ਸਤਿ ਸੋਝੀ ਹੋਈ। ਗੁਰ ਪ੍ਰਸਾਦੀ ਮਨ ਵਸੈ ਹਰ ਬੂਝੈ ਸੋਈ। ਮੈਂ ਸਹੁ ਦਾਤਾ ਏਕ ਹੈ ਅਵਰ ਨਾਹੀ ਕੋਈ। ਗੁਰ ਕਿਰਪਾ ਤੇ ਮਨ ਵਸੈ ਤਾਂ ਸਦਾ ਸੁਖ ਹੋਈ। ਰਹਾਉ ਇਸ ਜੁਗ ਮੈਂ ਨਿਰਭਉ ਹਰ ਨਾਮ ਹੈ। ਪਾਈਐ ਗੁਰ ਵਿਚਾਰ ਬਿਨ ਨਾਮੈ ਜਮ ਕੈ ਵਸ ਹੈ। ਮਨ ਮੁਖ ਅੰਧ ਗਵਾਰ ਹਰ ਕੈ ਭਾਣੈ ਜਨ ਸੇਵਾ ਕਰੈ ਬੂਝੈ ਸਚ ਸੋਈ। ਹਰ ਕੈ ਭਾਣੈ ਸਲਾਹੀਐ ਭਾਣੈ ਮੰਨੈ ਸੁਖ ਹੋਈ। ਹਰ ਕੈ ਭਾਣੈ ਜਨਮ ਪਦਾਰਥ ਪਾਇਆ ਮਧੁਤਮ ਹੋਈ। ਨਾਨਕ ਨਾਮ ਸਲਾਹੇ ਤੋਂ ਗੁਰਮੁਖ ਗਤ ਹੋਈ। ਆਸਾ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਕਰਤਾ ਸਚਿਆਰ ਮੈਂਡਾ ਸਾਹੀ। ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ ਸਭ ਤੇਰੀ ਹੀ ਤੂੰ ਸਭਨੀ ਧਿਆਇਆ। ਜਿਸਨੂੰ ਕਿਰਪਾ ਕਰਹਿ ਤੈਨੂੰ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨ ਮੁਗਵਾਇਆ। ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ। ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ। ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੋ ਪਾਇਆ। ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਤੁਧ ਬਿਨ ਦੂਜਾ ਅਵਰ ਨ ਕੋਇ। ਤੂੰ ਕਰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਿਸੇ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਿਸੇ ਧੜਾ ਕੀਆ ਸਿੱਖ ਚੌਧਰੀ ਨਾਲ ਆਪਣੇ ਸੁਆਈ। ਹਮਰਾ ਧੜਾ ਹਾਰਿਆ ਸਮਾਈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਮੈਂ ਹਰ ਬਿਨ ਪਖ ਧੜਾ ਅਵਰ ਨ ਕੋਈ। ਹਉ ਹਰ ਗੁਣ ਗਾਵਾਂ ਅਸੰਖਿਆ ਨੇਕ। ਰਹਾਉ ਜਿਨ ਸੁਨ ਧੜੇ ਕਰ ਸੇ ਜਾਹੇ। ਝੂਠ ਧੜੇ ਕਰ ਪਛੁਤਾਹੇ। ਥਿਰ ਨ ਰਹਿ ਮਨ ਕੋਟ ਕਮਾਹੇ। ਹਮ ਹਰ ਸੁਨ ਧੜਾ ਕੀਆ ਜਿਸ ਕਾ ਕੋਈ ਸਮਰਥ ਨਾਹੀ। ਇਹ ਸਭ ਧੜੇ ਮਾਇਆ ਮੋਹ ਪਸਾਰੀ। ਮਾਇਆ ਕੋ ਲੂਧੈ ਗਵਾਰੀ। ਜਨਮ ਮਰਹਿ ਜੂਐ ਬਾਜੀ ਹਾਰੀ। ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਕਲ ਯੁਗ ਮੈਂ ਧੜੇ ਪੰਜ ਚੋਰ ਝਗੜਾਏ। ਕਾਮ ਕ੍ਰੋਧ ਲੋਭ ਮੋਹ ਮਾਨ ਵਿਧਾ। ਜਿਸਨੂੰ ਕਿਰਪਾ ਕਰੇ ਤੇ ਸਤ ਸੰਗ ਮਿਲਾਏ। ਹਮਰਾ ਹਰ ਧੜਾ ਜਿਨਹਿ ਧੜੇ ਸਭ ਗਵਾਏ। ਮਿਥਿਆ ਦੂਜਾ ਧਾਵ ਮਿਥਿਆ ਦੂਜਾ ਭਾਉ ਧੜੇ ਬੈ ਪਾਵੈ। ਪਰਾਇਆ ਛਿਦਰ ਅਟਕਾ ਲਏ ਆਪਣਾ ਹੰਕਾਰ ਵਧਾਵੈ। ਜੈਸਾ ਬੀਜੈ ਤੈਸਾ ਖਾਵੈ। ਜਨ ਨਾਨਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਣ ਆਵੈ। ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ। ਗੁਰਬਾਣੀ ਹਰ ਲਖ ਲਿਖਾਇਆ। ਗੁਰਮੁਖ ਨਾਮ ਸੁਨੋ ਮੇਰੀ ਭੈਣਾ। ਏਕੋ ਰਵ ਰਹਾ ਘਟ ਅੰਤਰ। ਮੁਖ ਬੋਲੋ ਗੁਰ ਅੰਮ੍ਰਿਤ ਬੈਨਾ। ਰਹਾਉ ਮੈਂ ਮਨ ਤਨ ਪ੍ਰੇਮ ਮਹਾ ਬੈਰਾਗ। ਸਤਿਗੁਰ ਪੁਰਖ ਪਾਇਆ ਵੱਡ ਭਾਗ। ਦੂਜੇ ਪਾਏ ਪਵੈ ਵਿਖ ਮਾਇਆ। ਭਾਗਹੀਣ ਨਹੀਂ ਸਤਿਗੁਰ ਪਾਇਆ। ਅੰਮ੍ਰਿਤ ਹਰ ਰਸ ਰਿਆ ਪੀ ਆਇਆ। ਗੁਰ ਪੂਰੈ ਨਾਨਕ ਹਰ ਪਾਇਆ। ਆਸਾ ਮਹੱਲਾ ਚੌਥਾ। ਮੇਰੇ ਮਨ ਤਨ ਪ੍ਰੇਮ ਨਾਮ ਆਧਾਰ। ਨਾਮ ਜਪੀ ਨਾਮੋ ਸੋ ਸਾਰ। ਨਾਮ ਜਪੋ ਮੇਰੇ ਸਾਜਨ ਸੈਨ। ਨਾਮ ਬਿਨਾ ਮੈਂ ਅਵਰ ਨ ਕੋਈ। ਵੱਡੇ ਭਾਗ ਗੁਰਮੁਖ ਹਰ ਲੈ ਨਾ। ਰਹਾਉ ਨਾਮ ਬਿਨਾ ਨਹੀਂ ਜੀਵਿਆ ਜਾਏ। ਵੱਡੇ ਭਾਗ ਗੁਰਮੁਖ ਹਰ ਪਾਏ। ਨਾਮਹੀਨ ਕਾਲ ਮੁਖ ਮਾਇਆ। ਨਾਮ ਬਿਨਾ ਤ੍ਰਿਗ ਤ੍ਰਿਗ ਜੀਵਾਇਆ। ਵੱਡਾ ਵੱਡਾ ਰੂਪ ਕਰ ਪਾਇਆ। ਨਾਨਕ ਗੁਰਮੁਖ ਨਾਮ ਦੇਵਾਇਆ। ਆਸਾ ਮਹੱਲਾ ਚੌਥਾ। ਗੁਣ ਗਾਵਾਂ ਗੁਣ ਬੋਲੀ ਬਾਣੀ। ਗੁਰਮੁਖ ਹਰ ਗੁਣ ਆਖ ਵਖਾਣੀ। ਜਪ ਜਪ ਨਾ ਮਨ ਭੈ ਆਨੰਦਾ। ਸਤ ਸਤ ਸਤਿਗੁਰ ਨਾਮ ਰੜਾਇਆ। ਰਸ ਗਾਏ ਗੁਣ ਪਰਮਾਨੰਦਾ। ਰਹਾਉ
ਹਰ ਗੁਣ ਗਾਵੇ ਹਰ ਜਨ ਲੋਕਾ, ਵੱਡੇ ਭਾਗ ਪਾਏ ਹਰ ਨਿਰਜੋਗਾ। ਗੁਣ ਵੇ ਹੁਣ ਮਾਇਆ ਮਰ ਧਾਰੀ, ਬਿਨ ਗੁਣ ਜਨਮ ਹੋਏ ਹੰਕਾਰੀ। ਸਰੀਰ ਸਰੋਵਰ ਗੁਣ ਪ੍ਰਗਟ ਕੀਏ, ਨਾਨਕ ਗੁਰਮੁਖ ਮਤਿ ਤਤ ਕਢੀਏ। ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ, ਵੱਡੇ ਭਾਗ ਗੁਰਮੁਖ ਹਰਿ ਪਾਵੈ। ਨਾਮ ਜਪੋ ਗੁਰਮੁਖ ਪਰਗਾਸਾ, ਨਾਮ ਬਿਨਾ ਮੈਂ ਤਰਣਿ ਕਾਹੀ। ਨਾਮ ਰਵਿਆ ਸਭ ਸਾਸ ਕੇ ਰਾਸਾ, ਰਹਾਉ ਨਾਮੈ ਸੁਰਤ ਸੁਣੀ ਮਨ ਭਾਈ। ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ। ਨਾਮਹੀਣ ਗਏ ਮੂੜ ਨੰਗਾ, ਭਜ ਭਜ ਮੁਏ ਬਿਖ ਦੇਖ ਪਤੰਗਾ। ਆਪੇ ਥਾਪੇ ਥਾਪਿ ਥਾਪੇ, ਨਾਨਕ ਨਾਮ ਦੇਵੈ ਹਰਿ ਆਪੇ। ਆਸਾ ਮਹੱਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ, ਫਲ ਲਾਗੇ ਹਰ ਸਿਰ ਸਾਹੀ। ਹਰ ਹਰ ਨਾਮ ਜਪਿ ਤਰੰਗਾ, ਜਪ ਜਪ ਨਾਮ ਗੁਰਮਤਿ ਸਲਾਹੀ। ਮਾਰਿਆ ਕਾਲ ਜਮ ਕੰਕਰ ਭੁਜੰਗਾ, ਰਹਾਉ ਹਰ ਹਰ ਗੁਰ ਮੈਂ ਭਗਤ ਰਖਾਈ। ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ, ਹਉ ਮੈਂ ਕਰਮ ਕਿਛ ਬਿਦ ਨਹੀਂ ਜਾਣੈ। ਜੋ ਕੁੰਚਰ ਨਾਏ ਖਾਕ ਸਿਰ ਛਾਣੈ, ਜੇ ਵੱਡ ਭਾਗ ਹੋਏ ਵਾਡੇ ਉੱਚੇ। ਨਾਨਕ ਨਾਮ ਜਪੇ ਸਤ ਸੁਚੇ। ਆਸਾ ਮਹੱਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ, ਨਾਮ ਸੁਣੈ ਮਨ ਤ੍ਰਿਪਤੈ ਮੇਰੇ ਭਾਈ। ਨਾਮ ਜਪੋ ਮੇਰੇ ਗੁਰ ਸਿਖ ਮੀਤਾ, ਨਾਮ ਜਪੋ ਨਾਮੇ ਸੋ ਪਾਵੋ। ਨਾਮ ਰਖੋ ਗੁਰਮਤਿ ਮਨ ਚੀਤਾ, ਰਹਾਉ ਨਾਮੋ ਨਾਮ ਸੁਣੀ ਮਨ ਸਰਸਾ। ਨਾਮ ਲਾਹਾ ਲੈ ਗੁਰਮਤਿ ਵਿਗਸਾ, ਨਾਮ ਬਿਨਾ ਕੁਸ਼ਟੀ ਮੋਹ ਹੰਦਾ। ਸਭ ਨੇ ਫਲ ਕਰਮ ਕੀਏ ਦੁਖ ਧੰਦਾ। ਹਰ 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 ਜਸ ਜਪੈ ਵੱਡ ਭਾਗੀ, ਨਾਨਕ ਗੁਰਮਤਿ ਨਾਮ ਲਿਵ ਲਾਗੀ। ਇਕ ਓੰਕਾਰ ਸਤਿਗੁਰ ਪ੍ਰਸਾਦ, ਮਹੱਲਾ ਚੌਥਾ। ਰਾਗ ਆਸਾ ਘਰ ਛੇਵੇਂ ਕੇ ਤਿੰਨ, ਹੱਥ ਕਰ ਤੰਤ ਵਜਾਵੈ ਜੋਗੀ। ਥੋਥਰ ਵਾਜੈ ਬੇਨ, ਗੁਰਮਤਿ ਹਰ ਗੁਣ ਬੋਲੋ ਜੋਗੀਏ। ਮਨੁਆ ਹਰ ਰੰਗ ਭੇਨ, ਰਹਾਉ ਗੁਰਮਤਿ ਹਰ ਗੁਣ ਬੋਲੋ ਜੋਗੀ। ਮਨੁਆ ਹਰ ਰੰਗ ਭੇਨ, ਜੋਗੀ ਹਰ ਦੇਹੁ ਮਤੀ ਉਪਦੇਸ਼। ਜੁਗ ਜੁਗ ਹਰ ਹਰ ਏਕੋ ਵਰਤੈ, ਤਿਸ ਆਗੇ ਹਮੇ ਆਦੇਸ਼, ਰਹਾਉ ਗਾਵੇ ਰਾਗ ਪਦ ਬੋ ਬੋਲ ਹੈ। ਮਨੁਆ ਖੇਲੈ ਖੇਲ, ਜੋ ਹੈ ਕੂਪ ਸਿੰਚਨ ਕੋ ਵਸਦਾ। ਉਠ ਬੈਲ ਗਏ ਚਰ ਬੇਲ, ਕਾ ਨਗਰ ਮੈਂ ਕਰਮ ਹਰ ਬੋਵੋ। ਹਰ ਜਾਮੈ ਹਰਿਆ ਖੇਤ, ਮਨੁਆ ਅਸਤਰ ਬੈਲ ਮਨ ਜੋਵੋ। ਹਰ ਸਿੰਚੋ ਗੁਰਮਤਿ ਜੇਤ, ਜੋਗੀ ਜੰਗਮ ਸ੍ਰਿਟ ਸਭ ਤੁਮਰੀ। ਜੋ ਦੇਹੁ ਮਤੀ ਤਿਤ ਚੇਲ, ਧਨ ਨਾਨਕੇ ਪ੍ਰਭ ਅੰਤਰ ਜਾਮੀ। ਹਰ ਲਾਭੋ ਮਨੁਆ ਪੇਲ। ਆਸਾ ਮਹੱਲਾ ਚੌਥਾ। ਕਬ ਕੋ ਭਾਲ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ। ਆਵਤ ਜਾਤ ਬਾਰਖਨ ਲਾਗੈ, ਹਉ ਤਬ ਲਗ ਸੰਹਾਰੋ ਨਾਮ। ਮੇਰੇ ਮਨ ਐਸੀ ਬਹੁਤ ਬਨ ਆਈ, ਹਉ ਹਰ ਬਿਨ ਕਿਰਪਾ ਰਹਿ ਨ ਸਕਉ। ਜੈਸੇ ਜਲ ਬਿਨ ਮੀਨ ਮਰ ਜਾਈ, ਰਹਾਉ ਕਬ ਕੋ ਮੇਲੇ ਪੰਜ ਸਤ ਗਾਇਣ। ਕਬ ਕੋ ਰਾਗ ਤੁਨੇ ਉਠਾਵੈ, ਮੇਲਤ ਚੌਂਤ ਖਿਨ ਪਲਟ ਸਾ ਲਾਗੈ। ਤਬ ਲਗ ਮੇਰਾ ਮਨ ਰਾਮ ਗੁਣ ਗਾਵੈ। ਕਬ ਕੋ ਨਾਚੈ ਪਾਉ ਪਸਾਰੈ, ਕਬ ਕੋ ਹੱਥ ਪਸਾਰੈ। ਹਾਥ ਪਾਉ ਪਸਾਰਤ ਬਿਲਮ ਤਿਲ ਲਾਗੈ। ਤਬ ਲਗ ਮੇਰਾ ਮਨ ਰਾਮ ਸੰਹਾਰੈ। ਕਬ ਕੋ ਲੋਗਨ ਕੋ ਪਤਿ ਆਵੈ, ਲੋਗ ਪਤੀਣੈ ਨ ਪਤ ਹੋਏ। ਜਨ ਨਾਨਕ ਹਰ ਹਿਰਦੈ ਸਾ ਧਿਆਵੋ, ਤਾਂ ਜੈ ਜੈਕਾਰ ਕਰੈ ਸਭ ਕੋਏ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲਿਐ ਹਰ ਸਾਧੂ, ਮੁਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣੋ, ਅਗਿਆਨ ਅੰਧੇਰਾ ਜਾਏ। ਹਰ ਜਾਨਾ ਚੋ ਹਰ ਹਰ ਧਿਆਏ, ਐਸੇ ਸੰਤ ਮਿਲੈ ਮੇਰੇ ਭਾਈ। ਹਮ ਜਨ ਕੇ ਧੋਵਹਿ ਪਾਏ, ਰਹਾਉ ਹਰ ਹਰ ਨਾਮ ਜਪੋ ਮਨ ਮੇਰੇ। ਅੰਦਨ ਹਰ ਲਿਵ ਲਾਹੇ, ਜੋ ਇੱਛੋ ਸੋਈ ਫਲ ਪਾਵੋ। ਫਿਰ ਭੂਖ ਨ ਲਾਗੈ ਆਏ, ਆਪੇ ਹਰਿ ਪਰੰਪਰ ਕਰਤਾ। ਹਰਿ ਆਪੇ ਬੋਰ ਬੁਲਾਹੇ, ਸੇਈ ਸੰਤ ਪਾਲੇ ਤੁਧ ਪਾਵੈ। ਜਿਨ ਕੀ ਪਦ ਪਾਵੈ ਥਾਇ, ਨਾਨਕ ਆਖ ਨ ਰਾਜੈ ਹਰ ਗੁਣ। ਜੋ ਆਖੈ ਤਿਉ ਸੋ ਪਾਏ, ਭਗਤ ਭੰਡਾਰ ਦੀਏ ਹਰਿ ਆਪਣੇ। ਗੁਣ ਗਾਹਕ ਵਣ ਜਲੈ ਜਾਏ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਅਠਵੇਂ ਕੇ ਕਾਫੀ, ਮਹੱਲਾ ਚੌਥਾ।
ਆਇਆ ਮਰਨ ਤੁਰਾਹੋ ਹਉ ਮੈਂ ਰੋਈਐ, ਗੁਰਮੁਖ ਨਾਮ ਧਿਆਏ ਅਸਥਿਰ ਹੋਈਐ। ਗੁਰ ਪੂਰੇ ਸਾਬਾਸ ਚੱਲਣ ਜਾਣਿਆ, ਲਾਹਾ ਨਾਮ ਸੁਸਾਰ ਸ਼ਬਦ ਸਮਾਣਿਆ ਰਹਾਉ। ਪੂਰਬ ਲਿਖੇ ਢੇਸ ਆਏ ਮਾਇਆ, ਚਲਣ ਅੱਜ ਕੇ ਕਲ ਤੁਰੋਂ ਫੁਰਮਾਇਆ। ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ, ਜੂਐ ਖੇਰਣ ਜਗ ਕਿਉ ਮਨ ਹਾਰਿਆ। ਜੀਵਨ ਮਰਨ ਸੁਖ ਹੋਏ, ਜਿਨਾ ਗੁਰ ਪਾਇਆ। ਨਾਨਕ ਸੱਚੇ ਸੱਚ ਸੱਚ ਸਮਾਇਆ, ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰ ਪ੍ਰਸਾਦੀ ਬੁਝ ਸੱਚ ਸਮਾਇਆ। ਜਿਨ ਤੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ, ਦਰ ਸਚੈ ਸਚਿਆਰ ਮਹਿਲ ਬੁਲਾਇਆ ਰਹਾਉ। ਅੰਤਰ ਨਾਮ ਨਿਧਾਨ ਗੁਰਮੁਖ ਪਾਈਐ, ਅੰਦਿਨ ਨਾਮ ਧਿਆਏ ਹਰ ਗੁਣ ਗਾਈਐ। ਅੰਤਰ ਅਵਸਥਾ ਅਨੇਕ ਮਨ ਮੁਖ ਨਹੀਂ ਪਾਈਐ, ਹਉ ਮੈਂ ਗਰਭੈ ਗਰਭ ਆਪ ਖੁਆਈਐ। ਨਾਨਕ ਆਪੇ ਆਪ ਆਪ ਖੁਆਈਐ, ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਰਾਗ ਆਸਾ ਬਰੀ ਘਰ ਸੋਲਵੇ ਕੇ ਦੋ, ਮਹੱਲਾ ਚੌਥਾ। ਸੁਧੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਆਨ ਦਿਨ ਹਰ ਨਾਮ ਕੀਰਤਨ ਕਰੋ, ਸਤਿਗੁਰ ਮੋਕੋ ਹਰ ਨਾਮ ਬਿਤਾਇਆ। ਹੂੰ ਅਰ ਬਿਨ ਖਿਨ ਪਲ ਰਹਿ ਨ ਸਕੋ ਰਹਾਉ। ਹਮਰੇ ਸ਼ਰਾਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨ ਸਕੋ ਇਕ ਖਿਨ। ਜੈਸੇ ਹੰਸ ਸਰਵਰ ਬਿਨ ਰਹਿ ਨ ਸਕੈ, ਤੈਸੇ ਹਰ ਜਨ ਕਿਉ ਰਹੇ ਹਰ ਸੇਵਾ ਬਿਨ। ਕਿਨਹੂ ਪ੍ਰੀਤ ਲਾਈ ਦੂਜਾ ਭਉ ਰਿਦ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹਰ ਜਨ ਪ੍ਰੀਤ ਲਾਈ ਹਰ ਨਿਰਵਾਣ, ਪਦ ਨਾਨਕ ਸਿਮਰਤ ਹਰ ਹਰ ਭਗਵਾਨ। ਅਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋਰੀ ਮਾਈ, ਹਉ ਹਰ ਬਿਨ ਖਿਨ ਪਾਲ ਰਹਿ ਨ ਸਕਉ। ਜੈਸੇ ਕਰ ਹਲ ਬੇਲ ਰਿਝਾਈ ਰਹਾਉ। ਹਮਰਾ ਮਨ ਬੈਰਾਗ ਬਿਰਕਤ ਭਇਓ, ਹਰ ਦਰਸ਼ਨ ਮੀਤ ਕੈ ਤਾਈ। ਜੈਸੇ ਅਲ ਕਮਲਾ ਬਿਨ ਰਹਿ ਨ ਸਕੈ, ਤੈਸੇ ਮੋਹ ਹਰ ਬਿਨ ਰਹਿਣ ਨ ਜਾਈ। ਰਾਗ ਸ਼ਰਨ ਜਗਦੀਸ਼ਰ ਪਿਆਰੇ, ਮੋਹ ਸ਼ਰਧਾ ਪੂਰ ਹਰ ਗੋਸਾਈ। ਜਨ ਨਾਨਕ ਕੈ ਮਨ ਅਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ। ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਜਿਨ ਸੁਖ ਬੈਠਾ ਲਈ ਤਿਸ ਭਉ ਬਹੁਤ ਦਿਖਾਇਆ। ਭਾਈ ਮੀਤ ਕੁਟੰਬ ਦੇਖ ਬਿਬਾਦੇ, ਹਮ ਆਈ ਵਸਤ ਗੁਰ ਪ੍ਰਸਾਦੇ। ਐਸਾ ਦੇਖ ਬਿਮੋਹਤ ਹੋਏ, ਸਾਧਕ ਸਿਧ ਸੁਰ ਦੇ ਮਨੁਖਾ। ਬਿਨ ਸਾਧੂ ਸਭ ਧਰੋਹਨ ਧਰੋਹੇ ਰਹਾਉ। ਇਕ ਫਿਰੈ ਉਦਾਸੀ ਤਿਨ ਕਾਮ ਵਿਆਪੈ, ਇਕ ਸੰਚੇ ਗ੍ਰਹੀ ਤਿਨ ਹੋਏ ਨ ਆਪੈ। ਸਦੀ ਕਹਾਵੇ ਤਿਨ ਬਹੁਤ ਕਲ ਪਾਵੈ, ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਤਪ ਕਰਤੇ ਤਪਸੀ ਭੁਲਾਹੀ, ਪੰਡਤ ਮੋਹਿ ਲੋਭ ਸੁਭਾਈ। ਤ੍ਰੈ ਗੁਣ ਮੋਹਿ ਮੋਹਿਆ ਆਕਾਸ, ਹਮ ਸਤਿਗੁਰ ਰਾਖੇ ਦੇ ਕਰ ਹਾਥ। ਗਿਆਨੀ ਕੀ ਹੋਏ ਵਰਤੀ ਦਾਸ, ਕਰ ਜੋੜੇ ਸੇਵਾ ਕਰੇ ਅਰਦਾਸ। ਜੋ ਤੂੰ ਕਰੇ ਸੋ ਕਾਰ ਕਮਾਵਾ, ਜਨ ਨਾਨਕ ਗੁਰਮੁਖ ਨੇੜ ਨ ਆਵਾ। ਆਸ ਮਹੱਲਾ ਪੰਜਵਾ। ਸਸੂ ਤੇ ਬਿਰਕਿਨੀ ਵਾਖ, ਦੇਰ ਜਠਾਣੀ ਮੋਈ ਦੂਖ ਸੰਤਾਪ। ਘਰ ਕੇ ਜਠੇਰੇ ਕੀ ਚੂਕੀ ਕਾਣ, ਬੇਰਖਿਆ ਕਿਨੀ ਸੁਣ ਸੋ ਜਾਣ। ਸੁਣੋ ਲੋਕਾਂ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸੰਘਾਰੇ। ਸਤਿਗੁਰ ਮੋਕੋ ਹਰ ਨਾਮ ਦਿਵਾਇਆ ਰਹਾਉ। ਪ੍ਰਥਮੇ ਤਿਆਗੀ ਹਉ ਮੈਂ ਪ੍ਰੀਤ, ਦੂਜਾ ਤਿਆਗੀ ਲੋਗਾ ਰੀਤ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰਿਆ ਗੁਣ ਮਿਲ ਸਾਧ ਪਛਾਨੇ। ਸਹਿਜ ਗੁਫਾ ਮੈਂ ਆਸਣ ਬਾਂਧਿਆ, ਜੋਤ ਸਰੂਪ ਨਾਹਦ ਵਾਜਿਆ। ਮਹਾ ਆਨੰਦ ਗੁਰ ਸ਼ਬਦ ਵਿਚਾਰ, ਬਿਸਿਉ ਰਾਤੀ ਧਨ ਸੁਹਾਗਣ ਨਾਰ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੈ ਕਮਾਵੈ ਸੋ ਉਤਰੈ ਪਾਰ। ਜਨਮ ਨ ਮਰੈ ਨ ਆਵੈ ਨ ਜਾਹੀ, ਹਰ ਸੇਤੀ ਉਹ ਰਹਿ ਸਮਾਏ। ਆਸਾ ਮਹੱਲਾ ਪੰਜਵਾ।